हेलो आ यारा मैच चल रहा क्यों तक की जन्ने हैं अच्छा चक्कर तो साफ़ वाले था मैच जी हाँ जी साफ़ वाला तो चक्कर इस तो अगला मैच होना पैनी ब्रिंगा ते परवर कला उस तो अगला मैच होना जो चौथे राउंड था कौन के कला ते रामा जेड़ा है मैच तो जितूगा ओला मैच मिनियन नल होगा हाँ जी मैच शुरू करवा दो जिंदर जी पौने सात का टाइम हो चुका है चक्कर की टीम जी पहुंच चुकी है वह टीम स्कूल वाली साइड है मेहताना साहब वाली साइड साफू वाले की जिले मोगे की टीम है आओ पहली कबड्डी के मुंडे मुशफुट गभरू सोने शहर पटियाले दे दिल वटे दिल नहीं बटाते शहर पटियाले दे नाभे के लागे कहते घनीवाल पिंड जिथों के नीले डीजल वर्गे प्रसिद्ध ने कबड्डी के मेरे वीरों ये भी कहते उस पिंड का पटियाले के लाग्यों पुजा होया जगह घनीवाली आ दूजे पासे लखा साफू वाले पिंड का मेरे वीरों लग गया जफा ते पॉइंट जाफी के हिस्से जा जुड़िया पॉइंट लखे साफू वाली ने अपनी टीम के लिए जोड़ दिता चल भी पिंदा ता भी कबड्डी नौजवान है साफू वाले पिंड का पिंदा मेरे वीरों कबड्डी पा रहा है एक पासे चक्कर दा लखा दूजे पासे चक्कर दा कहिंदे तेजा विचकार सनेत दा बिंदु ते नाल जिंदर चक्कर वाला मेरे वीरो कोई समा सी करमे उहनां दा कोई समा सी कहिंदे काके उहनां दा आओ कहिंदे 10 फरवरी नूं चक्कर दे विच वी कबड्डी कप होणा है इधर खेड मैदान दे विच आपां वेखीए पिंदा साफू वाले दा कबड्डी पा के पॉइंट लैके वापस जांदा होया माइक ओवर टू स्टेज अगली रेड मेरे वीरो चक्कर वाला पीरी अजमेर सिंह वलैती ने कहते पिंड की नुहार बदल दिती है पर आप सारे ने अरदास करनी है अजकल थोड़ा बीमार चल रहे ने वो ठीक हो जान अजमेर सिंह वलैती का बहुत बड़ा योगदान है चक्कर पिंड के लिए लो खेड मैदान के अगली रेड पुराने वाले पिंड का प्रीतम सिंह अगली रेड पाने के लिए खेड मैदान के वाधा होया सिखी सरूप के नौजवान कबड्डी खेडता बड़ा फपदा मेरे वीरों जूड़े से बनया हुआ रुमाल ए चढ़ती जी वरेस का गभरू इसलिए मुछ फुट नौजवान यह है शैल वाका पंजाब का इधर दीपा खहरा कहना सौ दिता जाना है जे प्रीतम पुराने वाली आ पॉइंट लो नहीं तो जाफी का होना है इधर गुरमेल सिंह जी मनीला वह भी बड़े माण करे एक पासे तेजा नौजवान गभरू पर इसलिए आप देखिए पॉइंट रेडर है लै भी पुराने वाली है क्योंकि विचकारली जी लैन है फास्ट आउट है पॉइंट मेरे वीर रेडर के हिस्से है पॉइंट रेडर है लै भी बाई ये माया के गफे है जेड़े ये मेरे तो आके फड़ ली 200 रुपया जोड़ा पुराने वाली है प्रीतम का एक पासे रवि चक्कर पिंड का और दूजे पासे कहते नौजवान लखा लखा साफू वाली आ वाह नौजवान है वजी हुई कैंची रवि का जोर लगे है भी बाहर लेके जावा जाफी ताकि पॉइंट कामन हो जाए पर समा दसू पॉइंट कामन होंगे जा जाफी का होंगे जाफी का पॉइंट है लखे ने दो जफे लाए है इधर प्रधान साहब कहते 200 रुपया मनजिंदर कनेडा हरप्रीत कनेडा वालों दो जफ्या का लखे साफू वाली दिल्ली 200 रुपये का माण पुज चुके है वाह नौजवान है इधर सनेत वाला बिंदु मेरे वीर सनेत वाला बिंदु जतिंदर सिंह सोनी सनेत दी लल्लियां दे संदीप दे नाल जोड़ी कहने प्रसिद्ध रही कनेडा दिया मैदानों के मेरे वीर दोनों कहने बेस्ट भी कट्ठे निकले टोरंटो के वर्ल्ड कप के मेरे वीर आओ खेड मैदान के आप वेखिए यह है जग्गा घनीवाल पिंड का जिले पटियाले का नाभे का एरिया इस वेले आप वेखिए कदे नाभा रियासत की गल कदे पटियाला रियासत की गल इधर बलवंत प्रधान जिंदर साडा वीर इन्हां बोलों का माण कर रहे ने इधर दीपा खहरा कहिंदा भी 100 जिहड़ा नौजवान प्रीतम पुराने वाली दे लई होर होना है जे नौजवान पॉइंट लैके आऊगा उधर लखे नूं टच प्रीतम दे लई 100 दीपे खहरे वल्लों होर पुज चुका है सारे दानियां दा
ਜਿਹੜੇ ਕਬੱਡੀ ਦੇ ਖਿਡਾਰੀਆਂ ਦਾ ਮਾਣ ਕਰਦੇ ਨੇ ਕਿ ਦਾਨੀ ਭਗਤ ਸੂਰਮੇ ਨਿਤ ਨਹੀਂ ਜੰਮਦੀਆਂ ਮਾਵਾਂ, ਦਾਨੀ ਭਗਤ ਸੂਰਮੇ ਨਿਤ ਨਹੀਂ ਜੰਮਦੀਆਂ ਮਾਵਾਂ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੱਕ ਰੁਪਈਏ ਤੋਂ ਲੈ ਕੇ ਹਜ਼ਾਰਾਂ ਰੁਪਈਏ ਤੱਕ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ ਪੈਸੇ ਦਿੱਤੇ ਹੈ, ਤੇ ਜਿਹੜੇ ਇਹਨਾਂ ਕਬੱਡੀ ਦੇ ਖਿਡਾਰੀਆਂ ਦਾ ਮਾਣ ਕਰ ਰਹੇ ਹੈ ਸਾਰਿਆਂ ਦਾ ਧੰਨਵਾਦ ਹੈ। ਇੱਧਰ ਮਨਪ੍ਰੀਤ ਨੌਜਨ ਸਾਫੂ ਵਾਲੀ ਆ, ਨੌਜਨ ਲਾ ਤਕੜਾ ਜਫਾ ਜੁੜਦਾ ਹੋਇਆ। ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਦਰਮਿਆਨ ਕੋਠੇ ਜੀਵਾ ਤੋਂ ਸਾਡੇ ਸਤਿਕਾਰਯੋਗ ਪ੍ਰਧਾਨ ਅਜਮੇਰ ਸਿੰਘ ਜੀ, ਉਹਨਾਂ ਦੀ ਭੈਣ ਵਿਆਹੀ ਆ, ਉਹਨਾਂ ਦੇ ਲੜਕੇ ਹਰਪ੍ਰੀਤ ਹਰਦੀਪ ਸਿੰਘ ਹੈਪੀ, ਉਹ ਕੈਨੇਡਾ ਚੋਂ ਅੱਜ ਹੀ ਆਏ ਆ ਤੇ ਪਹਿਲਾਂ ਹੀ ਆਪਣੇ ਨਾਨਕੇ ਨਗਰ ਪਹੁੰਚੇ ਆ ਟੂਰਨਾਮੈਂਟ ਦੇਖਣ ਲਈ, ਔਰ ਉਹਨਾਂ ਵੱਲੋਂ 5100 ਰੁਪਇਆ ਵੀ ਨਾਲ ਇਸ ਟੂਰਨਾਮੈਂਟ ਨੂੰ ਦੇ ਰਹੇ ਆ। ਹਰਦੀਪ ਸਿੰਘ ਹੈਪੀ ਜੋ ਕਿ ਭਾਣਜੇ ਨੇ ਪ੍ਰਧਾਨ ਅਜਮੇਰ ਸਿੰਘ ਜੀ ਧਾਲੀਵਾਲ ਸਾਹਿਬ ਦੇ, ਉਹਨਾਂ ਵੱਲੋਂ 5100 ਰੁਪਏ ਇਸ ਟੂਰਨਾਮੈਂਟ ਨੂੰ ਭੇਜਿਆ, ਤੇ ਨਾਲ ਆਪ ਵੀ ਥੋੜਾ ਟਾਈਮ ਹੋਇਆ ਕੈਨੇਡਾ ਚੋਂ ਆਇਆਂ ਨੂੰ, ਪਹਿਲਾਂ ਆਉਣ ਸਾਰ ਪਿੰਡ ਇੱਥੇ ਪਹੁੰਚੇ ਨੇ ਟੂਰਨਾਮੈਂਟ ਵਾਸਤੇ। ਸੋ ਬਹੁਤ ਧੰਨਵਾਦ ਹੈਪੀ ਦਾ। ਹਾਂਜੀ, ਲਓ ਵੀ ਦਰਸ਼ਕ ਵੀਰੋ, ਕੁਆਟਰ ਫਾਈਨਲ ਦੀਆਂ ਟਾਈਆਂ ਪੈ ਚੁੱਕੀਆਂ ਹੈ। ਭੈਣੀ ਬੜਿੰਗ ਨੇ ਭਰੋਵਾਲ ਦੇ ਨਾਲ ਖੇਡਣਾ, ਰਾਮੇ ਨੇ ਕੌਂਕਿਆਂ ਦੇ ਨਾਲ ਖੇਡਣਾ, ਮੀਨੀਆਂ ਨੇ ਇਹਨਾਂ ਦੇ ਵਿੱਚੋਂ ਜਿੱਤਣ ਵਾਲੀ ਨਾਲ ਖੇਡਣਾ। ਤਿੰਨ ਮੈਚ ਜਿਹੜੇ ਖੇਡੇ ਜਾਣਗੇ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਬਿੰਦੂ ਸਨੇਤ ਦਾ ਜੱਫਾ ਨਹੀਂ ਲਾ ਸਕਿਆ, ਉਧਰ ਸ਼ੰਮੀ ਜੰਡੀ ਆਪ ਆਪਣੇ ਸਮੇਂ ਦੇ ਵਿੱਚ ਵਧੀਆ ਕਬੱਡੀ ਖੇਡੀ ਤੇ ਪੁਆਇੰਟ ਪ੍ਰੀਤਮ ਪੁਰਾਣੇ ਵਾਲੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਉਧਰ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ ਇਸ ਨੌਜਵਾਨ ਦੀ, ਭੈਣੀ ਵੜਿੰਗ ਤੇ ਭਰੋਵਾਲ। ਭੈਣੀ ਪੁੱਜ ਚੁੱਕੀ ਹੈ, ਭਰੋਵਾਲ ਦੀ ਟੀਮ ਵੀ ਪੁੱਜ ਚੁੱਕੀ ਹੈ। ਬਹੁਤ ਬਹੁਤ ਧੰਨਵਾਦ ਕੌਂਕੇ ਤੇ ਰਾਮਾ, ਮੀਨੀਆ ਤੇ ਜੇਤੂ। ਜਿਹੜੀ ਟੀਮ ਰਲ ਕੇ ਖੇਡੂਗੀ, ਪ੍ਰਬੰਧਕੀ ਕਮੇਟੀ ਕਹਿੰਦੀ ਜੇ ਸਾਨੂੰ ਸ਼ੱਕ ਪੈ ਗਿਆ ਤੇ ਦੋਨੋਂ ਟੀਮਾਂ ਕੱਟੀਆਂ ਜਾਣੀਆਂ। ਇਹ ਸਾਡੇ ਵੀਰ ਨੋਟ ਕਰ ਲੈਣ, ਕਬੱਡੀ ਦੇ ਖਿਡਾਰੀ ਜਿਹੜੀ ਟੀਮ ਰਲ ਕੇ ਖੇਡੂਗੀ ਉਹ ਦੋਨੋਂ ਹੀ ਟੀਮਾਂ ਕੱਟੀਆਂ ਜਾਣਗੀਆਂ। ਬੜੀ ਮਿਹਰਬਾਨੀ ਹੈ ਸਾਰੇ ਕਬੱਡੀ ਦੇ ਖਿਡਾਰੀਆਂ ਦੀ ਜਿਹੜੇ ਟਾਈਮ ਸਿਰ ਗਰਾਊਂਡ ਦੇ ਵਿੱਚ ਆਉਂਦੇ ਰਹੇ। ਆਪਾਂ 1 ਵਜੇ ਮੈਚ ਸ਼ੁਰੂ ਕੀਤੇ, ਫਿਰ ਵੀ ਆਪਾਂ ਨੂੰ ਅੱਜ ਮੇਰਾ ਖਿਆਲ ਆ ਵੀ 8 ਤਾਂ ਬਾਜੀ ਜਾਣੇ ਹੈ। ਜੇ 3 ਵਜੇ ਸ਼ੁਰੂ ਕਰਦੇ ਤੇ ਫਿਰ 11-12 ਬਾਜੀ ਜਾਣੇ ਸੀ, ਕਿਉਂਕਿ ਮੌਸਮ ਤੇ ਨਾਲ ਹਨੇਰਾ ਮੇਰੇ ਵੀਰੋ ਇਹ ਦੋਨੇ ਹੀ ਥੋੜੇ ਖਰਾਬ ਹੈ। ਮੌਸਮ ਠੰਡ ਦਾ, ਹਨੇਰਾ ਜ਼ਿਆਦਾ ਹੋਣਾ ਵੀ ਜ਼ਰੂਰੀ ਨਹੀਂ ਕਿਉਂਕਿ ਸਾਰਿਆਂ ਨੇ ਦੂਰ ਜਾਣਾ ਹੁੰਦਾ ਹੈ। ਇੱਧਰ ਸਨੇਤ ਵਾਲਾ ਬਿੰਦੂ, ਹੁਣ ਜੱਫਾ ਔਰ ਪਿੰਦਾ ਸਾਫੂ ਵਾਲੇ ਪਿੰਡ ਦਾ ਆਪਣੀ ਟੀਮ ਦੇ ਲਈ ਮੇਰੇ ਵੀਰੋ ਪੁਆਇੰਟ ਦਾ ਵਾਧਾ ਕਰਦਾ ਹੋਇਆ। ਇਹ 300 ਪ੍ਰੀਤਮ ਦਾ ਜੀ, 200 ਲੱਖੇ ਦਾ, 500 ਰੁਪਇਆ ਜਿਹੜਾ ਮੇਰੇ ਤੋਂ ਆ ਕੇ ਪ੍ਰੀਤਮ ਫੜ ਲਓ ਮੇਰੇ ਵੀਰੇ, ਬਾਅਦ ਵਿੱਚ ਆ ਕੇ ਲੈ ਲਿਓ, ਬੜੀ ਮਿਹਰਬਾਨੀ ਹੋਵੇਗੀ। ਲਓ ਖੇਡ ਮੈਦਾਨ ਦੇ ਵਿੱਚ ਜੱਗਾ ਘਣੀ ਵਾਲੀ ਆ ਪਾ ਰਿਹਾ ਕਬੱਡੀ। ਉਧਰ ਸਿੱਖ ਸਰਦਾਰ ਗੱਭਰੂ ਸਾਫੂ ਵਾਲੇ ਪਿੰਡ ਦਾ ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਮੇਰੇ ਵੀਰੋ ਰੇਡਰ ਦਾ। ਇੱਧਰ ਦੀਪਾ ਤੇਜਾ ਐਮ ਡੀ ਤੇ ਨਿਰਮਲ ਜਿੱਥੇ ਵੀ ਆਵਾਜ਼ ਨੂੰ ਸੁਣਦੇ ਹੋਣ ਜਿੰਦਰ ਦੇ ਨਾਲ ਆ ਕੇ ਸੰਪਰਕ ਕਰ ਲੈਣ। ਇੱਧਰ ਪ੍ਰੀਤਮ ਦੇ ਲਈ ਕਿਸਾਨ ਦੀਪੇ ਖਹਿਰੇ ਵੱਲੋਂ ਆ ਚੁੱਕਿਆ ਹੈ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਕਬੱਡੀ ਦੇ ਖਿਡਾਰੀਆਂ ਦਾ ਮਾਣ ਕਰ ਰਹੇ ਹੈ। ਭਰੋਵਾਲ ਕਲਾਂ ਤੇ ਭੈਣੀ ਕੌਂਕੇ ਤੇ ਰਾਮਾ ਮੀਨੀਆਂ ਵਰਸਜ ਇਹਨਾਂ ਦੇ ਵਿੱਚੋਂ ਜਿੱਤਣ ਵਾਲੀ ਟੀਮ ਦਾ ਇਹ ਜਿਹੜੇ ਮੈਚ ਖੇਡੇ ਜਾਣਗੇ। ਇਹ ਮੇਰਾ ਖਿਆਲ ਆ ਵੀ ਕੁਆਟਰ ਫਾਈਨਲ ਮੈਚ ਹੈ ਜਿਹੜੇ। ਇੱਧਰ ਲੱਖਾ ਬਾਹੋ ਲੱਖਿਆ ਲੱਖੇ ਨੇ ਕਹਿੰਦੇ ਪਹਿਲੇ 2 ਜੱਫੇ ਜਿਹੜੇ ਬੜੇ ਸ਼ਾਨਦਾਰ ਲਾਏ, ਬਾਹੋ ਨੌਜਵਾਨ ਹੈ। ਇੱਕ ਪਾਸੇ ਕੋਸ਼ਿਸ਼ ਲੱਖੇ ਦੀ, ਗੁੱਟ ਫੜ ਕੇ ਜਾਫੀ ਨੇ ਜੱਫਾ ਲਾ ਦਿੱਤਾ ਤੇ ਬੱਬੂ ਸਰਪੰਚ ਵੱਲੋਂ 100 ਦਾ ਮਾਨ ਸਨਮਾਨ ਮੇਰੇ ਵੀਰੋ ਇਸ ਲੱਖੇ ਨੌਜਵਾਨ ਦੇ ਲਈ ਆਇਆ। ਹੈਲੋ ਨੌਜਵਾਨ ਖਿਡਾਰੀ ਵੀਰੋ, ਸਪੋਰਟਸਮੈਨ ਸਪਿਰਿਟ ਨਾਲ ਖੇਡਣਾ, ਇਸ ਤਰ੍ਹਾਂ ਨਹੀਂ, ਥੋੜੀ ਜਿਹੀ ਗਰਮਾਇਸ਼ ਨਹੀਂ ਦਿਖਾਉਣੀ ਬਈ, ਠੰਡੇ ਮਤੇ ਨਾਲ। ਹਾਂਜੀ, ਲੱਖੇ ਦਾ ਯਾਰ ਬੁੱਗਾ ਦੇਣ ਕਿਆਂ ਵਾਲਾ ਕਹਿੰਦੇ 100 ਰੁਪਇਆ ਪੁੱਜਦਾ ਕਰਦਾ ਹੈ। ਉਧਰ ਗੁਰਮੇਲ ਮਨੀਲਾ ਹੋਣੀ ਉਹ ਵੀ 100 ਦਾ ਮਾਨ ਸਨਮਾਨ ਲੱਖੇ ਦੇ ਲਈ ਪੁੱਜਦਾ ਕਰਦੇ ਹੈ। ਬਹੁਤ ਬਹੁਤ ਧੰਨਵਾਦ। ਇੱਧਰ ਪੁਰਾਣੇ ਵਾਲੀ ਆ ਪ੍ਰੀਤਮ ਪਾਉਂਦਾ ਹੋਇਆ ਕਬੱਡੀ, ਉਧਰ ਲੱਖਾ ਇੱਧਰ ਪ੍ਰੀਤਮ ਪੁਰਾਣੇ ਵਾਲ ਦਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਮੈਚ ਸਮਾਪਤ। ਸੁੱਖਾ ਜਗਰਾਵਾਂ ਵਾਲਾ ਲੱਖੇ ਦੇ ਲਈ ਕਿਸਾਓ, ਕਿਉਂਕਿ ਗੁੱਟ ਫੜ ਕੇ ਜੱਫੇ ਜਿਹੜੇ ਬਹੁਤ ਘੱਟ ਜਾਫੀ ਲਾਉਂਦੇ ਹੈ। ਸੁੱਖਾ ਜਗਰਾਵਾਂ ਵਾਲਾ ਵੀ ਮੇਰੇ ਵੀਰੋ ਇੱਕ 100 ਦਾ ਮਾਨ ਸਨਮਾਨ ਪੁੱਜਦਾ ਕਰਦਾ ਹੈ। ਲਓ ਇੱਧਰ ਮੇਰੀ ਬੇਨਤੀ ਵੀ ਸਾਡੇ ਵੀਰ
ਜਿਹੜੇ ਮਾਇਆ ਦੇ ਗੱਫੇ ਆਪਣੇ ਪ੍ਰਾਪਤ ਕਰ ਲੈਣ। ਕਰਮੇ ਚੱਕਰ ਨੂੰ ਵੀ ਇੱਥੇ ਪੁੱਜਣ ਤੇ ਜੀਆ ਨੂੰ ਆਖਦੇ ਆ, ਕਬੱਡੀ ਦੇ ਮਹਾਨ ਖਿਡਾਰੀ ਨੂੰ ਚੱਕਰ ਵਾਲਾ ਕਰਮਾ। ਆ ਵੀ ਦੀਪੂ ਤੇ ਸਾਡਾ ਮੋਨੂ ਅਗਲੇ ਮੈਚ ਦੇ ਲਈ। ਮੋਨੂ ਰਿਜ਼ਲਟ ਦੱਸ ਦਿਆ ਕਰੋ ਰੁਪਿੰਦਰ ਜੀ। ਲੱਖੇ ਵੀਰ ਸਾਡੇ ਕੋਲ ਰਿਜ਼ਲਟ ਪੁੱਛਦਾ ਕਰ ਦਿਓ ਜੀ। ਚੱਲਦੇ ਮੈਚ ਦਾ ਰਿਜ਼ਲਟ ਆਪਾਂ ਪੁਆਇੰਟ ਜ਼ਰੂਰ ਦੱਸਣੇ ਆ, ਕਿਉਂਕਿ ਦਰਸ਼ਕ ਵੀਰਾਂ ਦੀ ਮੰਗ ਆ ਕਿ ਪੁਆਇੰਟ ਦੱਸ ਕੇ ਰਿਜ਼ਲਟ ਅਨਾਊਂਸ ਕੀਤਾ ਜਾਵੇ। ਆਪਾਂ ਜੇਕਰ ਦਰਸ਼ਕ ਖੁਸ਼ ਕਰ ਲਏ, ਸਮਝ ਲਓ ਕਿ ਰੱਬ ਖੁਸ਼ ਕਰ ਲਿਆ ਦਰਸ਼ਕ ਵੀਰਾਂ ਦੀ। ਆਪਾਂ ਵੀਰੇ ਲੱਖੇ ਬਾਰ ਬਾਰ ਬੇਨਤੀ ਕਰਦੇ ਹਾਂ, ਪਿਛਲੇ ਮੈਚ ਦਾ ਰਿਜ਼ਲਟ ਜ਼ਰੂਰ ਦੱਸ ਦਿਓ ਜੀ। ਹਾਂਜੀ, ਪ੍ਰੀਤਮ ਸਿੰਘ ਭੰਗੜ ਦਾ ਲੜਕਾ ਦਲਜਿੰਦਰ ਸਿੰਘ, ਪਲੀਜ਼ ਜੇ ਬੇਨਤੀ ਸੁਣਦਾ ਹੋਵੇ ਤਾਂ ਆਪਣੇ ਘਰੇ ਪਹੁੰਚ ਜਾਵੇ। ਪ੍ਰੀਤਮ ਸਿੰਘ ਭੰਗੜ ਦਾ ਉਹਨਾਂ ਦਾ ਬੇਟਾ ਦਲਜਿੰਦਰ ਸਿੰਘ, ਉਹਨੂੰ ਬੇਨਤੀ ਆ ਵੀ ਘਰੇ ਪਹੁੰਚਦਾ ਹੋ ਜੀ। ਹਾਂਜੀ, ਰਿਜ਼ਲਟ ਜ਼ਰੂਰ ਦੇ ਦਿਓ ਜੀ। ਦਿਨੇ ਜੀ ਆਪਾਂ ਲੱਖੇ ਵੀਰ, ਆਪਾਂ ਪਹਿਲਾਂ ਵੀ ਅਨਾਊਂਸ ਕੀਤਾ ਵੀ ਰਿਜ਼ਲਟ ਪੁੱਛਦਾ ਕਰਦੇ ਆ। ਮੋਲਕ ਹੁਣ ਕੀ ਪਤਾ ਕੀ ਕਿਹੜਾ ਸੀ ਤੇਰਾ ਚੱਕਰ ਸੀ, ਸਾਫੂ ਵਾਲਾ ਚੱਕਰ, ਸਾਫੂ ਵਾਲਾ ਚੱਕਰ ਦੇ ਪੁਆਇੰਟ ਨੇ ਜੀ ਤਿੰਨ। ਦੋਨਾਂ ਦੇ ਹੱਥ ਲਾਈ ਜਾਂਦੇ, ਪਤਾ ਨਹੀਂ ਲੱਗਦਾ। ਸਾਫੂ ਵਾਲਾ ਦੇ 15.5, ਸਾਫੂ ਵਾਲਾ ਜੇਤੂ ਆ, ਨੋਟ ਕਰ ਲਿਓ ਜੀ। ਸਾਫੂ ਵਾਲੇ ਪਿੰਡ ਦੀ ਟੀਮ ਜੇਤੂ ਰਹੀ ਹੈ। ਮੈਚ ਸਟਾਰਟ ਹੋਣ ਲੱਗਿਆ, ਇੱਕ ਪਾਸੇ ਭੈਣੀ ਬੜਿੰਗ ਦੀ ਟੀਮ ਖੇਡ ਗਈ, ਦੂਜੇ ਪਾਸੇ ਭਰੋਵਾਲ ਹਰਪ੍ਰੀਤ ਸਿੰਘ ਸਿੱਖੀ ਦੇ ਲਿਬਾਸ ਵਾਲਾ ਪਹਿਲੀ ਕਬੱਡੀ ਪਾਉਣ ਲਈ ਅੱਗੇ ਵਧਿਆ ਹੋਇਆ ਕਿ ਖੇਡ ਦਾ ਕਬੱਡੀ ਹੋਵੇ, ਉਹਨੇ ਪਹਿਲੀ ਕਬੱਡੀ ਪਾਈ ਹੋਵੇ। ਲੱਗਦਾ ਜੇ ਜਫਾ ਦੇਖ ਤਾੜੀ ਲੋਕਾਂ ਨੇ ਵਜਾਈ ਹੋਵੇ, ਇੱਕ ਜ਼ੋਰ ਨਾਲ ਪਹਿਲਾਂ ਡੇਢ ਅੰਕ ਲੈ ਕੇ ਥਾਪੀ ਮਾਰ ਜਾਂਦਾ ਲਾਈਨ ਉੱਤੇ ਖੜਦਾ, ਫਿਰ ਦਿਲ ਗੱਭਰੂ ਦਾ ਸੱਚੀ ਉੜਜੂ ਉੜਜੂ ਕਰਦਾ। ਉਧਰ ਅਮਨ ਭਰੋਵਾਲੀ ਆ, ਨਾਲ ਹੀ ਸਾਡੇ ਪ੍ਰਧਾਨ ਸਾਹਿਬ ਰਾਜੂ ਜੀ, ਉਹ ਹਰਪ੍ਰੀਤ ਭੈਣੀ ਬੜਿੰਗ ਦੇ ਲਈ 100 ਰੁਪਏ ਦੇ ਵੱਡੇ ਮਾਣ ਭੇਜ ਗਏ ਨੇ। ਅਮਨ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਹਿਲਾ ਸ਼ਾਨਦਾਰ ਵੱਧ ਆਪਣੀ ਟੀਮ ਦੇ ਏਸੀ ਵਿੱਚ ਜੋੜ ਗਿਆ, ਨਾਲ ਹੀ ਸਾਡੇ ਪ੍ਰਧਾਨ ਸਾਹਿਬ 100 ਰੁਪਏ ਅਮਨ ਦੇ ਲਈ ਵੀ ਪੁੱਛਦਾ ਕਰਦੇ ਨੇ। ਚੱਲ ਵੀ ਨਾਇਕੀ ਪਾ ਫਿਰ ਕਬੱਡੀ, ਨਾਲ ਹੀ ਦੀਪੂ ਅਮਰਗੜ ਮਾਈਕ ਤੇ। ਵਾਹ, ਇਸ ਵੇਲੇ ਕਹਿੰਦੇ ਜੂਪਾ ਨੌਜਵਾਨ ਗੱਭਰੂ ਭੈਣੀ ਬੜਿੰਗਾਂ ਵਾਲਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਖੇਡ ਦੇ ਮੈਦਾਨ ਦੇ ਵਿੱਚ ਹੁਣ ਦੇਖੋ ਵੀ 4 ਖਿਡਾਰੀਆਂ ਦੇ ਵਿੱਚ, ਇੱਕ ਪਾਸੇ ਭੂਰੇ ਹੋਣੀ ਐਨ ਸੁਰਤਾਲ ਦੇ ਵਿੱਚ ਅਮਨੇ ਭਰੋਵਾਲੀ ਦੇ ਲਈ ਸਾਡੇ ਸਰਪੰਚ ਸਾਹਿਬ ਬੱਬੂ ਬਾਈ ਜੀ ਔਰ ਪ੍ਰਧਾਨ ਸਾਹਿਬ ਰਾਜੂ ਬਾਈ ਜੀ 100 ਰੁਪਏ ਦੇ ਵੱਡੇ ਮਾਣ ਭੇਜ ਕੇ ਗਏ ਨੇ। ਆਹ ਮੁੰਡਾ ਚੱਲਿਆ ਕਹਿੰਦੇ ਸੁੱਖ ਭੰਡੇਰ ਕਲੋਟੀ ਨੇ 2011 ਦੇ ਵਿੱਚ 155 ਪਾਉਣ ਦੀ ਕਬੱਡੀ ਲਈ ਕੈਨੇਡਾ ਸੱਦਿਆ। ਇਹ ਮੁੰਡੇ ਨੇ 155 ਪਾਉਣ ਦੀ ਕਬੱਡੀ ਦੇ ਵਿੱਚ ਸਭ ਤੋਂ ਟਾਪ ਕਬੱਡੀਆਂ ਪਾ ਕੇ ਵੈਨਕੂਵਰ ਸੀਜ਼ਨ ਲੁੱਟਿਆ। ਕਹਿੰਦੇ ਇਹ ਆ ਨਿਮਰ ਰਾਖਵੇ ਪਿੰਡ ਵਾਲਾ ਜਿਸ ਤੇ ਮਾਣ ਕਰਦਾ ਸੁੱਖੇ ਦਾਖਾ, ਕਬੱਡੀ ਦਾ ਪ੍ਰਸਿੱਧ ਕਬੱਡੀ ਖਿਡਾਰੀ ਹੈ, ਮੋਟਰਸਾਈਕਲ ਦਿੱਤਾ ਮੋਲਾਪੁਰ ਦੇ ਕਬੱਡੀ ਕੱਪ ਦੇ ਉੱਤੇ। ਨਾਲ ਹੀ ਦੇਖਦੇ ਆ ਕਿ ਸਭ ਹੀ ਨੌਜਵਾਨ, ਇੱਕ ਸਭ ਹੀ ਕੂਨਰ ਮਸ਼ਹੂਰ ਹੈ, ਜੈਜੀਵੀ ਦੇ ਨਾਲ ਭਾਈਆਂ ਤੋਂ ਵੱਧ ਕੇ ਪਿਆਰ ਹੈ। ਇੱਕ ਇਹ ਸਭ ਹੀ ਖੇਡ ਮੈਦਾਨ ਦੇ ਵਿੱਚ ਨਾਕਾਮ ਹੋਇਆ ਜੱਫਾ ਲਾਉਣ ਦੇ ਵਿੱਚ। ਲੋ, ਇਸ ਵੇਲੇ ਹਰਪ੍ਰੀਤ ਸਿੰਘ ਨੌਜਵਾਨ ਭੈਣੀ ਬੜਿੰਗਾਂ ਵਾਲਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਪਰ ਤਿਆਰ ਹੈ। ਉਧਰ 4 ਜਾਫੀਆਂ ਦੇ ਵਿੱਚ ਭੂਰਿਆ ਲਾ ਨੌਜਵਾਨਾਂ, ਕੋਈ ਤਕੜਾ ਜੱਫਾ ਲੱਗ ਜਾਣਾ ਪਤਾ ਕਿਹੜੇ ਖਿਡਾਰੀ ਨੇ ਭਰੋਵਾਲ ਦੇ ਇਸ ਨੌਜਵਾਨ ਨੇ ਮੇਰੇ ਵੀਰੋ ਇਸ ਹਰਪ੍ਰੀਤ ਭੈਣੀ ਬੜਿੰਗਾਂ ਵਾਲੇ ਨੂੰ ਬੱਤਣਾ ਹੈ। ਲਓ ਭੂਰਾ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ, ਇੱਕ ਮੇਰੇ ਵੀਰੋ ਕਹਿੰਦੇ ਭੂਰੇ ਦੀ ਪਕੜ ਬਹੁਤ ਮਜ਼ਬੂਤ ਹੈ ਤੇ ਹਰਪ੍ਰੀਤ ਦੀ ਭਾਜ ਬੜੀ ਹੈ, ਕਿਸੇ ਦੀ ਡਾਜ ਮਸ਼ਹੂਰ ਕਿਸੇ ਦੀ ਭਾਜ ਮਸ਼ਹੂਰ ਤੇ ਕਈਆਂ ਦਾ ਗੁੱਤ ਫੜਨਾ ਮਸ਼ਹੂਰ ਹੈ, ਕਿਹਦੇ ਵਿੱਚ ਕਿਹੜੀ ਖੂਬੀ ਆਪਾਂ ਦੱਸਣਾ ਜ਼ਰੂਰ ਹੈ, ਕਿਹਦੇ ਵਿੱਚ ਕਿਹੜੀ ਖੂਬੀ ਆਪਾਂ ਦੱਸਣਾ ਜ਼ਰੂਰ ਹੈ। ਉੱਥੇ ਆਪਾਂ ਧੰਨਵਾਦ ਕਰਦੇ ਹਾਂ ਕਬੱਡੀ 365.com ਵਾਲਿਆਂ ਦਾ, ਸਾਡਾ ਬਈ ਜਿੰਦਰ ਅਕਲੀਏ ਵਾਲਾ, ਨਾਲ ਜਿੰਨੀ ਵੀ ਟੀਮ ਪੁੱਜੀ ਹੋਈ ਆ, ਕਿਉਂਕਿ ਉਹਨਾਂ ਦੇ ਜ਼ਰੀਏ ਸਾਡੇ ਵੀਰ ਐਨਆਰਆਈ ਵੀਰ ਅੱਜ ਵਿਦੇਸ਼ਾਂ ਦੀ ਧਰਤੀ ਤੇ ਸਾਡੇ ਨਾਲ ਜੁੜੇ ਹੋਏ ਨੇ। ਪਿੰਡ ਦੇੜਕੇ ਦਾ ਲਾਈਵ ਟੈਲੀਕਾਸਟ ਹੋ ਰਿਹਾ, ਉਧਰ ਦੇਖਦੇ ਆ ਕਿ ਯੂਪਾ ਨਾਇਕੀ ਬ੍ਰਾਂਡ ਦਾ ਕੱਛਾ ਪਾ ਕੇ ਅੱਗੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਤਰਥੱਲੀ ਮਚਾਉਂਦਾ ਦੇਖੋ, ਰੇਡਰ ਖੂੰਜੇ ਲਾਉਂਦਾ ਦੇਖੋ, ਤਰਥੱਲੀ ਮਚਾਉਂਦਾ ਦੇਖੋ। ਪਰ ਖੇਡ ਦੇ ਮੈਦਾਨ ਦੇ ਵਿੱਚ ਸ਼ਮੀ ਜੰਡੀ ਦੱਸਦਾ ਕਿ ਪੁਆਇੰਟ ਜੋ ਯੂਪਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਲਓ, ਰਕਬੇ ਵਾਲਾ ਨਿੰਮਾ ਇਸ ਵੇਲੇ ਮੈਦਾਨ ਦੇ ਵਿੱਚ ਵੱਧ ਕੇ ਕਬੱਡੀ ਪਾ ਰਿਹਾ ਹੈ। ਲੈ ਵੀ ਸਭ ਹੀ ਨੌਜਵਾਨਾਂ ਲੱਗ ਜਾਣੇ ਪਤਾ, ਇਹ ਵੀ ਪੱਬਾਂ ਦਾ ਬਹੁਤ ਛੋਲਾ ਖਿਡਾਰੀ ਹੈ, ਜਿਵੇਂ ਮਾਨੂ ਕਹਿੰਦਾ ਜੀਵਨ ਜਾਂ ਰਸੂਲਪੁਰ ਵਾਲਾ ਕਾਲੂ ਜਾਂ ਲਾਡੀ ਮਾਨੂ ਕਹਿੰਦਾ, ਜਿਹੜੇ ਪੱਬਾਂ ਦੇ ਛੋਲੇ ਖਿਡਾਰੀ ਹੈ। ਆਓ ਇੱਕ ਦੇ ਜੋੜ ਦੀ ਗੱਲ ਹੈ, ਸਾਬੀ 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 ਤੇ ਰਕਬੇ ਵਾਲਾ ਨਿੰਮਾ ਸਵਾਦ ਆਜੂਗਾ ਜੇ ਜੱਫਾ ਲੱਗ ਗਿਆ, ਨਹੀਂ ਤਾਂ ਪੁਆਇੰਟ, ਨਹੀਂ ਤਾਂ ਪੁਆਇੰਟ, ਪੁਆਇੰਟ ਮੇਰੇ ਵੀਰੋ ਸਾਬੀ ਦਾ। ਸੋ ਹਲਕੀ ਚੋਟ ਮਹਿਸੂਸ ਕਰਦਾ ਹੋਇਆ ਖਿਡਾਰੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਕਿਸੇ ਦੇ ਚੋਟ ਨਾ ਲੱਗੇ, ਹੱਸਦੇ ਵੱਸਦੇ ਰਹਿਣ ਕਬੱਡੀ ਦੇ ਖਿਡਾਰੀ ਵਾਲਾ। ਗਰਮੀ ਸਰਦੀ ਦੇ ਕੈਂਪਾਂ ਵਿੱਚ ਬੜੀ ਲਾਉਂਦੇ ਨੇ ਤਿਆਰੀ ਵਾਲਾ,
ਉਹ ਦੀਪ ਅਮਰਗੜ ਦੀ ਅਰਦਾਸ ਹੈ ਤੇਰੇ ਚਰਨਾਂ ਵਿੱਚ ਵਜੇ ਸੱਟ ਨਾ ਕਦੇ ਕਿਸੇ ਖਿਡਾਰੀ ਦੇ ਐਸੀ ਕਰਦੇ ਇਹਨਾਂ ਤੇ ਮਿਹਰ ਤੂੰ ਨਿਆਰੀ ਮੌਲਾ ਐਸੀ ਕਰਦੇ ਤੂੰ ਨਿਆਰੀ ਮੌਲਾ ਹਰਪ੍ਰੀਤ ਸਿੰਘ ਹੈ ਭੈਣੀ ਬਡਿੰਗ ਪਿੰਡ ਨੋਨੇ ਨੇ ਮਸ਼ਹੂਰ ਕੀਤਾ ਕਦੇ ਕੈਨੇਡਾ ਦੀ ਗੱਲ ਕਦੇ ਇੰਗਲੈਂਡ ਦੀ ਗੱਲ ਪਰ ਇੱਧਰ ਦੇਖਦੇ ਆ ਕਿ ਪਰੋ ਵਾਲੀ ਆ ਸਮੇਂ ਪਰ ਸਾਡਾ ਤਰਸੇਮ ਸਦੌੜ ਬਾਈ ਦੱਸਦਾ ਕਿ ਹਰਪ੍ਰੀਤ ਸਿੰਘ ਸਿੱਖ ਸਰਦਾਰ ਆਪਣੀ ਟੀਮ ਦੇ ਇਸੇ ਕੰਕ ਦਾ ਵਾਅਦਾ ਕਰ ਗਿਆ ਕਿ ਗੋਰੇ ਲੰਡਨ ਲਾਹੌਰ ਤੱਕ ਕੰਬ ਗਏ ਆ ਗਏ ਸਾਰਿਆਂ ਦੇ ਨੱਕ ਵਿੱਚ ਸਾਹ 100 ਸਾਲ ਤੋਂ ਗੁਲਾਮ ਰਹੇ ਦੇਸ਼ ਦੀ ਦਿੱਤੀ ਅਣਖੀ ਨੇ ਅਣਖ ਜਗਾ 100 ਸਾਲ ਤੋਂ ਗੁਲਾਮ ਰਹੇ ਦੇਸ਼ ਦੀ ਦਿੱਤੀ ਅਣਖੀ ਨੇ ਅਣਖ ਜਗਾ ਉਹਦੇ ਰਮਨਾ ਆ ਸਮੇਂ ਤਰਸੇਮ ਸਦੌੜ ਦੱਸੇ ਕਿ ਟੈਕਨੀਕਲ ਪੁਆਇੰਟ ਸਟੋਪਰ ਦੇ ਹਿੱਸੇ ਵਿੱਚ ਹੈ ਪੁਆਇੰਟ ਜੋ ਜਾਫੀਆਂ ਦੇ ਹਿੱਸੇ ਵਿੱਚ ਹੈ ਉਧਰ ਕਹਿੰਦੇ ਜੂਪਾ ਇਸ ਵੇਲੇ ਭੈਣੀ ਬਰਿੰਗਾ ਵਾਲਾ ਮੈਦਾਨ ਵਿੱਚ ਫਿਰ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਲਾਲ ਹੀ ਹੱਥਾਂ ਨੂੰ ਗਲੀ ਮੈਂ ਕਿਹਦੀ ਨਿਕਰ ਪਾਈ ਹੈ ਕਿ ਤੂੰ ਬ੍ਰੈਂਡਡ ਪਾਉਣੀ ਹੈ ਨੀ ਮੁੰਡਾ ਕੁੜਤੇ ਪਜਾਮੇ ਪਾਵੇ ਕਿਧਰ ਤੂੰ ਚੰਡੀਗੜ੍ਹ ਪੜਦੀ ਨੀ ਸਾਡਾ ਜ਼ਿਲ੍ਹਾ ਬਠਿੰਡਾ ਪੈਂਦਾ ਗੱਲ 16 ਨੇ ਸੱਚੀ ਨੀ ਤੈਨੂੰ ਦੀਪ ਅਮਰਗੜ੍ਹ ਕਹਿੰਦਾ ਤੇਰਾ ਬਾਡੇ ਮੰਨਦਾ ਏ ਤੂੰ ਚੰਗੇ ਹੋਟਲ ਬੁੱਕ ਕਰਾਵੇ ਨੀ ਤੂੰ ਬ੍ਰੈਂਡਡ ਪਾਉਣੀ ਹੈ ਮੁੰਡਾ ਕੁੜਤੇ ਪਜਾਮੇ ਪਾਵੇ ਤੂੰ ਬ੍ਰੈਂਡਡ ਪਾਉਣੀ ਹੈ ਲਓ ਇਸ ਵੇਲੇ ਪੁਆਇੰਟ ਜਿਹੜਾ ਯੂਪੇ ਦੇ ਸੁੱਖਾ ਕੈਨੇਡਾ ਹੀ ਮਾਨ ਸਨਮਾਨ ਭੇਜਦੇ ਨੇ ਉਧਰਲੇ ਪਾਸੇ ਜਿਹੜਾ ਅਗਲੀ ਜਿਹੜੀ ਟੀਮ ਹੈ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪੁੱਜ ਜਾਵੇ ਬਾਈ ਜੀ ਜੇ ਟਾਈਆਂ ਕੱਢਤੀਆਂ ਤਾਂ ਬਾਈ ਪਲੀਜ਼ ਅਨਾਊਂਸ ਕਰ ਦਿਓ ਸ਼ੀਰੇ ਬਾਈ ਨੂੰ ਬੇਨਤੀ ਹੈ ਕਰ ਦਿਓ ਜੀ ਰੁਪਿੰਦਰ ਕੌਂਕੇ ਕਲਾ ਤੇ ਰਾਮਾ ਠੀਕ ਹੈ ਜੀ ਕੌਂਕੇ ਕਲਾ ਤੇ ਰਾਮਾ ਦੀਆਂ ਟੀਮਾਂ ਖੇਡ ਮੈਦਾਨ ਵਿੱਚ ਪੁੱਟਣਗੀਆਂ ਕੌਂਕੇ ਕਲਾ ਵਾਸੀ ਰਾਮਾ ਹਾਂਜੀ ਨਾਲ ਹੀ ਸਾਫੂਵਾਲ ਤੇ ਮੀਨੀਆਂ ਸੁੱਖਾ ਜੀ ਨਾਲ ਪ੍ਰਧਾਨ ਜੀ ਸਾਡੇ ਲਈ ਮਾਨ ਸਨਮਾਨ ਭੇਜਦੇ ਨੇ ਬੋਲਾਂ ਤੋਂ ਖੁਸ਼ ਹੋ ਕੇ ਲਓ ਇਸ ਵੇਲੇ ਹਰਪ੍ਰੀਤ ਸਿੰਘ ਮੈਦਾਨ ਵਿੱਚ ਕਬੱਡੀ ਪਾਉਂਦਾ ਹੋਇਆ ਜੀਪਾ ਖੈਰ 100 ਦੇਵੇਗਾ ਜੇਕਰ ਪਰ ਉਧਰ ਜਾਫੀ ਦੇ ਹਿੱਸੇ ਵਿੱਚ ਚਲੇ ਗਿਆ ਦੀਪਾ ਖੈਰ 100 ਦੇ ਨੋਟ ਭੇਜਦਾ ਜਾਫੀ ਦੇ ਲਈ ਵੱਡੇ ਮਾਣ ਵਾਲੀ ਗੱਲ ਹੈ ਚੱਲ ਵੀ ਨੇ ਮਾਸਿਆ ਪਾ ਫਿਰ ਕਬੱਡੀ ਇਹ ਵੀ ਮੁੰਡੇ ਦੀ ਭਾਜ ਵੱਖਰੀ ਹੈ ਕਹਿੰਦੇ ਜਿੱਦਾਂ ਕਾਲੂ ਦਾ ਸਟਾਈਲ ਵੱਖਰਾ ਇਹ ਮੁੰਡੇ ਦੀ ਭਾਜ ਵੱਖਰੀ ਹੈ ਪਰ ਸੀ ਵੀ ਨੌਜਵਾਨ ਕੋਰਾ ਨਿਸ਼ੂਰਾ ਰੰਗ ਹੈ ਖੇਡ ਮੈਦਾਨ ਦੇ ਵਿੱਚ ਕਰਾਇਆ ਹੋਇਆ ਬਾਰਡਰ ਪਾਰ ਔਰ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ ਪਹਿਲਾ ਵਾਰ ਕਲਮਾ ਨਾ ਪਿੱਛੋਂ ਵਾਰ ਖੰਡੇ ਨਾਲ ਚਾਰ ਹੀ ਤਰੀਕੇ ਨਾਲ ਬੰਦਾ ਕਰੇ ਕੰਮ ਸਦਾ ਰਾਏਕੋਟ ਵਾਲੇ ਨੂੰ ਜਗਰਾਓ ਵਾਲਾ ਸੁੱਖਾ ਭੇਜਦਾ ਨਾਲ ਬਲਵੰਤ ਸਿੰਘ ਜੀ ਸਾਡਾ ਵੀਰ ਵਿਸ਼ੇ ਤੌਰ ਤੇ ਮਾਨ ਸਨਮਾਨ ਭੇਜਦਾ ਬੋਲਾਂ ਤੋਂ ਖੁਸ਼ ਹੋ ਕੇ ਇੱਧਰ ਬੱਬੂ ਸਰਪੰਚ ਜੀ ਕਹਿੰਦੇ ਆ ਵੀ ਜਿਹੜਾ ਅਗਲਾ ਮੈਚ ਆਉਣਾ ਉਹਦੇ ਪੁਆਇੰਟ ਜਿਹੜੇ ਵਧਾ ਦਿੱਤੇ ਜਾਣਗੇ ਉਹ ਤੁਹਾਨੂੰ ਮੌਕੇ ਤੇ ਦੱਸਾਂਗੇ ਕਿਉਂ ਜੀ ਰਣਜੀਤ ਸਿੰਘ ਜੀ ਉਹ ਜਿਹੜੇ ਮੌਕੇ ਤੇ ਹੋਣਗੇ ਸਰਪੰਚ ਸਾਹਿਬ ਹਾਂਜੀ ਰੁਪਿੰਦਰ ਕੌਂਕੇ ਕਲਾਂ ਤੇ ਰਾਮੇ ਨੂੰ ਕਾਲ ਕਰ ਦਿਓ ਜੀ ਜੀ ਦੀਪਾ ਖੈਰਾ ਔਰ ਜੱਸੀ ਕੈਨੇਡਾ ਜੀ ਸਾਬੀ ਦੇ ਲਈ 100-100 ਰੁਪਏ ਦੇ ਵੱਡੇ ਮਾਲ ਭੇਜ ਰਹੇ ਨੇ ਧੰਨਵਾਦ ਕਰਦੇ ਆ ਉਧਰ ਅਮਨਦੀਪ ਸਿੰਘ ਦੀ ਕਬੱਡੀ ਹੈ ਅਮਨਾ ਨੌਜਵਾਨ ਕਬੱਡੀ ਪਾਉਂਦਾ ਹੋਇਆ ਨਾਲ ਹੀ ਕੁਝ ਸੈਕਿੰਡਾਂ ਦੇ ਵਿੱਚ ਆਪਣੀ ਟੀਮ ਦੇ ਇਸੇ ਅੱਜ ਦਾ ਵਾਅਦਾ ਜੋੜ ਗਿਆ ਹਾਂ ਮੋਨੂ ਕਹਿੰਦੇ ਵੀ ਬਾਹਰੋਂ ਕੌਂਕੇ ਕਲਾਂ ਦੇ ਰਾਮੇ ਆਏ ਨੀ ਵੀ ਬਾਹਰ ਹਨੇਰਾ ਹੋਇਆ ਪਿਆ ਵੀ ਇਕੱਠੇ ਤਾਂ ਨੀ ਕਿਤੇ ਗੱਪ ਛੱਪ ਮਾਰ ਰਹੇ ਇੱਕ ਮਿੰਟ ਦਾ ਸਮਾਂ ਜੀ ਜੇਕਰ ਚੱਲਦੇ ਮੈਚ ਵਿੱਚ ਦੋਨੇ ਟੀਮਾਂ ਆ ਗਈਆਂ ਤਾਂ ਠੀਕ ਹੈ ਤੇ ਨਹੀਂ ਆਪਾਂ ਸਗਰਾਜ ਕਰ ਦੇਣੀ ਹੈ ਰਾਮਾ ਵਰਸਿਸ ਕੌਂਕੇ ਉਧਰ ਬਲਵੰਤ ਸਿੰਘ ਜੀ ਪ੍ਰਧਾਨ ਸਾਹਿਬ ਮਾਨ ਸਨਮਾਨ ਭੇਜਦੇ ਆ ਨਾਲ ਰਾਜਵੀਰ ਰਾਜੂ ਪ੍ਰਧਾਨ ਲਓ ਬਾਈ ਇਧਰਲੇ ਪਾਸੇ ਲੱਗ ਜਾਣਾ ਪਤਾ ਅੰਮ੍ਰਿਤ ਵਾਈਫਾਈ ਵਾਲਾ ਕੱਲੇ ਕੱਲੇ ਪਲੇਅਰ ਬਾਰੇ ਨੈਟ ਤੇ ਪਾਈ ਜਾ ਰਿਹਾ ਕਿਉਂਕਿ ਮੇਰੇ ਵੀਡੀਓ ਮੇਰੀ ਵਾਈਫਾਈ ਪੇਜ ਬਣਿਆ ਆ ਬਾਈ ਲੈਣ ਤੇ ਕਲੀ ਜ਼ਰੂਰ ਪਾ ਦੇ ਬਾਈ ਥੋੜਾ ਥੋੜਾ ਪਿੱਛੇ ਹੋ ਜਾਓ ਉਧਰ ਖੇਡ ਮੈਦਾਨ ਦੇ ਵਿੱਚ ਰਾਖਵਾ ਪਿੰਡ ਕਹਿੰਦੇ ਦਸਮ ਪਿਤਾ ਕੋਈ ਮਰਦਾ ਗਮਰਾ ਕਹਿੰਦਾ ਕੋਈ ਬਾਜਾ ਵਾਲਾ ਕਹਿੰਦਾ ਕੋਈ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਨਾਲ ਜਾਣਦਾ ਪਰ ਉਹਨਾਂ ਦੀ ਪਾਵਨ ਪਵਿੱਤਰ ਧਰਤੀ ਹੈ ਹੈਲੋ ਹਾਂਜੀ ਬੇਨਤੀ ਬੜੀ ਭਾਵਕ ਵੀ ਹੈ ਤੇ ਸਤਿਗੁਰੂ ਕਿਰਪਾ ਕਰਨ ਸਾਡੇ ਕੋਲੇ ਪਹੁੰਚੇ ਨੇ ਸਰਦਾਰ ਗੁਰਮੇਲ ਸਿੰਘ ਜੀ ਮੱਲਾ ਉਹਨਾਂ ਦੇ ਭਾਈ ਸਨ ਸ਼ਮਸ਼ੇਰ ਸਿੰਘ ਜੀ ਸ਼ੇਰਾ ਮੱਲਾ ਜਿਹਨੂੰ ਮੇਰੇ ਖਿਆਲ ਸਾਰਾ ਪਿੰਡ ਹੀ ਆਪਣਾ ਜਾਣਦਾ ਹੋਵੇਗਾ ITI ਦੇ ਮੁਲਾਜ਼ਮ ਸੀ ਉਹ ਪਿਛਲੇ ਸਮੇਂ ਕਿਸੇ ਦੁਰਘਟਨਾ 'ਚ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਵੱਲੋਂ ਬੇਨਤੀ ਆ ਕਿ ਪਰਮਾਤਮਾ ਸਾਨੂੰ ਜ਼ਿੰਦਗੀ ਬਖਸ਼ੇ ਤਾਂ ਮੈਂ ਮਨੀਲਾ 'ਚੋਂ ਆਏ ਨੇ ਕਿ ਅਸੀਂ ਹਰੇਕ ਸਾਲ ਪਿੰਡ ਦੇਹੜਕਾ ਦੇ ਟੂਰਨਾਮੈਂਟ ਨੂੰ 5100 ਰੁਪਏ ਭੇਜਿਆ ਕਰੀਏ ਸੋ ਸਤਿਗੁਰੂ ਪਾਤਸ਼ਾਹ ਮੇਰਾ ਕਰਨ ਲੰਬੀ ਆਰਜੂ ਤਰੱਕੀਆਂ ਬਖਸ਼ਣ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਆਪ ਸਾਡੇ ਟੂਰਨਾਮੈਂਟ ਤੇ ਹਰੇਕ ਸਾਲ ਪਹੁੰਚੋਗੇ ਧੰਨਵਾਦ ਜੀ ਉਧਰ ਸਰ ਵੀ ਰਾਏਕੋਟ ਵਾਲੇ ਨੇ ਕੋਸ਼ਿਸ਼ ਕੀਤੀ ਜੱਫਾ ਲਾਉਣ ਦੀ ਪਰ ਅਮਨ ਭਰੋਵਾਲ ਵਾਲਾ ਨੰਬਰ ਲੈ ਕੇ ਵਾਪਸ ਚੱਲ ਵੀ ਨੌਜਵਾਨਾਂ ਜੇ ਸਵਾਦ ਆਉਂਦਾ ਤਾਂ ਮੈਚਾਂ ਦੇ ਲਈ
ਜ਼ੋਰਦਾਰ ਮੇਰੇ ਵੀਰੋ ਤਾੜੀਆਂ ਮਾਰ ਕੇ ਦੱਸੋ ਮਾੜਾ ਜਿਹਾ। ਹੈਪੀ ਕੈਨੇਡਾ ਜੀ, ਹਰਪ੍ਰੀਤ ਭੈਣੀ ਬਡਿੰਗ ਦੇ ਲਈ 100 ਰੁਪਇਆ ਦੇਣਗੇ ਜੇਕਰ ਪੁਆਇੰਟ ਹਾਸਲ ਕਰੇਗਾ। ਨਾਲ ਸਾਡਾ ਬਾਈ ਦੀਪਾ ਖਹਿਰਾ 100 ਦੇਵੇਗਾ ਭੈਣੀ ਬਡਿੰਗ ਦੇ ਹਰਪ੍ਰੀਤ ਸਿੰਘ ਦੇ ਲਈ। ਦੇਖਦੇ ਆ ਉਧਰ ਇਸ ਸਮੇਂ ਕਿ ਇੱਥੇ ਗੱਲ ਨਹੀਂ ਲਾਗੂ ਹੁੰਦੀ। ਗੋਰੇ ਕਾਲੇ ਤੇ ਪੁੱਤ ਬੇਗਾਨਾ ਖਿੱਚ ਕੇ ਲੈ ਜਾਂਦਾ ਪਾਲੇ ਤੇ, ਉਂਗਲ ਖੜੀ ਕੀਤੀ ਆ ਮੁੰਡੇ ਨੇ। ਸਾਡਾ ਵੀਰ ਦੀਪਾ ਖਹਿਰਾ 100 ਭੇਜਦਾ ਨਾਲ ਹੈਪੀ ਕੈਨੇਡਾ ਜੀ। ਜਿੰਨੇ ਵੀ ਐਨਆਰਆਈ ਵੀਰ ਨੇ ਸਾਰੇ ਵੀਰਾਂ ਦੇ ਧੰਨਵਾਦ। ਲਓ ਰਕਬੇ ਵਾਲਾ ਨਿੰਮਾ ਇਸ ਵੇਲੇ ਕਬੱਡੀ ਪਾਉਂਦਾ ਹੈ। ਰੁਪਿੰਦਰ ਕਿੱਥੇ ਆ ਜੀ? ਰੁਪਿੰਦਰ ਹੱਥ ਖੜਾ ਕਰੇ। ਜਲਾਲ ਭਾਈ ਚਾਹ ਪੀ ਰਿਹਾ ਜੀ, ਉਹ ਲੋਕ ਸਟੇਜ ਤੇ ਆ ਜੇ ਜੀ। ਭਾਈ ਰੁਪਿੰਦਰ ਸਟੇਜ ਤੇ ਪਹੁੰਚ ਜਾਵੇ ਜਿੱਥੇ ਵੀ ਬਾਤ ਸੁਣਦਾ ਹੈ। ਉਧਰ ਦੀਪੇ ਖਹਿਰੇ ਹੋਣੀ, ਬਲਵੰਤ ਸਿੰਘ ਜੀ ਮਾਣ ਕਰਦੇ ਨੇ ਪ੍ਰਧਾਨ ਸਾਹਿਬ ਨਾਲੇ, ਰਾਜੂ ਜੀ ਉਹਨਾਂ ਦਾ ਵੀ ਧੰਨਵਾਦ ਹੈ, ਨਾਲ ਸੁੱਖਾ ਕੈਨੇਡਾ ਜੀ। ਲਓ ਦੀਪਾ ਭੈਣੀ ਬਰਿੰਗਾ ਵਾਲਾ ਇਸ ਵੇਲੇ ਤਕੜਾ ਜਫਾ ਲਾਉਂਦਾ ਹੈ। ਲੈ ਵੀ ਪਾਲੀ ਦੇਖ ਸਾਹਮਣੇ ਲੱਗਦਾ ਜਫਾ। ਉਧਰੋਂ ਕਹਿੰਦੇ ਪੁਆਇੰਟ ਜਿਹੜਾ ਯਾਪੀ ਦਾ, ਕਰਤਾ ਗੁੰਡਾ ਧੋੜਤਾ ਮਰੂੰਡਾ, ਬਣਾ ਦਾ ਚੱਕਰ ਚੁੰਡਾ, ਬਣਾ ਦਾ ਚੱਕਰ ਚੁੰਡਾ। ਲਓ ਇਸ ਵੇਲੇ ਕਲਾ ਤੇ ਰਾਮਾ ਦੀਆਂ ਟੀਮਾਂ ਖੇਡ ਮੈਦਾਨਾਂ ਵਿੱਚ ਸ਼ਿਰਕਤ ਕਰਨ। ਯੂਪੀ ਦੀ ਪਾਈ ਹੋਈ ਕਬੱਡੀ ਹੈ, ਖੇਡ ਮੈਦਾਨ ਦੇ ਵਿੱਚ ਨਾਇਕੀ ਦੇ ਬ੍ਰਾਂਡ ਦਾ ਕੱਛਾ ਪਾਇਆ ਮੁੰਡੇ ਨੇ, ਪਰ ਉਧਰ 2 ਨੰਬਰ ਦਾ ਬੰਦਾ ਇਸ ਸਮੇਂ ਕੁਝ ਗੱਲ ਹੋਰ ਹੀ ਕਰ ਗਿਆ। ਦਰਸ਼ਕ ਵੀਰੋ ਤਾੜੀਆਂ ਮਾਰ ਦੇ ਇੱਕ ਵਾਰ, ਲਗਾਤਾਰ ਜਫੇ ਦੀ ਗੱਲ ਹੋ ਰਹੀ ਹੈ। ਖੇਡ ਮੈਦਾਨ ਦੇ ਵਿੱਚ ਕੌਂਕੇ ਵਰਸੇ ਰਾਮਾ ਦੀਆਂ ਟੀਮਾਂ ਅਸੀਂ ਅਨਾਊਂਸ ਕਰ ਰਹੇ ਹਾਂ। ਜੇਕਰ ਟੀਮਾਂ ਆ ਗਈਆਂ ਤਾਂ ਹੱਥ ਖੜਾ ਕਰ ਦੇਣ, ਕੌਂਕੇ ਵਰਸੇ ਰਾਮਾ। ਲਓ ਜੀ ਇਸ ਤੋਂ ਬਾਅਦ ਕੌਂਕੇ ਤੇ ਰਾਮੇ ਦਾ ਤਗੜਾ ਮੈਚ ਆਉਣਾ ਹੈ। ਬਹੁਤ ਵਧੀਆ ਜਿਹੜਾ ਮੈਚ ਚੱਲ ਰਹੇ ਨੇ। ਅਮਨ ਭਰੋਵਾਲ ਦਾ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, 4 ਯਾਫੀਆਂ ਦੇ ਵਿਚਕਾਰ ਵੇਖੋ ਸਰਬੀ, ਇਧਰਲੇ ਪਾਸੇ ਦੀਪਾ, ਨਾਲ ਦੇਖੋ ਕਿਹੜੇ ਗੱਭਰੂ ਨਾਲ ਸੰਧਾਣ ਵਾਲਾ ਤਰਸੇਮ ਸਿੰਘ ਇਸ ਵੇਲੇ ਇਸ਼ਾਰਾ ਕਰਦਾ ਹੈ ਕਿ ਪੁਆਇੰਟ ਜਿਹੜਾ ਰੇਡਰ ਦਾ ਇਸ ਵੇਲੇ, ਅੰਕ ਜਿਹੜਾ ਭਰੋਵਾਲ ਦੇ ਅਮਨੇ ਦਾ। ਚੱਲ ਹਰਪ੍ਰੀਤ ਸਿਆ ਪਾ ਦੇ ਕਬੱਡੀ, ਮੈਂ ਵੀ ਦੀਪਿਆ, ਰਾਜਵੀਰ ਰਾਜੂ, ਬਲਵੰਤ ਸਿਆ ਵਧਾਈ ਦੇ ਪਾਤਰੋ, ਟੂਰਨਾਮੈਂਟ ਸਫਲ ਹੋ ਰਿਹਾ। ਇੱਕ ਵਾਰ ਜ਼ੋਰਦਾਰ ਤਾੜੀ ਬਾਬਾ ਮੱਘਰ ਸਿੰਘ ਦੇ ਨਾਂ ਤੇ ਜਕਾਰਾ ਛੱਡ ਦਿਓ। ਬੋਲੋ ਸੋਹਣਿਆ। ਲਓ ਉਧਰਲੇ ਪਾਸੇ ਹਰਪ੍ਰੀਤ ਸਿੰਘ ਇਸ ਵੇਲੇ ਮੇਰੇ ਵੀਰੋ ਕਬੱਡੀ ਦਾ ਨੰਬਰ ਲੈ ਕੇ ਵਾਪਸ, ਸ਼ਰੀ ਕੈਨੇਡਾ ਜੀ ਮਾਨ ਸਨਮਾਨ ਭੇਜਦੇ ਨੇ ਮੇਰੇ ਬੋਲਾਂ ਤੋਂ ਖੁਸ਼ ਹੋ ਕੇ। ਲਓ ਇਸ ਵੇਲੇ ਅਮਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਇਸ ਸਮੇਂ। ਦੇਖੋ ਵੀ ਕਿਹੜੇ ਯਾਪੀ ਨਾਲ ਆ, ਸਰਬੀ ਸਰਬੀ ਰਾਏ ਕੋਟੀਆ, ਵਾਹ ਓਏ ਅਮਣਿਆ ਨੰਬਰ ਰੇਡਰ ਦਾ ਮਾਰੀ ਜਦੋਂ ਛਾਲ ਲਾ ਕੇ ਯੋਰ ਪੱਟਾ ਨਾਲ, ਅੱਖ ਦੀ ਝਪਕੇ ਨਾਲ ਕਮਾਲ ਜਿਹਾ ਹੋ ਗਿਆ। ਫੇਰਿਆ ਨਜਿੰਦੂ ਆ ਕੇ ਹੱਥ ਲਾ ਕੇ ਧਾਵੀ, ਆ ਗਿਆ ਤੇ ਆ ਗਿਆ ਵੀ ਆ ਗਿਆ। ਲੈ ਓਏ ਹਰਪ੍ਰੀਤ ਸਿਆ ਪਾਸ ਲੱਗੀ ਵੱਡੀ ਖੇਡ ਮੈਦਾਨ ਦੇ ਵਿੱਚ। ਹਰਪ੍ਰੀਤ ਸਿੰਘ ਦੀ ਪਾਈ ਹੋਈ ਕਬੱਡੀ ਆ, ਦੀਪਾ ਖਹਿਰਾ 100 ਦੇਵੇਗਾ ਜੇਕਰ ਪੁਆਇੰਟ ਹਰਪ੍ਰੀਤ ਸਿੰਘ ਆਪਣੀ ਟੀਮ ਦੇ ਉਸ ਵਿੱਚ ਜੋੜੇਗਾ। ਕਿ ਜੇ 21 ਪਾਉਣ ਸ਼ਰੀਕ ਤਾਂ 31 ਪਾਉਣੀ ਪੈਂਦੀ ਆ, ਅੱਤ ਨਹੀਂ ਹੁੰਦੀ ਲੋਕੋ ਅੱਤ ਕਰਵਾਉਣੀ ਪੈਂਦੀ ਆ। ਉਧਰ ਭੂਲਾ ਭਰੋ ਵਾਲੀ ਆ, ਡੌਲੇ ਤੇ ਵੱਖਰਾ ਜਿਹਾ ਸ਼ੇਰ ਹੈ। ਤਾੜੀਆਂ ਮਾਰ ਦਿਓ ਦਰਸ਼ਕ ਵੀਰੇ ਹੋ ਸਿੱਖ ਸਰਦਾਰ ਦੇ ਲਈ। ਉਧਰ ਦੀਪਾ ਖਹਿਰਾ 100 ਭੇਜਦਾ ਰਾਮਾ ਤੇ ਕੌਂਕੇ। ਸਾਡੇ ਪ੍ਰਧਾਨ ਸਾਹਿਬ ਮੈਚਾਂ ਦਾ ਜੋ ਰਿਜ਼ਲਟ ਹੈ ਜੀ ਸਾਡੇ ਕੋਲ ਪਹੁੰਚਦਾ ਕਰ ਦਿਓ। ਆਪਾਂ ਪੁਆਇੰਟ ਜ਼ਰੂਰ ਬੋਲਣੇ, ਸਾਡੇ ਪਾਲੀ ਬਾਈ ਹੁਣੀ ਦੱਸ ਰਹੇ ਨੇ ਜਿਨ੍ਹਾਂ ਦੇ ਸੱਦੇ ਤੇ ਕੱਲ ਰਾਏਕੋਟੀਆ ਪਰਸੋਂ ਰਾਏਕੋਟੀਆ ਹੈਪੀ ਵਿਸ਼ੇਸ਼ ਭਰਮੀ ਹਾਜ਼ਰੀ ਲਗਵਾ ਕੇ ਗਿਆ। ਭਾਵੇਂ ਗੱਲ ਦੀਪੇ ਖਹਿਰੇ ਹੁਣਾਂ ਦੀ ਕਰ ਲਈਏ। ਲੈ ਵੀ ਲੱਗੀ ਨੰਬਰ ਦੱਸਦੀ ਕਿਹੜੀ ਟੀਮ ਦੇ ਕਿੰਨੇ ਪੁਆਇੰਟ ਹੈ ਸਾਡਾ ਸਤਿਕਾਰਯੋਗ ਵੀਰ। ਹਾਂਜੀ ਮਾਸਟਰ ਗੁਰਪ੍ਰੀਤ ਜੀ ਕਹਿੰਦੇ ਆ ਵੀ ਭਰੋਵਾਲ ਦੇ ਪੁਆਇੰਟ ਨੇ 12 ਤੇ 15.5 ਪੁਆਇੰਟ ਹੈ ਜੀ ਭੈਣੀ ਬਡਿੰਗਾਂ ਦੇ। ਤਾੜੀ ਮਾਰ ਦਿਓ ਜੀ ਥੋੜੇ ਫਰਕ ਦੇ ਨਾਲ ਜਿਹੜੀ ਟੀਮ ਜੇਤੂ ਰਹੀ ਹੈ। ਆਓ ਰਾਮਾ ਵਰਸੂ ਜੀ ਕੌਂਕਿਆਂ ਦਾ ਬਹੁਤ ਸੋਹਣਾ ਜਿਹੜਾ ਮੈਚ ਖੇਡਿਆ ਜਾਣਾ ਹੈ ਖੇਡ ਗਰਾਊਂਡ ਦੇ ਵਿੱਚ। ਜਿੰਨਾ ਟਾਈਮ ਬਾਈ ਜੀ, ਹੈਲੋ ਸੈਟਿੰਗ, ਹੈਲੋ ਹਾਂਜੀ ਬੇਨਤੀ ਆ ਸਟੇਜ ਲਿਓ ਬਈ। ਭੈਣੀ ਬਡਿੰਗਾ ਮੈਚ ਜਿੱਤ ਚੁੱਕੀ ਹੈ, ਇਹਨੂੰ ਅੱਗੇ 1-22 ਮਿਲ ਗਈ ਸੀਗੀ। ਹੁਣ ਮੈਚ ਰਹਿ ਗਏ 2 ਕੌਂਕੇ ਕਲਾਂ ਤੇ ਰਾਮਾ ਤੇ ਸਾਫੂ ਵਾਲ ਤੇ ਮੀਨੀਆਂ, ਅਸੀਂ ਪਾਉਣੀਆਂ 28। ਇੱਕ ਤਾਂ ਮੈਚ ਹੋ ਜਾਓ ਕੌਂਕੇ ਕਲਾਂ ਚੋਂ ਇੱਕ ਖਿਡਾਰੀ, ਇੱਕ ਸਾਫੂ ਵਾਲ ਜਾਂ ਮੀਨੀਆਂ ਚੋਂ, ਅਸੀਂ 28 ਸਾਹਮਣੇ ਪਾ ਦਿੰਦੇ ਹਾਂ, ਕੋਈ ਇਤਰਾਜ਼ ਨਾ ਕਰੇ ਖਿਡਾਰੀ। ਸੈਮੀਫਾਈਨਲ 'ਚ ਭੈਣੀ ਬਡਿੰਗਾਂ ਨੇ ਜਾਣੇ ਜਾਣਾ, ਉਹਨੂੰ ਪਹਿਲਾਂ 22 ਮਿਲ ਚੁੱਕੀ ਆ। ਦੂਜੀਆਂ 2 ਮੈਚਾਂ ਦੀਆਂ ਅਸੀਂ 28 ਪਾਉਣੀਆਂ, 2 ਨੰਬਰ ਤੇ 3 ਨੰਬਰ। ਜਿਹਦਾ ਨੰਬਰ ਨਿਕਲਿਆ ਆ ਉਹ ਭੈਣੀ ਬਡਿੰਗਾਂ ਨਾਲ ਸੈਮੀਫਾਈਨਲ ਮੈਚ ਖੇਡੇਗੀ। ਸੋ ਮੈਂ ਬੇਨਤੀ ਕਰੂੰ ਕੌਂਕੇ ਕਲਾਂ ਦੇ ਰਾਮੇ ਚੋਂ ਇੱਕ ਖਿਡਾਰੀ,
ਤੇ ਸਾਫੂ ਵਾਲ ਤੇ ਮੀਨੀਆਂ ਇਹ ਪਲੀਜ਼ ਇੱਕ ਮਿੰਟ ਚ ਸਟੇਜ ਤੇ ਆ ਜਾਓ ਅਸੀਂ ਟਾਈਆਂ ਪਾ ਦੇਣੀਆਂ ਜੇ ਨਾ ਆਏ ਤਾਂ ਵਾਧੂ ਖਿਡਾਰੀ ਭੇਜ ਦਿਓ ਜੀ ਉਧਰ ਦੋਨੇ ਟੀਮਾਂ ਮੈਚ ਸਟਾਰਟ ਕਰਵਾ ਦਿਓ ਜੀ ਕੌਂਕੇ ਵਰਸੀ ਰਾਮਾ ਦੁਨੀਆਂ ਦੇ ਟੌਪ ਕਲਾਸ ਖਿਡਾਰੀ ਪੁੱਜੇ ਨੇ ਅਮਨੇ ਹੁਣੀ ਮੋਟੀ ਹੁਣੀ ਦੁਨੀਆਂ ਦੇ ਪ੍ਰਸਿੱਧ ਕਬੱਡੀ ਖਿਡਾਰੀ ਨੇ ਨਾਲ ਹੀ ਜ਼ਿੰਦਗੀ ਦੇ ਅਜੀਜ਼ ਮਿੱਤਰ ਨੇ ਇਹਨਾਂ ਦੇ ਵੀ ਧੰਨਵਾਦ ਕਰਦੇ ਹਾਂ ਦੂਜੇ ਪਾਸੇ ਪਿੰਡ ਰਾਮੇ ਦੀ ਟੀਮ ਖੇਡੇਗੀ ਇਹ ਬਹੁਤ ਤਕੜਾ ਮੈਚ ਖੇਡਿਆ ਜਾਣਾ ਜੱਸੀ ਰਸੂਲਪੁਰ ਵਾਲਾ ਅੱਜ ਜੱਫਿਆਂ ਦੀ ਗੱਲ ਕਰੇਗਾ ਰਾਮੇ ਦੇ ਲਈ ਫਸਮਾ ਮੈਚ ਸਰਪੰਚ ਸਾਹਿਬ ਮੁਬਾਰਕਬਾਦ ਹੈ ਕੁੰਡੀਆਂ ਦੇ ਸਿੰਘ ਫਸਣ ਤੋਂ ਵੱਡੀ ਗੱਲ ਹੋਣੀ ਹੈ ਕਿਉਂਕਿ ਰਾਮਾ ਵਰਸੇ ਜੀ ਕਾਂਕਿਆਂ ਦਾ ਇਸ ਵੇਲੇ ਜਿਹੜਾ ਮੈਚ ਸ਼ੁਰੂ ਹੋਣ ਵਾਲਾ ਹੈ ਥੋੜਾ ਸਮਾਂ ਆਪਾਂ ਇੰਤਜ਼ਾਰ ਕਰੀਏ ਸੁਪਰ ਤੇ ਸਟਾਰ ਖਿਡਾਰੀ ਜਿਹੜੇ ਅਮਨੇ ਹੁਣੀ ਪੁੱਜ ਗਏ ਨੇ ਉਧਰਲੇ ਪਾਸੇ ਰਸ਼ੀਨ ਵਾਲਿਆ ਤਗੜੀਆਂ ਕਬੱਡੀਆਂ ਪਾਉਣੀਆਂ ਨਾਹੀਵਨ ਉੱਥੇ ਧੰਨਵਾਦ ਕਰਦੇ ਹਾਂ ਮੀਟ ਕੈਨੇਡਾ ਜ਼ਿੰਦਗੀ ਦਾ ਅਜੀਜ਼ ਮਿੱਤਰ 365.com ਦੇ ਜ਼ਰੀਏ ਲਾਈਵ ਟੈਲੀਕਾਸਟ ਦੇਖ ਰਿਹਾ ਵੈਨਕੂਵਰ ਦੇ ਸਰੀ ਸ਼ਹਿਰ ਦੇ ਵਿੱਚ ਵਸਦਾ ਭਾਵੇਂ ਗੱਲ ਅਮਨੇ ਹੁਣਾਂ ਦੀ ਕਰ ਲਈਏ ਉਸ ਵੀਰ ਦੇ ਵੀ ਧੰਨਵਾਦ ਕਰਦੇ ਹਾਂ ਮੈਚ ਸਟਾਰਟ ਕਰਵਾ ਦਿਓ ਵੀਰ ਜੀ ਮਿੰਨੀਆ ਤੇ ਸਾਫੂ ਵਾਲਾ ਅਗਲੇ ਮੈਚਾਂ ਦੀਆਂ ਦੋਵੇਂ ਟੀਮਾਂ ਗਰਾਊਂਡ ਦੇ ਨੇੜੇ ਪਹੁੰਚ ਜਾਣਗੀਆਂ ਮਿੰਨੀਆ ਤੇ ਸਾਫੂ ਵਾਲੇ ਨੂੰ ਬੇਨਤੀ ਕਰਦੇ ਆ ਪਲੀਜ਼ ਜਲਦੀ ਦੇ ਨਾਲ ਅਗਲੇ ਮੈਚ ਦੇ ਵਾਸਤੇ ਗਰਾਊਂਡ ਵਿੱਚ ਆਇਓ ਲਓ ਪਹਿਲੀ ਕਬੱਡੀ ਇੱਕ ਪਾਸੇ ਜਿਹੜੀ ਟੀਮ ਹੈ ਜੀ ਕੌਂਕੇ ਕਲਾਂ ਦੀ ਚੱਕੀ ਵਾਲੇ ਪਾਸੇ ਜਿਹੜੀ ਟੀਮ ਹੈ ਮਹਿਦਿਆਣਾ ਸਾਹਿਬ ਵਾਲੇ ਪਾਸੇ ਜਿਹੜੀ ਟੀਮ ਹੈ ਕੌਂਕੇ ਕਲਾਂ ਦੀ ਹੈ ਤੇ ਰਾਮੇ ਦੇ ਜਿਹੜੇ ਖਿਡਾਰੀ ਨੇ ਉਹ ਇਹ ਸਾਥ ਨੇ ਸਕੂਲ ਵਾਲੇ ਪਾਸੇ ਪਹਿਲੀ ਕਬੱਡੀ ਇਸ ਨੇ ਕੌਂਕਿਆਂ ਵਾਲਾ ਨਿੰਦੂ ਸਰਪੰਚ ਪਾਉਣ ਦੇ ਵਾਸਤੇ ਵੱਧ ਹੋਇਆ ਦੀਪੇ ਖੈਰੇ ਦੀ ਤਰਫੋਂ ਪਹਿਲੀ ਕਬੱਡੀ ਦੇ ਉੱਤੇ ਸਰਪੰਚ ਨੂੰ ਸੌ ਦਿੱਤੇ ਜਾਣਗੇ ਉਧਰ 54 ਜਾਫੀਆਂ ਦੀ ਕਤਾਰ ਵਿੱਚ ਦੇਖਦੇ ਕਿ ਕੰਨੀ ਤੇ ਰਸੂਲਪੁਰੀ ਆ ਜੱਸੀ ਆ ਪਰ ਦੋ ਨੰਬਰ ਦਾ ਜਾਫੀ ਆ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਅੱਗੇ ਹੋ ਕੇ ਘੇਰਨ ਵਾਲੀ ਗੱਲ ਆ ਪਰ ਇਹਦਾ ਸਰਪੰਚ ਦੇਖਦੇ ਆ ਵੀ ਆਪਣੀ ਟੀਮ ਦੇ ਹਿੱਸੇ 100 ਰੁਪਿਆ ਦੀਪੇ ਖੈਰੇ ਦੀ ਤਰਫੋਂ ਆ ਉਧਰ ਦਵਿੰਦਰ ਭੰਦੇਰ ਜੀ ਨਾਲ ਬੱਗਾ ਭੰਦੇਰ ਜੀ ਕਹਿੰਦੇ ਨੇ ਵੀ ਅਮਨ ਤੇ ਮੋਟਾ ਜਿੰਨੇ ਵੀ ਜੱਫੇ ਲਾਉਣਗੇ ਹਰ ਇੱਕ ਜੱਫੇ ਦਾ ਵੱਡਾ ਮਾਣ ਸਨਮਾਨ ਸਾਡੇ ਵੱਲੋਂ ਕੀਤਾ ਜਾਣਾ ਲਓ ਇਸ ਵੇਲੇ ਬਬਲੀ ਕਬੱਡੀ ਪਾਉਂਦਾ ਹੋਇਆ ਰਾਮੇ ਵਾਲਾ ਨੌਜਵਾਨ ਗੱਭਰੂ ਉਧਰਲੇ ਪਾਸੇ ਕਹਿੰਦੇ ਹੁਣ ਅਮਨ ਦੀ ਦੇਖੋ ਪਕੜ ਵੱਖਰੀ ਪਰ ਸਾਹਮਣੇ ਪੁਆਇੰਟ ਜਿਹੜਾ ਧਾਵੀ ਦਾ ਲਓ ਰਸ਼ੀਨ ਪਿੰਡ ਦਾ ਆਹ ਨੌਜਵਾਨ ਖਿਡਾਰੀ ਮਲੇਰਕੋਟਲੇ ਦੇ ਏਰੀਏ ਦਾ ਨੌਜਵਾਨ ਇਹ ਮੁੰਡੇ ਨੇ ਕਹਿੰਦੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਨੋਨੀ ਹੁਣਾਂ ਦੇ ਪਿੰਡ ਬਲਜੀਤ ਹੁਣਾਂ ਦੇ ਪਿੰਡ ਸ਼ੂਸ਼ਕ ਵਿੱਚ ਮੋਟਰਸਾਈਕਲ ਜਿੱਤਿਆ ਪਿਛਲੇ ਸੀਜ਼ਨ ਰਾਜਾ ਧਾਲੀਵਾਲ ਤੇ ਮਨੀ ਕੈਨੇਡਾ ਜੀ ਮਾਨ ਸਨਮਾਨ ਭੇਜਦੇ ਨੇ ਲਓ ਇਸ ਵੇਲੇ ਨੌਜਵਾਨ ਰਸ਼ੀਨ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਰਸ਼ੀਨ ਪਿੰਡ ਵਾਲਾ ਔਰ ਦੂਜੇ ਪਾਸੇ ਕਾਕਾ ਕਹਿੰਦੇ ਆ ਰਾਮੇ ਵਾਲਾ ਪਰ ਮਨਾ ਰਸ਼ੀਨ ਪਿੰਡ ਵਾਲਾ ਸੱਚੇ ਪਾਤਸ਼ਾਹ ਮਿਹਰ ਕਰੇ ਨੌਜਵਾਨ ਖਿਡਾਰੀ ਤੇ ਪਹਿਲਾਂ ਦੀ ਤਰ੍ਹਾਂ ਸਟਾਰ ਖਿਡਾਰੀਆਂ ਦੇ ਵਿੱਚ ਬਾਬੂ ਸਿੰਘ ਸਵਰਗਵਾਸੀ ਬਾਬੂ ਸਿੰਘ ਦੇ ਪਰਿਵਾਰ ਦੇ ਵੱਲੋਂ ਬਹੁਤ ਸਾਰਾ ਮਾਣ ਬੋਲਾ ਤਾਂ ਖੁਸ਼ ਹੋ ਕੇ ਪੁੱਜ ਗਿਆ ਸਤਪਾਲ ਸਿੰਘ ਜੀ ਉਹਨਾਂ ਦਾ ਵੀ ਧੰਨਵਾਦ ਹੈ ਉਧਰ ਵੱਡੇ ਮਾਣ ਵਾਲੀ ਗੱਲ ਅਮਰਗੜ੍ਹ ਵਾਲੇ ਆ ਟਰਾਂਟੋ ਵਾਲੇ ਵੀਰ ਜਿਹੜੇ 365.com ਦੇ ਜ਼ਰੀਏ ਮੈਚ ਦੇਖ ਰਹੇ ਨੇ 500 ਰੁਪਇਆ ਦੋਨੇ ਟੀਮਾਂ ਦੇ ਲਈ ਭੇਜ ਰਹੇ ਨੇ ਐਨਆਰਆਈ ਵੀਰਾਂ ਦੇ ਧੰਨਵਾਦ ਕਰਦੇ ਆ ਅਮਨਾ ਨੌਜਵਾਨ ਹੈ ਵੀ ਮੇਂਡੇ ਮੇਲੇ ਲੁੱਟਦਾ ਪੰਜਾਬ ਦੇ ਟੌਪ ਟੌਪ ਦੇ ਰੇਡਰੇ ਨੇ ਖੂਟੇ ਲਾਏ ਹੋਏ ਨੇ ਹੈਲੋ ਇਸ ਯਾਫੀ ਦੇ ਵਾਸਤੇ ਦਵਿੰਦਰ ਕੈਨੇਡਾ ਤੇ ਬੱਗਾ ਕੈਨੇਡਾ ਵੱਲੋਂ 100 ਰੁਪਏ ਹਾਂਜੀ ਮਾਸਟਰ ਜੀ ਹੈਲੋ ਹਾਂਜੀ ਜਿਹੜਾ ਮੈਚ ਚੱਲਦਾ ਕੌਂਕੇ ਕਲਾਂ ਤੇ ਰਾਮੇ ਦਾ ਜਿਹੜੀ ਇਹਨਾਂ ਦੀ ਟੀਮ ਜਿੱਤੂਗੀ ਉਹ ਸੈਮੀ ਫਾਈਨਲ ਮੈਚ ਭੈਣੀ ਬਡਿੰਗਾ ਨਾਲ ਖੇਡੂਗੀ ਜਿਹੜਾ ਅਗਲਾ ਮੈਚ ਹੈ ਉਹ ਸੈਮੀ ਫਾਈਨਲ ਮੈਚ ਸਾਫੂਵਾਲ ਤੇ ਮਿਨੀਏ ਦਾ ਹੋਵੇਗਾ ਉਹ ਸੈਮੀ ਫਾਈਨਲ ਮੈਚ ਹੋਵੇਗਾ ਜਿਹੜਾ ਇਹ ਮੈਚ ਉਹ ਜਿੱਤੂ ਟੀਮ ਉਹ ਸੈਮੀ ਫਾਈਨਲ ਭੈਣੀ ਬਡਿੰਗਾ ਨਾਲ ਖੇਲੂਗੀ ਹਾਂਜੀ ਠੀਕ ਹੈ ਜੀ ਇਸ ਤੋਂ ਅਗਲਾ ਮੈਚ ਮਿਲੀਆਂ ਤੇ ਸਾਫੂ ਵਾਲੇ ਦਾ ਲਓ ਇਸ ਵੇਲੇ ਸਰਪੰਚ ਕਿੰਦਾ ਨੌਜਵਾਨ ਪੁਆਇੰਟ ਲੈ ਕੇ ਵਾਪਸ ਜੱਸੀ ਕੈਨੇਡਾ ਜੀ ਆਪਣੇ ਕੌਂਕੇ ਵਾਲੇ ਦੇ ਲਈ 100 ਰੁਪਏ ਦੇ ਵੱਡੇ ਮਾਣ ਭੇਜ ਰਹੇ ਨੇ ਆ ਕਹਿੰਦੇ ਆ ਕਿ ਹਜੇ ਨਵੀਂ ਨਵੀਂ ਫੁੱਟੀ ਮੁੱਛ ਮੁੰਡੇ ਦੇ ਨੀ ਕੁੰਡੀਆਂ ਕਰਾ ਲੈਣ ਦੇ ਫੁੱਟ ਜੱਟ ਦੀ ਸਰਾਣੇ ਰੱਖ ਸੋਇਆ ਕਰੇਗੀ ਦਿਨੇ ਆ ਲੈਣ ਦੇ ਨਵੀਂ ਜੀ ਫੁੱਟ ਮੁੱਛ ਫੁੱਟੀ ਆ ਮੁੰਡੇ ਦੇ ਬਬਲੀ ਰਾਮੇ ਪਿੰਡ ਵਾਲਾ ਆਪਣੇ ਤੋਂ ਪੁਆਇੰਟ ਲੈ ਕੇ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਅਦਾ ਕਰ ਗਿਆ ਚਾਹੇ ਦੀਪੂ ਅਮਰਗੜ੍ਹ ਵਾਲਿਆ ਜਿਹੜੀ ਜਵਾਨੀ ਮੱਚ ਫੁੱਟੀ ਆ ਖਲਾਲ ਗੱਭਰੂ ਦੀ ਵਾਂ ਕਲੇਰੀ ਮੋਹਰਾ ਵਰਗੀ ਚਾਲ ਗੱਭਰੂ ਦੀ ਮਿਹਨਤ ਕਰਕੇ ਬੰਨ ਸਰੀਰ ਕਿਹਾ ਸੱਚ ਸਿਆਣਿਆਂ ਦਾ ਬਈ ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣਿਆਂ ਦਾ ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣਿਆਂ ਦਾ ਰਸ਼ੀਨ ਵਾਲਾ ਨੌਜਵਾਨ ਮੰਨਾ ਜਿਵੇਂ ਕਹਿ ਦਈਏ ਵੀ ਮਲੇਰਕੋਟਲੇ ਏਰੀਏ ਦਾ ਖਿਡਾਰੀ ਹੈ ਬਿਲਕੁਲ ਪਾਇਲ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਹੈ ਰਾਣਾ ਸਾਹਿਬ ਦੀ ਬੁੱਕਲ ਵਿੱਚ ਵਸਿਆ ਹੋਇਆ ਪਿੰਡ ਹੈ ਲਓ ਪੁਆਇੰਟ ਜਿਹੜਾ ਧਾਵੀ ਦਾ ਨਿੱਕਾ ਰੱਜੀ ਵਾਲੇ ਦਾ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਨਿੱਕੇ ਰੱਜੀ ਵਾਲੀ ਇਹਦੀ ਕਬੱਡੀ ਆ ਇਹ ਵੀ ਕਹਿੰਦੇ ਚੜ੍ਹਦੀ ਜੀ ਵਿਦੇਸ਼ ਦਾ ਜਾਵੀ ਆ ਧਾਵੀ ਹੈ
ਉਧਰ ਚੌਹਾਂ ਜਾਫੀਆਂ ਦੇ ਵਿੱਚੋਂ ਦੇਖਦੇ ਆ ਸੇਖੋ ਪਰਿਵਾਰ ਨੂੰ ਬਿਲੋਂਗ ਕਰਦਾ ਮੁੰਡਾ ਖੇਡ ਮੈਦਾਨ ਦੇ ਵਿੱਚ ਨਹੀਂ ਡੱਕ ਸਕਿਆ ਪੁਆਇੰਟ ਜੋ ਨਿੱਕਾ ਰੱਜੇ ਵਾਲੀ ਆਪਣੀ ਟੀਮ ਦੇ ਏਸੀ ਵਿੱਚ ਜੁੜ ਗਿਆ ਚੱਲ ਵੀ ਸਰਪੰਚਾ ਪਾ ਫਿਰ ਕਬੱਡੀ ਉਧਰੋਂ ਕਹਿੰਦੇ ਗੁਰਮੇਲ ਗੇਲਾ ਮਨੀਲਾ ਵਾਲੇ ਕਹਿੰਦੇ ਵੀ ਸੇਖੋ ਪਰਿਵਾਰ ਦੇ ਨਿੱਕੇ ਦੇ ਲਈ 100 ਰੁਪਇਆ ਦੇ ਦੇ ਲੈ ਵੀ ਨੌਜਵਾਨਾਂ ਪਾ ਫਿਰ ਕਬੱਡੀ ਕਿ ਤੌਬਾ ਤੌਬਾ ਜਦ ਤੱਕਿਆ ਮੈਂ ਘੋਲ ਜਵਾਨਾਂ ਦੇ ਉਹ ਵਿੱਚ ਮੈਦਾਨ ਦੇ ਸਿੰਘ ਫਸ ਗਏ ਅੱਜ ਗੋਲ ਜਵਾਨਾਂ ਦੇ ਤੁਹਾਨੂੰ ਸੁਲਝ ਨਹੀਂ ਸਕਦਾ ਕਦੇ ਵੀ ਉਲਝੇ ਤਾਣਿਆਂ ਦਾ ਬੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣਿਆਂ ਦਾ ਬੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣਿਆਂ ਦਾ ਉਧਰ ਝੰਡੇ ਦਾ ਇਜ਼ਹਾਰ ਹੋ ਰਿਹਾ ਬਾਬਾ ਮਗਰ ਸਿੰਘ ਜੀ ਦੀ ਬਰਸ਼ੀ ਨੂੰ ਉਤਸ਼ਾਹਿਤ ਦੇ ਨਾਲ ਮਨਾ ਰਹੇ ਖੇਡ ਪ੍ਰੇਮੀ ਤੇ ਇਸਲੇ ਪਾਸੇ ਬਬਲੀ ਕਬੱਡੀ ਪਾਉਂਦਾ ਹੋਇਆ ਮੈਦਾਨ ਵੀ ਬਬਲੀ ਸਿਆ ਪਾ ਫਿਰ ਕਬੱਡੀ ਉਧਰ ਦੇਖਦੇ ਆ ਵੀ ਕਿਹੜਾ ਜਾਫੀ ਹੈ ਗੁਲ ਨੌਜਵਾਨ ਹੈ ਕਿਉਂਕਿ ਪਿੰਡ ਵਾਲਾ ਅਸਲ ਡੱਕਣ ਦੀ ਕੋਸ਼ਿਸ਼ ਕਰਦਾ ਕੱਲ ਕਹਿੰਦੇ 70 ਦੇ ਵਿੱਚ ਵੀ ਟੌਪ ਜਫੇ ਲਾਇਆ ਮੁੰਡੇ ਨੇ ਔਰ ਆਪਣੀ ਟੀਮ ਦੇ ਇਸੇ 100 ਕਹਿੰਦੇ ਪ੍ਰਧਾਨ ਸਾਹਿਬ ਦੀ ਤਰਫੋਂ ਆਪਾਂ ਅਨਾਊਂਸ ਕਰਦੇ ਹਾਂ ਮੁੰਡੇ ਦੇ ਲਈ ਹੈਪੀ ਵੀਡਾ ਤੇ ਨਾਲ ਦਵਿੰਦਰ ਭੰਦੇਰ ਜੀ ਬੱਗਾ ਭੰਦੇਰ ਜੀ ਇਸ ਜਾਫੀ ਦੇ ਲਈ 100 ਰੁਪਇਆ ਭੇਜਦੇ ਨੇ ਹਾਂਜੀ $365 ਬੇਨਤੀ ਵੀ ਸਕੂਲ ਦੇ ਉੱਤੇ ਨੌਜਵਾਨ ਬੜਾ ਭੰਗੜਾ ਪਾਉਂਦੇ ਉੱਧਰ ਵੀ ਮਾੜੀ ਝਲਕ ਹੋ ਜੇ ਯਾਰ ਤਾੜੀ ਮਾਰੋ ਸਾਰੇ ਬਾਈ ਆਪਣੇ ਆਪਣੇ ਨਾਂ ਦੀ ਕਿ ਨੱਚਣਾ ਤਾਂ ਹੁਣ ਨੱਚਣਾ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ ਇਹ ਮੁੰਡਾ ਕਹਿੰਦੇ ਇੰਗਲੈਂਡ ਦੇ ਖੇਡ ਸੀਜ਼ਨ ਦੇ ਵਿੱਚ ਪੂਰਾ ਟੌਪ ਖੇਡ ਕੇ ਆਇਆ ਰਸ਼ੀਨ ਪਿੰਡ ਦਾ ਮੰਨਾ ਜਿਹੜੇ ਪਿੰਡ ਦਾ ਕਾਲਾ ਕਹਿੰਦੇ ਰੁਪਿੰਦਰ ਹੋਣਾ ਦੇ ਨਾਲ ਜ਼ਿੰਦਗੀ ਦਾ ਅਜੀਜ਼ ਮਿੱਤਰ ਭਾਈਆਂ ਵਰਗਾ ਪਿਆਰ ਹੈ ਕੈਨੇਡਾ ਦੇ ਵੈਨਕੂਵਰ ਸਰੀ ਸ਼ਹਿਰ ਦੇ ਵਿੱਚ ਵਸਦਾ ਉਧਰ ਨਿੱਕਾ ਰੱਜੀ ਵਾਲੀ ਆ ਫਿਰ ਤੋਂ ਕਬੱਡੀ ਪਾਉਣ ਲਈ ਅੱਗੇ ਵਧਿਆ ਚੌਹਾਂ ਜਾਫੀਆਂ ਦੇ ਵਿੱਚੋਂ ਸਲੀਮ ਕਹਿੰਦੇ ਆ ਮੁੰਡੇ ਨੂੰ ਉੱਚਾ ਲੰਮਾ ਕਾਦਾ ਮੁੰਡੇ ਦਾ ਪਰ ਸਫਲਤਾ ਧਾਵੀ ਦੇ ਕਦਮ ਚੁੰਮ ਗਈ ਹੈ ਪੁਆਇੰਟ ਜੋ ਨਿੱਕਾ ਰੱਜੀ ਵਾਲੀ ਆਪਣੀ ਟੀਮ ਦੇ ਏਸੀ ਵਿੱਚ ਜੁੜ ਗਿਆ ਨਾਲ ਹੀ ਅੰਟੂ ਸਿੱਧੂ ਜੀ ਹੈਪੀ ਕੈਨੇਡਾ ਜੀ ਢੇਰ ਪਰਿਵਾਰ ਦੇ ਦਵਿੰਦਰ ਸਿੰਘ ਜੀ ਬੱਗਾ ਜੀ ਬਹੁਤ ਸਾਰੇ ਮਾਨ ਸਨਮਾਨ ਭੇਜਦੇ ਨੇ ਲਓ ਕਿੰਦੂ ਸਰਪੰਚ ਇਸ ਵੇਲੇ ਕੌਂਕਿਆਂ ਵੱਲੋਂ ਵੱਧ ਕੇ ਕਬੱਡੀ ਪਾ ਰਹੇ ਹੈ ਲਾਡੂ ਵੀਰ ਜਿੱਥੇ ਵੀ ਆਵਾਜ਼ ਸੁਣਦਾ ਸਾਡੇ ਵੀਰ ਪਾਲੀ ਖਹਿਰ ਔਰ ਜਿੰਦਰ ਧਾਲੀਵਾਲ ਦੇ ਨਾਲ ਆ ਕੇ ਸੰਪਰਕ ਕਰ ਲੈਣ ਇੰਦਰ ਸਰਪੰਚ ਦੇ ਲਈ 100 ਰੁਪਇਆ ਭਾਈ ਦੀਪਾ ਖਹਿਰਾ ਭੇਜ ਰਹੇ ਨੇ ਉਹਨਾਂ ਦੇ ਧੰਨਵਾਦ ਕਰਦੇ ਹਾਂ ਅਗਲੀ ਗੱਲ ਦੀਪੂ ਅਮਰਗੜ੍ਹ ਜੀ ਲਓ ਇਸ ਵੇਲੇ ਨੌਜਵਾਨ ਗੱਭਰੂ ਗੁਰਦੇਵ ਸਿੰਘ ਜੀ ਜਿੱਥੇ ਆਵਾਜ਼ ਸੁਣਦੇ ਨੇ ਬਾਈ ਦੇ ਨਾਲ ਸੰਪਰਕ ਕਰ ਲੈਣ ਸੁੱਖਾ ਜਰਾਓ ਤੇ ਜਗਵਿੰਦਰ ਅਚਰਵਾਲ ਮੋਟੇ ਤੇ ਅਮਨੇ ਦੇ ਹਰ ਇੱਕ ਜਫੇ ਦਾ 100 ਰੁਪਇਆ ਦੇਣਗੇ ਜੇਕਰ ਜਫਾ ਲੱਗੇਗਾ ਤਾਂ ਲਓ ਇਧਰਲੇ ਪਾਸੇ ਬਬਲੀ ਤੇ ਅਮਨ ਆਏ ਗੱਭਰੂ ਨਹੀਂ ਸਾਂ ਅੱਜ ਸੁੱਕੇ ਦੀ ਗੱਲ ਮੇਰੇ ਵੀਰੋ ਇਹ ਗੱਲ ਉਹ ਬਣ ਗਈ ਹੈ ਇਹ ਗੱਲ ਉਹ ਬਣ ਗਈ ਜਿਵੇਂ ਕਹਿੰਦੇ ਹੁੰਦੇ ਆ ਦੂਜੇ ਦੀ ਥਾਲੀ ਦੇ ਵਿੱਚ ਲੱਡੂ ਵੱਡਾ ਹੀ ਦਿੰਦਾ ਹੈ ਚੱਲ ਵੀ ਮੰਨਾ ਸਿਆ ਪਾ ਫਿਰ ਕਬੱਡੀ ਰਸ਼ੀਨ ਪਿੰਡ ਦਾ ਮੰਨਾ ਆ ਸਮੇਂ ਹਲਕਾ ਜਿਹਾ ਝੁਕਿਆ ਹੋਇਆ ਕਬੱਡੀ ਪਾਉਣ ਦੇ ਲਈ ਉਧਰ ਚੌਹਾਂ ਜਾਫੀਆਂ ਦੀ ਕਤਾਰ ਦੇ ਵਿੱਚੋਂ ਦੇਖਦੇ ਆ ਸਾਡੀ ਕੰਨੀ ਤੇ ਕਿਹੜਾ ਇਹ ਅਸੀਂ ਕਹਿੰਦੇ ਰਸੂਲਪੁਰ ਪਿੰਡ ਦਾ ਔਰ ਦੂਜੀ ਕੰਨੀ ਤੇ ਕਾਕਾ ਪਿੰਡ ਰਾਮੇ ਪਿੰਡ ਵਾਲਾ ਪਰ ਉਧਰ ਦੇਖਦੇ ਆ ਹਲਕਾ ਜਿਹਾ ਟੱਚ ਕੀਤਾ ਰਸ਼ੀਨ ਪਿੰਡ ਦਾ ਮੰਨਾ ਆ ਸਮੇਂ ਫਲਾਦੀ ਨੌਜਵਾਨ ਆਪਣੀ ਟੀਮ ਦੇ ਸੀ ਕੰਕ ਦਾ ਵਾਦਾ ਜੁੜ ਗਿਆ ਚੱਲ ਵੀ ਨਿੱਕਾ ਸਿਆ ਪਾ ਫਿਰ ਕਬੱਡੀ ਕਿ ਜੋ ਮਹਿੰਦਰ ਮਾਰਾ ਨੇ ਉਹ ਸ਼ੇਰਾਂ ਵਰਗੇ ਨੇ ਮਰਦ ਦਲੇਰਾਂ ਵਰਗੇ ਨੇ ਮੰਨੀਏ ਉਹਨਾਂ ਦੇ ਅਫੀ ਨੇ ਬਾਈ ਇੱਕ ਮਿੰਟ ਥੋੜਾ ਥੋੜਾ ਪਿੱਛੇ ਹੋ ਜਾਓ ਯਾਰ ਇੱਕ ਜ਼ਰੂਰੀ ਬੇਨਤੀ ਹੈ ਸੰਤ ਸਿਪਾਹੀ ਸੰਤ ਬਾਬਾ ਮੱਘਰ ਸਿੰਘ ਜੀ ਟੂਰਨਾਮੈਂਟ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ ਬਾਈ ਆਪਣੇ ਆਪਣੇ ਨਾਂ ਦੇ ਪਹਿਲਾਂ ਤਾੜੀ ਮਾਰੋ ਸਾਰੇ ਬੋਲੋ ਸੋਹਣਿਆਂ ਕਿ ਬਾਬਾ ਮੱਘਰ ਸਿੰਘ ਦੀ ਕਿਰਪਾ ਬੇਅੰਤ ਸੱਜਣਾ ਇੱਥੇ ਦੇਖਿਆ ਮੈਂ ਬੱਚਾ ਬੱਚਾ ਚਾਂਟ ਸੱਜਣਾ ਦੇਖੇ ਲਾਲਤੋਂ ਵਾਲਾ ਰੋਗੀਆਂ ਦੇ ਵੈਦ ਵਰਗਾ ਪਿੰਡ ਦੇੜਕਾ ਵੀ ਲੱਗੇ ਮਿੱਠਾ ਸ਼ਹਿਦ ਵਰਗਾ ਪਿੰਡ ਦੇੜਕਾ ਵੀ ਲੱਗੇ ਮਿੱਠਾ ਸ਼ਹਿਦ ਵਰਗਾ ਜਿਵੇਂ ਕਹਿੰਦਾ ਹੁੰਦਾ ਵੀ ਦੇੜਕੇ ਪਿੰਡ ਦੇ ਮੁੰਡੇ ਵੇਖ ਲਓ ਮੁੰਡੇ ਸ਼ੌਂਕ ਪਗਾਉਂਦੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਖੇਡਾਂ ਉੱਤੇ ਲਾਉਂਦੇ ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ ਰਾਜੇ ਖੇਲੇ ਸੱਚੇ ਸੱਜਣ ਖੁੱਲਦੇ ਯੱਫੀਆਂ ਪਾ ਕੇ ਰਾਜੇ ਖੇਲੇ ਸੱਚੇ ਸੱਜਣ ਦੀਪੂ ਪ੍ਰਾਇਮਰੀ ਸਕੂਲ ਵਾਲਾ ਬੱਚਾ ਦਾ ਨਾਂ ਤੇ ਇੱਕ ਜਕਾਰਾ ਹਾਂ ਸੰਤ ਬਾਬਾ ਮੱਘਰ ਸਿੰਘ ਜੀ ਦਾ ਝੰਡਾ ਹੱਥ 'ਚ ਫੜਿਆ ਹੋਇਆ ਉਹ ਬਾਈ 365 ਵਾਲਾ ਲਾਈ ਉਧਰਲੇ ਪਾਸੇ ਕੈਮਰਾ ਇਸ ਕਬੱਡੀ ਤੋਂ ਬਾਅਦ ਲਓ ਇਸ ਵੇਲੇ ਬਬਲੀ ਨੌਜਵਾਨ ਕਬੱਡੀ ਪਾ ਰਿਹਾ ਲਓ ਇੱਕ ਪਾਸੇ 4 ਜਾਫੀਆਂ ਵਿੱਚ ਮੋਟਾ ਜੇ ਜੱਫਾ ਲੱਗੂ ਸੁੱਖਾ ਜਗਰਾਓ ਵਾਲਾ ਅਚਰ ਵਾਲੀਆਂ ਗਜਿੰਦਰ 100 ਰੁਪਇਆ ਇਸ ਜਾਫੀ ਦੇ ਲਈ ਭੇਜਦੇ 100 ਰੁਪਇਆ ਮੰਨੇ ਰਸ਼ੀਨ ਦੇ ਲਈ ਬਾਬੂ ਸਿੰਘ ਬਰੇਕਾ ਵਾਲੇ ਬਰਾਕਾ ਗੁਰਦੇਵ ਇਟਲੀ ਵਾਲਾ ਜਿੱਥੇ ਬਸ ਹੁੰਦਾ ਬਾਈ ਇੱਥੇ ਪਹੁੰਚੇ
ਉਹਨਾਂ ਨੂੰ ਕੋਈ ਵੀਰ ਯਾਦ ਕਰ ਰਿਹਾ ਹੈ? ਨਿਸ਼ਾਨ ਭੰਮੀਪੁਰੇ ਵਾਲਾ ਦਾ ਜਿਹੜਾ ਚੇਅਰਮੈਨ ਹੈ, 100 ਰੁਪਇਆ 200 ਰੁਪਏ ਦਾ ਮਾਨ ਸਨਮਾਨ ਮੋਟੇ ਦੇ ਲਈ ਭੇਜਦਾ ਕੌਂਕਿਆਂ ਵਾਲੇ ਦੇ ਲਈ। ਉਧਰ ਦੇਖਦੇ ਆ ਕਿ ਸੇਖੋ ਪਰਿਵਾਰ ਨਾਲ ਸਿਖਰਾਂ ਤੇ ਝਾੜਿਆ, ਸੇਖੋ ਪਰਿਵਾਰ ਨਾਲ ਸਿਖਰਾਂ ਤੇ ਝਾੜਿਆ। ਅੱਜ ਬੱਚੀ ਦਾ ਮਿੱਤਰ ਕਹਿੰਦੇ ਤਗੜੇ ਚ ਫੈਲਾ ਰਿਹਾ, ਪਰ ਉਧਰ ਅਮਨਾ ਕੌਂਕੀ ਵਾਲਾ ਆਸਮੇ ਕਰਾਇਆ ਹੋਇਆ ਬਾਰਡਰ ਪਾਰ। ਹਾਂਜੀ, ਬਹੁਤ ਖੁਸ਼ੀ ਦੀ ਗੱਲ ਆ ਕਿ ਪ੍ਰਧਾਨ ਸਾਹਿਬ ਸੰਤ ਬਾਬਾ ਮੱਕਰ ਸਿੰਘ ਜੀ ਦੇ ਸਥਾਨ ਤੇ ਵੀ ਪਹੁੰਚ ਚੁੱਕਿਆ ਚੰਦ ਸਿੰਘ ਜੀ, ਧੰਨਵਾਦ ਜੀ। ਖੇਡ ਮੈਦਾਨ ਦੇ ਵਿੱਚ ਖਰਾਜੀ ਨੌਜਵਾਨ ਹੈ, ਇੱਕ ਪਿੱਥੋਂ ਵਾਲੇ ਸ਼ੀਰੇ ਦਾ ਛੋਟਾ ਵੀਰ ਹੈ ਖਰਾਜੀ, ਪਿੱਥੋਂ ਪਿੰਡ ਵਾਲਾ ਦੁਨੀਆ ਦਾ ਮਸਤ ਮੌਲਾ ਕਬੱਡੀ ਖਿਡਾਰੀ ਹੈ, ਇੱਕ ਕੌਂਕੇ ਪਿੰਡ ਵਾਲਾ ਖਰਾਜੀ ਆਸਮੇ ਕਬੱਡੀ ਪਾਈ ਹੋਈ ਹੈ। ਅਮਰਗੜ੍ਹ ਵਾਲਿਆ ਮੁਕਾਬਲਾ ਸਖਤ, ਲਿਆਕਤ ਅਲੀ ਬਿੱਲਾ ਗੱਲ ਵਾਲਾ ਦੱਸਦਾ ਕਿ ਪੁਆਇੰਟ ਕੌਂਕਿਆਂ ਦੀ ਟੀਮ ਦੇ ਇਸੀ ਵਿੱਚ ਜੁੜ ਗਿਆ। ਇਹਦੇ ਵਿੱਚ ਸਮਾਪਤ ਹੋ ਗਿਆ ਜੀ, ਕੌਂਕੇ ਕੌਂਕੇ ਜਿੱਤ ਗਿਆ ਜੀ ਇਹਦੇ ਵਿੱਚੋਂ। ਅਮਨ ਅਗਲੀ ਗੱਲ, ਸਾਡਾ ਵੱਡਾ ਵੀਰ, ਜ਼ਿੰਦਗੀ ਦਾ ਰਿਸਪੈਕਟਡ ਵੀਰ ਆ, ਬੇਨਤੀ ਆ ਕਿ ਉਹ ਅੰਦਰ ਹੀ ਬੈਠੇ ਰਹਿਣ, ਉਹਨਾਂ ਦਾ ਸੈਮੀਫਾਈਨਲ ਮੈਚ ਭੈਣੀ ਬੜਿੰਗਾਂ ਨਾਲ ਲੱਗਣਾ। ਆਹ ਵੀ ਮੈਚ ਸੈਮੀਫਾਈਨਲ ਮੈਚ ਆ, ਇਹ ਵੀ ਕੌਡੀਆਂ ਕਰ ਦੋ, ਕਹਿੰਦਾ 20 ਪੁਆਇੰਟ ਦੀਆਂ ਲੱਕੀ ਹੈ ਮੌਲਿਕ, 20 ਪੁਆਇੰਟ ਠੀਕ ਆ ਬਾਲੇ ਨੇ, ਆਪਾਂ ਕਹਿੰਦੇ ਇੱਕ ਵਧਾਉਣਾ। ਜਿੰਦਰ ਧਾਲੀਵਾਲ ਜੀ ਬਹੁਤ ਸਾਰਾ ਮਾਨ ਸਨਮਾਨ ਭੇਜਦਾ, ਦੀਪੇ ਖਹਿਰੇ ਹੋਣੀ, ਪਾਲੀ ਖਹਿਰੇ ਹੋਣੀ, ਸਾਰਿਆਂ ਦਾ ਸਤਿਕਾਰਯੋਗ ਧੰਨਵਾਦ ਕਰਦੇ ਆ। ਨਾਲ ਬਲਵੰਤ ਸਿੰਘ ਜੀ, ਮੀਤ ਪ੍ਰਧਾਨ, ਨਾਲ ਸਾਡਾ ਵੀ ਰਾਜੂ, ਇਹ ਸਤਿਕਾਰਯੋਗ ਵੀਰ ਹੈ ਹੈਪੀ ਕੈਨੇਡਾ ਜੀ, ਨਾਲ ਸੁਖਦੇਵ ਕੈਨੇਡਾ ਜੀ। ਪਿਛਲੇ ਮੈਚ ਦੇ ਵਿੱਚੋਂ ਰਾਮੇ ਦੇ ਨੰਬਰ ਰਹੇ 6 ਤੇ ਕੌਂਕਿਆਂ ਦੇ 15.5 ਪੁਆਇੰਟ ਰਹੇ। ਮੈਂ ਕਿਤੇ ਰੁਪਿੰਦਰ ਜਲਾਲ ਜੀ, ਅਸੀਂ ਤਾਂ ਫਿਕਰ ਕਰਦੇ ਸੀਗੇ ਵੀ ਅਮੋਲ ਖਾਨੇ ਰੇਡਾਂ 20 ਕਰੂਗਾ, ਪਰ ਸਾਡੇ ਗੁਰਮੇਲ ਸਿੰਘ ਹੋਣੀ ਬਿੱਲੇ ਹੋ ਕੇ ਮਾਇਆ ਤੋਂ ਗਰਾਊਂਡ ਵਿੱਚ ਪਹੁੰਚ ਚੁੱਕੇ ਆ। ਬਹੁਤ ਧੰਨਵਾਦ ਜੀ। ਹੈਲੋ, ਕੋਈ ਡੰਗਰਾਂ ਲਈ ਲੈਂਟਰ ਪਾਈ ਫਿਰਦਾ, ਕੋਈ ਡੰਗਰਾਂ ਲਈ ਲੈਂਟਰ ਪਾਈ ਫਿਰਦਾ, ਕੋਈ ਸਾਈਕਲ ਵੀ ਲਵੇ ਵਿਆਜ ਉੱਤੇ ਤੇ ਕੋਈ ਕਾਰਾਂ 'ਚ ਕੁੱਤੇ ਬਿਠਾਈ ਫਿਰਦਾ, ਕੋਈ ਰੰਗ ਬਰੰਗੀਆਂ ਪੁਸ਼ਾਕਾਂ ਪਾਉਂਦਾ, ਕੋਈ ਨੰਗਾ ਰਹਿ ਕੇ ਜ਼ਿੰਦਗੀ ਚਲਾਈ ਫਿਰਦਾ, ਕੋਈ ਕੂੜੇ ਦੇ ਢੇਰ 'ਚੋਂ ਰੋਟੀ ਲੱਭੇ, ਕੋਈ ਕੂੜੇ ਦੇ ਢੇਰ 'ਚੋਂ ਰੋਟੀ ਲੱਭੇ, ਕੋਈ ਬੱਚਿਆਂ ਨੂੰ ਬਰਗਰ ਪੀਜੇ ਖਵਾਈ ਫਿਰਦਾ, ਕਿਸੇ ਨੂੰ ਪਤਾ ਨਹੀਂ ਦੌਲਤਾਂ ਕਿੰਨੀਆਂ ਨੇ, ਕੋਈ ਦਿਹਾੜੀ ਕਰਕੇ ਡੰਗ ਟਪਾਈ ਫਿਰਦਾ। ਰਾਣਾ ਮਾਧੋ ਝੰਡੀਆ ਲੱਭਦਾ ਉਸ ਮਾਲਕ ਨੂੰ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ, ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਮੇਰੇ ਵੀਰੇ, ਉਹਦੀਆਂ ਖੇਡਾਂ ਦਾ ਕੋਈ ਪਤਾ ਨਹੀਂ। ਔਰ ਪੰਜਾਬ ਦੀ ਇਹ ਸਰਜਮੀਨ ਗੁਰੂਆਂ ਦੀ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ ਹੈ। ਹੈਲੋ, ਇਸ ਬੂਟੇ ਮੰਨਣਾ ਨੀ ਤੂੰ, ਦੇਖ ਲੈ ਬਾਹਲੇ ਖਿਡਾਰੀ ਤੇਰੇ ਕੋਲ ਆਉਣ ਫਿਰਦਾ, ਵੀ ਰੇਡਾਂ ਘਟਾ ਦੂ ਫਰੀ। ਸ਼ਾਬਾਸ਼ ਬਹੁਤ ਵਧੀਆ, ਮੈਚ ਸ਼ੁਰੂ ਕਰਾਵੇ ਕਿਰਾਂ। ਪੰਜਾਬ ਦੀ ਇਹ ਸਰਜਮੀਨ ਗੁਰੂਆਂ ਦੀ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ ਹੈ। ਔਰ ਅੱਜ ਜ਼ਿਲ੍ਹੇ ਲੁਧਿਆਣੇ ਦਾ ਦੇਹੜਕਾ ਨਗਰ ਸੰਤ ਬਾਬਾ ਮੱਘਰ ਸਿੰਘ ਜੀ, ਸੰਤ ਬਾਬਾ ਫਤਿਹ ਸਿੰਘ ਜੀ, ਦੋ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਇਸ ਨਗਰ ਤੇ ਸੰਤ ਬਾਬਾ ਅਮਰੀਕ ਸਿੰਘ ਜੀ ਜਲਾਲ ਵਾਲੇ ਸੱਚਖੰਡ ਵਾਸੀ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦਾ ਮੇਰੇ ਵੀਰੋ ਬੜਾ ਲੰਬਾ ਸਮਾਂ ਇਸ ਨਗਰ ਦੇ ਵਿੱਚ ਬਤੀਤ ਕੀਤਾ ਹੈ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਪਹਿਲੇ ਸੈਮੀਫਾਈਨਲ ਮੈਚ ਦਾ ਆਨੰਦ ਖੇਡ ਮੈਦਾਨ ਦੇ ਵਿੱਚ ਮਾਣਾਂਗੇ। ਇੱਕ ਪਾਸੇ ਸਾਫੂ ਵਾਲਾ, ਸਾਢੇ 20 ਤੇ 21 ਪੁਆਇੰਟ ਜਿਹੜੀ ਟੀਮ ਦੇ ਪਹਿਲਾਂ ਹੋਣਗੇ ਉਹ ਟੀਮ ਜੇਤੂ ਹੋਊਗੀ। ਇਹ ਪਹਿਲਾ ਸੈਮੀਫਾਈਨਲ ਹੈ ਮਾਸਟਰ ਜੀ, ਪਹਿਲਾ ਸੈਮੀਫਾਈਨਲ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਸਾਫੂ ਵਾਲੇ ਦੀ ਟੀਮ ਹੈ, ਔਰ ਦੂਜੇ ਪਾਸੇ ਮੇਰੇ ਵੀਰੋ ਮੀਨੀਆਂ ਦੀ ਟੀਮ। ਉਧਰ ਹੈਪੀ ਕੈਨੇਡਾ ਤੇ ਸੁੱਖਾ ਕੈਨੇਡਾ 365 kabaddi.com ਤੇ ਮੈਚਾਂ ਦਾ ਆਨੰਦ ਮਾਣ ਰਹੇ ਨੇ, ਉਹਨਾਂ ਦਾ ਭਾਈਆਂ ਦਾ ਧੰਨਵਾਦ। ਹਾਂਜੀ, ਰੈਫਰੀ ਸਾਹਿਬ ਆਮ ਧਿਆਨ ਨਾਲ ਸੁਣਿਓ ਵੀ ਮੈਚ ਬਹੁਤ ਵਧੀਆ ਮੈਚ ਹੋਣਿਆ ਤਿੰਨੇ, ਇਹ ਪੂਰਾ ਧਿਆਨ ਨਾਲ ਤੁਸੀਂ ਮੈਚ ਕਰਾਉਣਾ, ਤੁਹਾਡੇ ਸਿਰ ਤੇ ਬਾਜੀ ਆ ਸਾਰੀ। ਥੈਂਕ ਯੂ ਵੈਰੀ ਮਚ। ਇੱਧਰ ਸ਼ੇਰਾ ਰਾਊ ਵਾਲੀ ਆ ਪਹਿਲੀ ਕਬੱਡੀ ਮੇਰੇ ਵੀਰੋ ਮੀਨੀਆਂ ਦੀ ਟੀਮ ਵੱਲੋਂ ਪਾ ਰਿਹਾ, ਰਾਊ ਵਾਲਾ ਪਿੰਡ ਹੈ ਇਸ ਨੌਜਵਾਨ ਦਾ।
ਔਰ ਦੂਜੇ ਪਾਸੇ ਕਹਿੰਦੇ ਚਗਾਵਾਂ ਪਿੰਡ ਲਾਲੀ ਦਾ ਪਰ ਸ਼ੇਰਾ ਰਾਉ ਵਾਲੀ ਆ ਪਹਿਲੀ ਕਬੱਡੀ ਪਾ ਕੇ ਡੇਢ ਪੁਆਇੰਟ ਮੇਰੇ ਵੀਰੋ ਆਪਣੀ ਟੀਮ ਦੇ ਲਈ ਇਹ ਨੌਜਵਾਨ ਜੋੜਦਾ ਹੋਇਆ ਲੈ ਵੀ ਲੱਖਿਆ ਜਿੰਨੇ ਪੁਆਇੰਟ ਲਏਗਾ ਪਾਲੀ ਕਹਿੰਦਾ ਹਰ ਇੱਕ ਪੁਆਇੰਟ ਦਾ ਇੱਕ ਸੌ ਦੇ ਨਾਲ ਮਾਣ ਸਨਮਾਨ ਆਪਾਂ ਲੱਖੇ ਮੀਨੀਆਂ ਵਾਲੇ ਦਾ ਕਰਨਾ ਇਹ ਆ ਪਿੰਦਾ ਛੋਟਾ ਕਾਦਾ ਹੈ ਉਧਰ ਮੱਲੇ ਵਾਲਾ ਗੱਗੀ ਵੀ ਮੇਰੇ ਵੀਰੋ ਸੈੱਟ ਦੇ ਵਿੱਚ ਖੜਾ ਹੈ ਆਪਾਂ ਵੇਖੀਏ ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਜਾ ਜੁੜਿਆ ਮੁਖਤਿਆਰ ਸਿੰਘ ਘੋ ਸ਼ੇਰੇ ਦੇ ਲਈ ਇੱਕ ਸਾਹ ਦਾ ਮਾਣ ਸਨਮਾਨ ਪੁੱਜਦਾ ਕਰਦਾ ਹੈ ਦੋਨੋਂ ਟੀਮਾਂ ਦਾ ਇੱਕ ਇੱਕ ਖਿਡਾਰੀ ਸਾਡੇ ਕੋਲ ਆ ਜਾਏ ਪਲੀਜ਼ ਬਾਅਦ ਵਿੱਚ ਜਿਹੜੇ ਪੈਸੇ ਆ ਉਹ ਰੁਲ ਜਾਂਦੇ ਆ ਮੇਰੀ ਬੇਨਤੀ ਹੈ ਵੀਰੋ ਇੱਕ ਇੱਕ ਖਿਡਾਰੀ ਗਰਾਊਂਡ ਦੇ ਵਿੱਚ ਆ ਜਾਓ ਇੱਧਰ ਸਾਡੇ ਕੋਲ ਆ ਜਾਓ ਇੱਧਰ ਮੀਨੀਆਂ ਦਾ ਲੱਖਾ ਲੱਖੇ ਦਾ ਲੱਖੇ ਨਾਲ ਮੁਕਾਬਲਾ ਮੇਰੇ ਵੀਰੋ ਇੱਕ ਪਾਸੇ ਮੀਨੀਆਂ ਦਾ ਲੱਖਾ ਹੈ ਤੇ ਦੂਜੇ ਪਾਸੇ ਸਾਫੂ ਵਾਲੀਆਂ ਲੱਖਾਂ ਇੱਧਰ ਸਾਡੇ ਪ੍ਰਧਾਨ ਸਾਹਿਬ ਬਲਵੰਤ ਸਿੰਘ ਜੀ ਤੇ ਨਾਲ ਜੱਸੀ ਕੈਨੇਡਾ ਉਹਨਾਂ ਵੱਲੋਂ ਇੱਕ ਇੱਕ ਸੌ ਦਾ ਮਾਨ ਸਨਮਾਨ ਗੁਰਮੇਲ ਸਿੰਘ ਬੂਟਾ ਹੁਣ ਬੇਨਤੀ ਹੈ ਵੀ ਇਹ ਸੈਮੀਫਾਈਨਲ ਮੈਚ ਸੈਮੀਫਾਈਨਲ ਦੀਆਂ ਟੀਮਾਂ ਨੋਟ ਕਰ ਲਵੇ ਪ੍ਰੀਤਮ ਇੱਕ ਮਿੰਟ ਕਬੱਡੀ ਨਾ ਪਾਈ ਮੇਰੀ ਬੇਨਤੀ ਹੈ ਮੈਂ ਦੋ ਤਿੰਨ ਵਾਰੀ ਬੋਲਤਾ ਵੀ ਆਪਦੇ ਪੈਸੇ ਇੱਧਰ ਆ ਕੇ ਲੈ ਜਾਓ ਫਿਰ ਪੈਸੇ ਰੁਲ ਜਾਂਦੇ ਆ ਕੋਈ ਸੁਣਦਾ ਹੀ ਨਹੀਂ ਯਾਰ ਇੱਦਾਂ ਹੀ ਡੁੰਨ ਬਣੇ ਖੜੇ ਆ ਫਿਰ ਪੈਸੇ ਜਦੋਂ ਪੈਸੇ ਰੁਲ ਜਾਂਦੇ ਆ ਫਿਰ ਕਮੈਂਟਰੀ ਵਾਲਿਆਂ ਦੇ ਝੱਗੇ ਪੜੀ ਜਾਂਦੇ ਹੋ ਪੈਸੇ ਤਾਂ ਆ ਕੇ ਲੈ ਜਾਓ ਯਾਰ ਆਪਦੇ ਆਪਦੇ ਪੈਸੇ ਮੇਰਾ ਵੀਰ ਬਣ ਕੇ ਇੱਥੇ ਆ ਕੇ ਫੜੀ ਚੱਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਧਰ ਲੱਖੇ ਦਾ ਦੋ ਸੌ ਸੌ ਲੈ ਵੀ ਸੌ ਸ਼ੇਰੇ ਦਾ ਇੱਥੇ ਹੀ ਖੜ ਜਾਓ ਤੁਸੀਂ ਉੱਧਰ ਕੀ ਕਰਨਾ ਨਾ ਤੁਸੀਂ ਰੇਡ ਪਾਉਣੀ ਨਾ ਜੱਫਾ ਲਾਉਣਾ ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮੇਰੇ ਵੀਰੋ ਰਣਜੀਤ ਮੀਨੀਆਂ ਦਾ ਲੱਗਦਾ ਹੋਇਆ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਧਰ ਰੁਪਿੰਦਰ ਇੱਕ ਸੈਕਿੰਡ ਗੁਰਮੇਲ ਸਿੰਘ ਜੀ ਜਾਫੀ ਦੇ ਲਈ ਸੌ ਪੁੱਜਦਾ ਕਰਦੇ ਆ ਵੀ ਥੋੜਾ ਪਿਆਰ ਨਾਲ ਖੇਡੋ ਥੋੜਾ ਗਰਾਊਂਡ ਲੂਜ਼ ਹੈ ਜਾਫੀਆਂ ਦੇ ਹੱਕ ਚ ਗਰਾਊਂਡ ਇਹ ਹਾਂਜੀ ਸੁੱਖਾ ਬੇਨਤੀ ਹੈ ਵੀ ਥੋੜਾ ਪਿਆਰ ਨਾਲ ਫੜੋ ਸੁੱਖਾ ਜਗਰਾਓ ਤੇ ਜਗਿੰਦਰ ਅੱਚਰਵਾਲ ਵੱਲੋਂ ਪੀਤੇ ਦੇ ਲਈ ਸੌ ਸੌ ਰੁਪਏ ਦੇ ਮਾਨ ਸਨਮਾਨ ਹੋਣਗੇ ਬਾਜੂ ਸਿੰਘ ਜੀ ਦਰਾਕਾ ਸੌ ਰੁਪਈਆ ਨਾਲ ਬੋਲਾਂ ਦਾ ਮਾਣ ਕਰ ਰਹੇ ਹੈ ਪੀਤਾ ਧਾਲੀਵਾਲ ਜੀ ਇਹ ਕਿਹਦੇ ਲਈ ਹੈ ਜੀ ਮੇਰੇ ਲਈ ਮਾਣ ਕਰਦੇ ਆ ਬਹੁਤ ਬਹੁਤ ਧੰਨਵਾਦ ਹੈ ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਪਿੰਡੇ ਸਾਫੂ ਵਾਲੀਏ ਦੀ ਕਬੱਡੀ ਲੈ ਵੀ ਗੱਗੀ ਜਿੰਨੇ ਜੱਫੇ ਲੱਗਣਗੇ ਤੇਰੇ ਵੱਲੋਂ ਡਾਕਟਰ ਰਾਜਵਿੰਦਰ ਕਹਿੰਦਾ ਮੇਰੀ ਮੱਲੇ ਦੇ ਵਿੱਚ ਡਿਊਟੀ ਰਹੀ ਹੈ ਹਰ ਇੱਕ ਪੁਆਇੰਟ ਦਾ ਸੌ ਰੁਪਈਏ ਦੇ ਨਾਲ ਮਾਣ ਕੀਤਾ ਜਾਣਾ ਹੈ ਇੱਧਰ ਮੇਰੇ ਲਈ ਬਲਵੰਤ ਪ੍ਰਧਾਨ ਤੇ ਸਾਡੇ ਜਿੰਦਰ ਵੀਰ ਵੱਲੋਂ ਵੱਡੇ ਮਾਂ ਦੇ ਗੱਫੇ ਪੁੱਜੇ ਹੈ ਬਹੁਤ ਬਹੁਤ ਧੰਨਵਾਦ ਜਿਹੜੇ ਪੰਜਾਬੀ ਮਾਂ ਬੋਲੀ ਦੇ ਉਹਨਾਂ ਦਾ ਮਾਣ ਕਰ ਰਹੇ ਹੈ ਰੁਪਿੰਦਰ ਹਾਂਜੀ ਖੁਸ਼ੀ ਦੀ ਗੱਲ ਇਹ ਆ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਟੀਮਾਂ ਸੈਮੀਫਾਈਨਲ ਮੈਚ ਹਾਰਨਗੀਆਂ ਆ ਮੈਚੋਂ ਜਿਹੜੀ ਟੀਮ ਹਰੂਗੀ ਤੇ ਅਗਲੇ ਤੋਂ ਜਿਹੜੀ ਹਰੂਗੀ ਟੂਰਨਾਮੈਂਟ ਕਮੇਟੀ ਵੱਲੋਂ ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਏ ਦਾ ਇਨਾਮ ਜ਼ਰੂਰ ਦਿੱਤਾ ਜਾਵੇਗਾ ਇੱਕ ਵਾਰੀ ਤਾੜੀ ਮਾਰ ਦੇ ਪੰਜ ਹਜ਼ਾਰ ਇਹ ਬਹੁਤ ਵਧੀਆ ਫੈਸਲਾ ਟੂਰਨਾਮੈਂਟ ਪ੍ਰਬੰਧਕ ਕਮੇਟੀ ਦਾ ਲਓ ਇੱਧਰ ਤੇਜਾ ਇੱਧਰ ਲੱਖੇ ਨੂੰ ਕਹਿੰਦੇ ਸੌ ਰੁਪਇਆ ਪਾਲੀ ਵੱਲੋਂ ਪੁੱਜ ਚੁੱਕਿਆ ਤੇਜੇ ਦਾ ਲੱਗਦਾ ਹੋਇਆ ਤਕੜਾ ਜੱਫਾ ਰਾਉ ਵਾਲੀਆ ਸ਼ੇਰਾ ਉੱਧਰ ਗੁਰਮੇਲ ਸਿੰਘ ਜੀ ਮਨੀਲਾ ਇੱਧਰ ਸਾਡੇ ਪ੍ਰਧਾਨ ਸਾਹਿਬ ਬੋਟੀਜੂ ਜੀ ਉਹ ਵੀ ਮੇਰੇ ਵੀਰ ਜਾਫੀ ਦੇ ਲਈ ਇੱਕ ਸੌ ਦਾ ਮਾਨ ਸਨਮਾਨ ਪੁੱਜਦਾ ਕਰਦੇ ਆ ਬਹੁਤ ਬਹੁਤ ਧੰਨਵਾਦ ਜੇ ਪੀਤੋ ਜੱਫਾ ਲਾਉਂਦਾ ਜਗਿੰਦਰ ਅੱਚਰਵਾਲ ਦੇ ਸੁੱਖਾ ਜਗਰਾਮ ਵੱਲੋਂ ਪੰਜ ਸੌ ਰੁਪਇਆ ਦਿੱਤਾ ਜਾਣਾ ਜੀ ਇੱਧਰ ਖੇਡ ਮੈਦਾਨ ਵਿੱਚ ਰਾਉ ਵਾਲੀਆ ਸ਼ੇਰਾ ਕਬੱਡੀ ਪਾ ਰਿਹਾ ਉੱਧਰ ਦੇਖੀਏ ਪੁਆਇੰਟ ਸ਼ੇਰੇ ਰਾਉ ਵਾਲੀਏ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਸਟੇਜ ਤੋਂ ਦੂਜਾ ਸੈਮੀਫਾਈਨਲ ਵੀ ਬੋਲ ਦਿਓ ਜੀ ਮਿਹਰਬਾਨੀ ਹੋਵੇਗੀ ਇੱਧਰ ਗੁਰਮੇਲ ਸਿੰਘ ਜੀ ਮਨੀਲਾ ਮੱਲੇ ਵਾਲੇ ਇੱਕ ਸੌ ਦਾ ਮਾਨ ਸਨਮਾਨ ਰਾਉ ਵਾਲੀਏ ਸ਼ੇਰੇ ਦੇ ਲਈ ਪੁੱਜਦਾ ਕਰਦੇ ਹੈ ਹੈਲੋ ਰੁਪਿੰਦਰ ਹਾਂਜੀ ਦੂਜੀਆਂ ਟੀਮਾਂ ਬਣਾ ਲਓ ਭੈਣੀ ਬਡਿੰਗਾਂ ਤੇ ਕੌਂਕੇ ਕਲਾਂ ਕੌਂਕੇ ਕਲਾਂ ਤੇ ਭੈਣੀ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆਉਣ ਦੂਜੇ ਸੈਮੀਫਾਈਨਲ ਦੇ ਲਈ ਇੱਧਰ ਪੀਤੋ ਮੀਨੀਆਂ ਵਾਲਾ ਮੇਰੇ ਵੀਰੋ ਸੁੱਖਾ ਜਗਰਾਓ ਵਾਲਾ ਜੋਗਿੰਦਰ ਅੱਚਰਵਾਲੀਆ ਮੇਰੇ ਪੰਜ ਸੌ ਪੁੱਜਦਾ ਕਰਦਾ ਇੱਧਰ ਜੱਸੀ ਕੈਨੇਡਾ ਵੱਲੋਂ ਇੱਕ ਸੌ ਤੇ ਨਾਲ ਸਾਡੇ ਹਰਪ੍ਰੀਤ ਕੈਨੇਡਾ ਸੁੱਖਾ ਕੈਨੇਡਾ ਤੇ ਮਨਜਿੰਦਰ ਕੈਨੇਡਾ ਤਿੰਨ ਸੌ ਅੱਠ ਸੌ ਇੱਕ ਜੱਫੇ ਦਾ ਪੀਤੋ ਮੀਨੀਆਂ ਦੇ ਲਈ ਲੱਖੇ ਨੂੰ ਇੱਕ ਸੌ ਪਾਲੀ ਵੀਰ ਵੱਲੋਂ ਆਇਆ ਬਹੁਤ ਬਹੁਤ ਧੰਨਵਾਦ ਹੈ ਮਾਇਆ ਦੇ ਗੱਫੇ ਬੋਲਣੇ ਵੀ ਜ਼ਰੂਰੀ ਹੈ ਲੈ ਵੀ ਗੱਗੀ ਜੇ ਜੱਫਾ ਲਾਏਗਾ ਡਾਕਟਰ ਕੁਲਵਿੰਦਰ ਵੱਲੋਂ ਇੱਕ ਸੌ ਦਿੱਤਾ ਜਾਣਾ ਇੱਧਰ ਕਹਿੰਦੇ ਗੁਰਮੇਲ ਮਨੀਲਾ ਵੱਲੋਂ ਗੱਗੀ ਨੂੰ ਪੰਜ ਸੌ ਦਿੱਤਾ ਜਾਣਾ ਜੇ ਜੱਫਾ ਲੱਗੂਗਾ ਮੇਰੇ ਵੀਰੋ ਇੱਧਰ ਬਲਜਿੰਦਰ ਨਾਰਵੇ ਵੱਲੋਂ ਕਹਿੰਦੇ ਲੱਖੇ ਮੀਨੀਆਂ ਨੂੰ ਇੱਕ ਸੌ ਤੇ ਉੱਧਰ ਪੰਜ ਸੌ ਗੱਗੀ ਦੇ ਲਈ ਮੇਰੇ ਵੀਰੋ ਗੁਰਮੇਲ ਮਨੀਲਾ ਹੋਣਾ ਵੱਲੋਂ ਮਨੀਲਾ ਦੇ ਵਿੱਚ ਵੀ ਜਿਹੜੇ ਸਾਡੇ ਵੀਰ ਕਬੱਡੀ ਨੂੰ ਬੜਾ ਪਿਆਰ ਕਰਦੇ ਆ ਕਬੱਡੀ 365.com ਦੇ ਨਾਲ ਜੁੜਦੇ ਆ ਇੱਕ ਵੱਡੀ ਗੱਲ ਇਹ ਹੈ ਵੀ ਸਾਰੀ ਦੁਨੀਆਂ ਦੇ ਵਿੱਚ ਤਾਂ ਜੁੜਨਾ ਹੀ ਜੁੜਨਾ ਹੈ
ਪਾਕਿਸਤਾਨ ਦੇ ਵਿੱਚ ਸਭ ਤੋਂ ਵੱਧ ਲਾਈਵ ਜਿਹੜਾ ਕਬੱਡੀ 365 ਤੇ ਦੇਖਿਆ ਜਾਂਦਾ ਹੈ। 100 ਰੁਪਇਆ ਗੱਗੀ ਦੇ ਲਈ, ਪਾਲੀ ਮੱਲੇ ਵੱਲੋਂ ਤੇ ਗੁਰਮੇਲ ਸਿੰਘ ਵੱਲੋਂ ਮਨੀਲਾ ਵਾਲੇ ਵੱਲੋਂ 500। ਉਧਰ ਬਲਜਿੰਦਰ ਸਿੰਘ ਸਰਪੰਚ ਮੇਰੇ ਵੀਰੋ ਨਾਰਵੇ ਦੇ ਵਿੱਚ ਬੈਠੇ ਸਾਡੇ ਵੀਰ ਆਨੰਦ ਮਾਣ ਰਹੇ ਆ ਕਬੱਡੀ 365.com ਦੇ ਜ਼ਰੀਏ। ਨਾਰਵੇ ਦਾ ਓਸਲੋ ਬੜਾ ਮਸ਼ਹੂਰ ਹੈ, ਓਸਲੋ ਦੇ ਵਿੱਚ ਬੈਠਾ ਸਾਡਾ ਵੀਰ ਸਰਪੰਚ ਆਨੰਦ ਮਾਣਦਾ ਹੈ। ਔਰ ਇੱਧਰ ਕਹਿੰਦੇ ਰਣਜੀਤ, ਉਧਰ ਨੌਜਵਾਨ ਪ੍ਰੀਤਮ ਪੁਰਾਣੇ ਵਾਲੀ ਆ ਡੱਕਿਆ ਗਿਆ ਮੇਰੇ ਵੀਰੋ। ਮੁਕਾਬਲਾ ਦੋਨੋਂ ਖਿਡਾਰੀਆਂ ਦੇ ਦਰਮਿਆਨ ਹੈ, ਮੁਕਾਬਲਾ ਦੋਨੋਂ ਖਿਡਾਰੀਆਂ ਦੇ ਦਰਮਿਆਨ ਹੈ, ਬੱਲੇ ਬੱਲੇ ਹੋਈ ਪਈ ਹੈ। ਔਰ ਬਲਜਿੰਦਰ ਸਰਪੰਚ ਵੱਲੋਂ ਕਹਿੰਦੇ 100 ਇਸ ਯਾਫੀ ਦੇ ਲਈ ਹੈ, ਨਾਰਵੇ ਵਾਲਾ ਬਲਜਿੰਦਰ ਸਰਪੰਚ। ਇੱਧਰ ਗੁਰਮੇਲ ਸਿੰਘ ਜੀ ਮਨੀਲਾ ਤੇ ਇੱਧਰ ਜੱਸੀ ਕੈਨੇਡਾ ਵੱਲੋਂ 100 ਇਹਨਾਂ ਕਬੱਡੀ ਦੇ ਖਿਡਾਰੀਆਂ ਦਾ ਕੀਤਾ ਜਾ ਰਿਹਾ ਮਾਨ ਸਨਮਾਨ। ਮੈਂ ਵੀ ਮਿੱਤਰਾ ਜੇ ਨਾ ਆਉਂਦੇ ਮੈਂ ਤਾਂ ਰੁਲ ਜਾਣੇ ਸੀ ਪੈਸੇ। ਸੋਰੀ ਹੈ ਯਾਰ, ਤੁਹਾਨੂੰ ਥੋੜ੍ਹਾ ਉੱਚੀ ਬੋਲਿਆ ਗਿਆ, ਕਿਉਂਕਿ ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਪਰ ਗੁੱਸਾ ਆ ਜਾਂਦਾ ਜਦੋਂ ਤੁਸੀਂ ਕਿਸੇ ਦੀ ਗੱਲ ਨਹੀਂ ਸੁਣਦੇ ਕਬੱਡੀ ਵਾਲਿਓ। ਲੋ ਖੇਡ ਮੈਦਾਨ ਦੇ ਵਿੱਚ ਵੇਖੀਏ, ਲੱਖਾਂ ਨੌਜਵਾਨ ਸਾਥੀ ਆ। ਮਨਜੀਤ ਸਰਪੰਚ ਨਾਰਵੇ, ਤੁਹਾਨੂੰ ਦੇਖਣ ਲਈ ਟਾਪੂ ਨੂੰ ਬਾਬਾ ਸ਼ੌਂਕੀ ਉਹਨੇ ਸਪੈਸ਼ਲ ਨਾਮ ਦੇਣਾ, ਤੂੰ ਲਾਉਂਦਾਗਾ ਨਾ ਨਹੀਂ। ਬਲਜਿੰਦਰ ਸਰਪੰਚ ਨਾਰਵੇ ਇਹਨਾਂ ਬੋਲਾਂ ਦਾ ਮਾਣ ਕਰ ਰਹੇ ਆ ਸਾਡੇ ਵੀਰ, ਬਹੁਤ ਬਹੁਤ ਧੰਨਵਾਦ। ਇੱਧਰ 2 ਨੰਬਰ ਤੋਂ ਤੇਜਾ ਮੇਰੇ ਵੀਰੋ, ਪਰ ਬਿੱਲਾ ਗਾਲਬ ਦਾ ਪ੍ਰਸਿੱਧ ਹੈ ਰੈਫਰੀ ਦੀਆਂ ਸੇਵਾਵਾਂ ਦੇ ਵਿੱਚ ਮੇਰੇ ਵੀਰੋ। ਲੈ ਵੀ ਬਿੱਲਿਆ, ਆਪਣੇ ਤੇ ਇਹੀ ਵਰਲਡ ਕੱਪ ਆ, ਨੌਜਵਾਨਾਂ ਹੌਸਲਾ ਨਹੀਂ ਹਾਰਨਾ। ਤੂੰ ਸਟਾਰ ਹੈ, ਤੂੰ ਵਧੀਆ ਰੈਫਰੀ ਆ ਪੰਜਾਬ ਦਾ, ਵੈਸੇ ਸਾਰੇ ਰੈਫਰੀ ਵਧੀਆ, ਪਰ ਦੇਵ ਦੀ ਤੇ ਬਿੱਲੇ ਦੀ ਜੋੜੀ ਜਿਹੜੀ ਕਹਿੰਦੇ ਪੰਜਾਬ ਦੇ ਟੂਰਨਾਮੈਂਟਾਂ ਤੇ ਪ੍ਰਸਿੱਧ ਹੈ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਇਹ ਆ ਨੌਜਵਾਨ ਲੱਖਾਂ ਮੀਨੀਆਂ ਵਾਲਾ। ਉਧਰ ਪਈ ਹੋਈ ਕਬੱਡੀ, ਮੁਕਾਬਲਾ ਦੋਨੋਂ ਖਿਡਾਰੀਆਂ ਦੇ ਦਰਮਿਆਨ ਮੇਰੇ ਵੀਰੋ, ਵਾਹ ਹੋਈ ਨੌਜਵਾਨ। ਬਲਜਿੰਦਰ ਸਰਪੰਚ ਨਾਰਵੇ ਤੇ ਪਾਲੀ ਵੱਲੋਂ ਲੱਖੇ ਨੂੰ 100। ਇੱਧਰ ਸਾਡਾ ਬੱਬੂ ਸਰਪੰਚ ਕਹਿੰਦੇ 100 ਦਾ ਮਾਨ ਸਨਮਾਨ ਲੱਖੇ ਦੇ ਲਈ ਪੁੱਜਦਾ ਕਰਦਾ, ਕਿ ਰੱਬ ਵੱਲੋਂ ਬਖਸ਼ੀ ਹੋਈ ਤਾਤ ਹੁੰਦੀ ਹੈ, ਮਿਹਨਤਾਂ ਨਾਲ ਮਿਲਦੀ ਸਗਾਤ ਹੁੰਦੀ ਹੈ, ਜ਼ੋਰ ਤਾਂ ਹਰੇਕ ਪੂਰਾ ਲਾਉਂਦਾ ਯੋਧਿਆ, ਪਰ ਔਖਾ ਮਿਲੇ ਰੁਤਬਾ ਨਿਰਾਲੀ ਸ਼ਾਨ ਦਾ, ਪੁੱਤ ਜਿੰਨਾ ਮਾਮਾ ਦੇ ਕਬੱਡੀ ਖੇਡਦੇ, ਨਾ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਉਧਰ ਗੋਪੀ ਮਾਸਟਰ ਡਾਕਟਰ ਮੋਲਕ ਬੂਟਾ ਧਾਲੀਵਾਲ ਤੇ ਮਿੰਟਾ ਸਿੱਧੂ ਤੇ ਬੇਅੰਤ ਸਿੰਘ ਡਰਾਈਵਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਇਹ ਪੁਆਇੰਟ ਲਿਖਣ ਦੀ ਸੇਵਾ ਨਿਭਾਈ ਹੈ। ਸੁੱਖਾ ਜਗਰਾਓਂ ਵਾਲਾ ਸਾਡਾ ਵੀਰ ਇਹਨਾਂ ਬੋਲਾਂ ਦਾ ਮਾਣ ਕਰ ਰਿਹਾ ਸੁੱਖਾ ਜਗਰਾਓਂ, ਕਹਿੰਦੇ ਬੀਤ ਨੇ ਗੱਲ ਕੀਤੀ ਕਿ ਤੂੰ ਸ਼ਹਿਰ ਜਗਰਾਵਾਂ ਉੱਤੇ ਕਹਿਰ ਸੁੱਟਿਆ, ਮੌਜਾਂ ਲੁੱਟਦਾ ਸੀ ਕੌਂਕਿਆਂ 'ਚ ਬੀਤ ਲੁੱਟਿਆ। ਉੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਨੌਜਵਾਨ ਪ੍ਰੀਤਮ ਪੁਰਾਣੇ ਵਾਲੇ ਪਿੰਡ ਦਾ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ, ਪੁਰਾਣੇ ਵਾਲੇ ਪਿੰਡ ਦਾ ਪ੍ਰੀਤਮ ਸਿੰਘ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਧਰ ਪਈ ਹੋਈ ਕਬੱਡੀ ਤੇ ਗੱਗੀ ਮੱਲੇ ਦਾ ਕਹਿੰਦੇ ਜੱਫਾ, ਆਓ ਫੜ ਲਈ ਬਾਂਹ, ਵੱਜ ਗਈ ਕੈਂਚੀ। ਲਓ ਪੁਆਇੰਟ ਗੱਗੀ ਮੱਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਟਰਾਂਟੋ ਵਾਲੇ ਸਾਰੇ ਵੀਰ ਇਹ 200 ਰੁਪਇਆ ਗੱਗੀ ਦੇ ਲਈ ਪੁੱਜਦਾ ਕਰਦੇ ਆ ਟਰਾਂਟੋ ਵਾਲੇ ਸਾਰੇ ਵੀਰ। ਗੇਲਾ ਮੱਲਾ ਤੇ ਪਾਲੀ ਮੱਲਾ ਤੇ ਰਾਜੂ ਪ੍ਰਧਾਨ ਇਹ 300 ਰੁਪਇਆ ਗੱਗੀ ਦੇ ਲਈ ਪੁੱਜ ਚੁੱਕਿਆ। ਗੱਗੀ ਦੀ ਖੇਡ ਵਧੀਆ ਲੱਗਦੀ, ਤਾੜੀ ਜ਼ਰੂਰ ਮਾਰ ਕੇ ਦੱਸਿਓ, ਤੁਹਾਡੇ ਇਲਾਕੇ ਦਾ ਸਟਾਰ ਹੈ ਗੱਗੀ, ਇਹ ਗੱਗੀ ਦੇ ਫੈਨ ਨੇ ਮੇਰੇ ਵੀਰੋ। ਲਓ ਨੌਜਵਾਨ ਲੱਖਾਂ ਮੀਨੀਆਂ ਵਾਲਾ, ਲੱਖਾਂ ਮੀਨੀਆਂ ਦਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਦੂਜੇ ਸੈਮੀਫਾਈਨਲ ਦੀਆਂ ਟੀਮਾਂ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ, ਦੂਜੇ ਸੈਮੀਫਾਈਨਲ ਦੀਆਂ ਟੀਮਾਂ। ਇੱਧਰ ਲੱਖੇ ਦਾ ਲੱਖੇ ਨਾਲ ਮੁਕਾਬਲਾ ਪੈ ਗਿਆ ਮੇਰੇ ਵੀਰੋ, ਦੋਨੋਂ ਖਿਡਾਰੀਆਂ ਦਾ ਪੂਰਾ ਲੱਗਿਆ ਪਿਆ ਜੋ। ਉਧਰ ਬਲਜਿੰਦਰ ਸਰਪੰਚ ਉਹਨਾਂ ਵੱਲੋਂ ਵੀ 100 ਹੈ, ਚੰਦ ਪ੍ਰਧਾਨ ਜੀ 100 ਤੇ ਨਾਲ ਸਾਡੇ ਰਾਜੂ ਪ੍ਰਧਾਨ ਜੀ ਇਹ ਵੀ 100 ਮੇਰੇ ਵੀਰੋ ਲੱਖੇ ਦੇ ਲਈ ਪੁੱਜਦਾ ਕਰਦੇ ਹੈ। ਜੱਸੀ ਕੈਨੇਡਾ ਇਹ ਵੀ 100 ਤੇ ਨਾਲ ਪਿਆਰਾ ਸਿੰਘ ਜੀ ਦਿੱਲੀ ਵਾਲੇ ਇਹ ਵੀ 100, ਇਹ 400 ਰੁਪਇਆ ਜਿਹੜਾ ਫੜ ਲਿਓ ਜੀ, ਇਹ ਨੌਜਵਾਨ ਮੀਨੀਆਂ ਵਾਲੇ ਲੱਖੇ ਦਾ। ਇੱਧਰ ਕਬੱਡੀ ਨੌਜਵਾਨ ਪਿੰਦੇ ਦੀ, ਉਧਰ ਜੱਫਾ ਖੇਡ ਮੈਦਾਨ ਦੇ ਵਿੱਚ ਪੀਤੋ ਦਾ। ਸਰਪੰਚ ਕਹਿੰਦੇ ਓਸਲੋ ਦੇ ਵਿੱਚ ਬਲਜਿੰਦਰ ਬੈਠਾ ਆਨੰਦ ਮਾਣਦਾ ਇਹਨਾਂ ਮੈਚਾਂ ਦਾ, ਓਸਲੋ ਨਾਰਵੇ ਦਾ ਪ੍ਰਸਿੱਧ ਸ਼ਹਿਰ ਹੈ। ਔਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਨੌਜਵਾਨ ਗੱਭਰੂ ਸ਼ੇਰਾ ਰਾਓ ਵਾਲੀ ਆ। ਲੈ ਵੀ ਮਿੱਤਰਾ, ਟਬਲ ਵੀ ਨਹੀਂ, ਸੈੱਟ ਨਹੀਂ ਤੋੜਨਾ ਕਿਉਂਕਿ ਇਹ ਫਾਊਲ ਹੈ, ਸੈੱਟ ਨਹੀਂ ਤੋੜ ਸਕਦੇ ਆਪਾਂ 3 ਸੈਕਿੰਡ ਤੋਂ ਵੱਧ, ਤੇ ਪੁਆਇੰਟ ਜਿਹੜਾ ਜੁੜਿਆ ਰਾਓ ਵਾਲੀ ਸ਼ੇਰੇ ਦੇ ਹਿੱਸੇ ਜਾ ਜੁੜਿਆ ਪੁਆਇੰਟ ਰੇਡਰ ਦਾ। ਉਧਰ ਦੂਜੇ ਸੈਮੀਫਾਈਨਲ ਦੀਆਂ ਟੀਮਾਂ ਭੈਣੀ ਵੜਿੰਗ ਤੇ ਕੌਂਕਿਆਂ ਦੀਆਂ ਟੀਮਾਂ ਹਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈਆਂ,
ਮੇਰੀ ਬੇਨਤੀ ਆ ਭੈਣੀ ਵੜਿੰਗ ਤੇ ਕਿਉਂਕਿ 7:30 ਦਾ ਸਮਾਂ ਜਿਹੜਾ ਹੋ ਚੁੱਕਾ ਹੈ। ਕਿਰਪਾਲ ਸਿੰਘ ਜੀ ਯੂਐਸਏ ਵਾਲੇ ਉਹ ਵੀ ਕਬੱਡੀ ਦੇ ਖਿਡਾਰੀਆਂ ਦਾ ਮਾਣ ਕਰਨ ਦੇ ਲਈ ਮੇਰੇ ਵੀਰੋ ਗਰਾਊਂਡ ਦੇ ਵਿੱਚ ਪੁੱਜੇ ਹੋਏ ਆ। ਉਧਰ ਕੋਠੇ ਤੇ ਚੜ ਕੇ ਕਬੱਡੀ ਦਾ ਮਾਣ ਵਧਾ ਰਹੇ ਆ, ਕਬੱਡੀ ਦੇ ਖਿਡਾਰੀਆਂ ਦਾ ਮਾਣ ਵਧਾ ਰਹੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸੇ ਤਰ੍ਹਾਂ ਕਬੱਡੀ ਨੂੰ ਪਿਆਰ ਕਰਦੇ ਰਹੋ, ਪੰਜਾਬੀ ਹੋ। ਹੈਲੋ ਕਿਰਪਾਲ ਸਿੰਘ ਜੀ ਕਹੋਗੇ ਯੂਐਸਏ ਭੈਣੀ ਬੜਿੰਗਾ, ਕਿਰਪਾਲ ਸਿੰਘ ਜੀ ਯੂਐਸਏ ਨਾਲ ਬੋਲਾਂ ਦਾ ਮਾਣ ਕਰਦੇ ਆ। ਕੌਣ ਜਿੱਤਿਆ ਜੀ ਦੱਸਿਓ ਜਰਾ। ਮੀਨੀਆਂ ਦੀ ਟੀਮ ਜੇਤੂ ਹੈ ਜੀ, ਨੋਟ ਕਰੋ ਜੀ, ਮੀਨੀਆਂ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ। ਹੈਲੋ ਓ ਵਾਹ ਵਾਹ, ਮਨਜੀਤ ਦਾ ਡਾਬੂ ਲਾਵਾ ਰੇ ਉਧਰ ਲਾਵਾ ਬਈ, ਸ਼ਾਬਾਸ਼। ਮੀਨੀਆਂ ਵੀ ਫਾਈਨਲ ਮੈਚ ਪਹੁੰਚ ਚੁੱਕੀ ਆ, ਮੀਨੀਆਂ ਵਧਾਈ ਦੇ ਪਾਤਰ ਆ, ਅੱਜ ਦੇ ਫਾਈਨਲ ਮੈਚ ਲਈ ਪ੍ਰਵੇਸ਼ ਕੀਤਾ ਮੀਨੀਆਂ ਨੇ। ਜਿਹੜੇ ਸਾਫੂਵਾਲ ਦੀ ਟੀਮ ਆ ਉਹ ਵੀ ਬਈ ਸਟੇਜ ਤੇ ਸਾਡੇ ਖਜ਼ਾਨਚੀ ਸਾਹਿਬ ਨੂੰ ਮਿਲ ਕੇ ਫੇਰ ਜਾਇਓ, ਤੁਹਾਨੂੰ ਵੀ ਵਿਸ਼ੇਸ਼ ਇਨਾਮ ਦਿੱਤਾ ਜਾਵੇਗਾ। ਤੁਸੀਂ ਬਹੁਤ ਵਧੀਆ ਗੇਮ ਦਿਖਾਈ ਆ। ਮੈਂ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਜ਼ਿੰਮੇਵਾਰ ਵਿਅਕਤੀਆਂ ਨੂੰ ਬੇਨਤੀ ਆ ਵੀ ਸਾਫੂਵਾਲ ਦੀ ਟੀਮ ਨੂੰ ਵੀ ਜ਼ਰੂਰ ਇਨਾਮ ਤਕਸੀਮ ਕਰਿਓ। ਭੈਣੀ ਵੜਿੰਗ ਤੇ ਕੌਕੇ ਕਲਾ ਦੋਨੋਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਭੈਣੀ ਵੜਿੰਗ ਤੇ ਕੌਕੇ ਕਲਾ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਤੇ ਆਪਾਂ ਗਰਾਊਂਡ ਦੇ ਵਿੱਚ ਪੁੱਜ ਜਾਈਏ, ਕਿਉਂਕਿ ਜਦੋਂ ਗਰਾਊਂਡ ਖਾਲੀ ਹੋ ਜਾਂਦਾ ਆਹ ਦਰਸ਼ਕ ਜਿਹੜੇ ਠੰਡ ਦੇ ਵਿੱਚ ਬੈਠੇ ਨੇ ਇਹਨਾਂ ਦਾ ਵੀ ਲਿੰਕ ਟੁੱਟ ਜਾਂਦਾ। ਤੇ ਜਿਹੜੇ ਕਬੱਡੀ 365.com ਤੇ ਜੁੜ ਕੇ ਦੇਖੋ ਮੇਰੇ ਵੀਰੋ, ਬਹੁਤ ਔਖਾ ਵਿਦੇਸ਼ਾਂ ਦੀ ਧਰਤੀ ਤੇ ਸਮਾਂ ਕੱਢਣਾ। ਕਿਉਂਕਿ ਕਲਾ ਆਈ ਨੀ ਹਾਲੇ ਟੀਮ, ਭੈਣੀ ਬੜਿੰਗਾ ਤੇ ਕਿਉਂਕਿ ਕਲਾ ਜਿੰਨਾ ਤੁਸੀਂ ਲੇਟ ਆਓਗੇ ਉਹਨਾਂ ਟਾਈਮ ਤੁਹਾਡਾ ਹੀ ਵਧਣਾ, ਇਹ ਦੇਖ ਲਿਓ। ਹੈਲੋ ਸਾਫੂਵਾਲ ਦੀ ਟੀਮ ਨੂੰ ਇਨਾਮ ਦੇਣੇ ਨੇ, ਸਰਪੰਚ ਸਾਹਿਬ ਪ੍ਰਧਾਨ ਸਾਹਿਬ ਸਾਰਿਆਂ ਨੂੰ ਬੇਨਤੀ ਹੈ। ਕਿਉਂਕਿ ਤੇ ਭੈਣੀ ਇਹ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ, ਕਿਉਂਕਿ ਕਲਾਂ ਤੇ ਭੈਣੀ। ਹੈਲੋ ਪਾਲੀ, ਹਾਂਜੀ ਸਰਪੰਚ ਸਾਹਿਬ, ਪਾਲੀ ਸਾਰੇ ਆ ਗਏ, ਰਾਜੂ ਇਨਾਮ ਦੇ ਦੋ ਯਾਰ ਉੱਪਰ ਆ ਕੇ ਸਾਫੂ ਰਾਜੂ ਪ੍ਰਧਾਨ ਜੀ ਤੇ ਪਲਜਿੰਦਰ ਸਰਪੰਚ ਉਸ ਲੋ ਸਰਪੰਚ ਤੂੰ ਰਾਜਵੀਰ ਸਿੰਘ ਜੀ ਰਾਜਾ ਸਾਰੇ ਆ ਜਾਓ ਉੱਪਰ ਬਈ, ਟੀਮ ਨੀ ਆ ਰਹੀ ਵੀ ਟੀਮ, ਕਿਉਂਕਿ ਤੇ ਭੈਣੀ ਦੀਆਂ ਟੀਮਾਂ ਨੂੰ ਮੈਂ 15 ਕਵਾਜਾਂ ਮਾਰ ਦਿੱਤੀਆਂ, ਮੇਰੀ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਆ ਜਾਣ। ਕਿਉਂਕਿ ਤੇ ਭੈਣੀ, ਕਿਉਂਕਿ ਤੇ ਭੈਣੀ, ਉਹ ਜਿੰਨਾ ਤੂੰ ਲੇਟ ਹੁੰਦੇ ਫਿਰ ਦਰਸ਼ਕ ਹੁੰਦੇ ਸਾਡਾ ਗਲਤ ਮਤਲਬ ਕੱਢ ਲੈਂਦੇ, ਪਤਾ ਨੀ ਕੀ ਕਰਦੇ ਆ ਇਹ। ਆਜੋ ਜੀ, ਕਬੱਡੀ ਵਾਲਿਓ, ਇੱਧਰ ਕਿਉਂਕਿਆਂ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ। ਕਿਉਂਕਿ ਤੇ ਭੈਣੀ ਵੜਿੰਗ ਦੋਨੋਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਭੈਣੀ ਵਾਲਿਓ ਆ ਜਾਓ ਵੀਰ, ਹੁਣ ਤੁਸੀਂ ਤਾਂ 22 ਵੀ ਲੈ ਚੁੱਕੇ ਹੋ, ਇੱਕ ਮੈਚ ਘੱਟ ਖੇਡਿਆ, ਆ ਜਾਓ ਹੁਣ। ਮੇਰੀ ਬੇਨਤੀ ਹੈ ਭੈਣੀ ਵੜਿੰਗ ਦੀ ਟੀਮ ਨੂੰ ਵੀ ਉਹ ਗਰਾਊਂਡ ਦੇ ਵਿੱਚ ਪਹੁੰਚ ਜਾਏ ਭੈਣੀ ਵੜਿੰਗ। ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡਾ ਸਾਰਾ ਚੱਕਰ ਸਾਊਂਡ ਤੇ ਹੀ ਹੁੰਦਾ ਹੈ, ਬਹੁਤ ਬਹੁਤ ਧੰਨਵਾਦ ਆ ਸਾਊਂਡ ਵਾਲੇ ਦਾ। ਮੇਰੀ ਬੇਨਤੀ ਭੈਣੀ ਵੜਿੰਗ ਦੀ ਟੀਮ ਨੂੰ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪਹੁੰਚ ਜਾਏ ਭੈਣੀ ਵੜਿੰਗ ਦੀ ਟੀਮ। ਭੈਣੀ ਵੜਿੰਗ ਦਾ ਦੂਜਾ ਸੈਮੀਫਾਈਨਲ ਮੈਚ ਜਿਹੜਾ ਉਹ ਗਰਾਊਂਡ ਦੇ ਵਿੱਚ ਖੇਡਿਆ ਜਾਣਾ। ਭੈਣੀ ਵੜਿੰਗ ਦੀ ਟੀਮ ਵੀ ਆ ਰਹੀ ਹੈ ਮੇਰਾ ਖਿਆਲ ਹੈ ਭੱਜੀ। ਇਸੇ ਤਰ੍ਹਾਂ 13 ਤੇ 14 ਤਰੀਕ ਕੰਡਿਆਲ ਦੇ ਕਬੱਡੀ ਟੂਰਨਾਮੈਂਟ ਦੀ ਹੋਣੀ ਹੈ, ਕੰਡਿਆਲ ਦੇ ਟੂਰਨਾਮੈਂਟ ਦੀ ਜਿਹੜੀ 13 ਤੇ 14 ਤਰੀਕ ਹੋਣੀ ਹੈ ਮੇਰੇ ਵੀਰੋ, ਆਪ ਸਭ ਨੂੰ ਸੱਦਾ ਹੈ। 23 ਤਰੀਕ ਨੂੰ ਰਾਏਕੋਟ ਦੇ ਵਿੱਚ ਕਹਿੰਦੇ ਫੋਰਡ ਟਰੈਕਟਰ ਹੋਣਗੇ,
ਤੇ 30 ਤਰੀਕ ਨੂੰ ਮਾਨਸਾ ਦੇ ਲਾਗੇ ਕੋਟੜਾ ਕਲਾਂ ਦੇ ਵਿੱਚ ਲੰਡੀਆਂ ਜੀਪਾਂ ਹੋਣਗੀਆਂ। ਹੈਲੋ ਰੁਪਿੰਦਰ, ਰੁਪਿੰਦਰ ਜੀ ਜਿੰਨੀਆਂ ਟੀਮਾਂ ਲੇਟ ਹੁੰਦੀਆਂ ਨੇ ਉਹਨਾਂ ਟਾਈਮ ਇਹਨਾਂ ਨੂੰ ਵੱਧ ਦੇਣਾ ਜੀ। 27 ਤੇ 28 ਤਰੀਕ ਜਗਰਾਓਂ ਪਸ਼ੂ ਮੰਡੀ ਦੇ ਵਿੱਚ ਮੈਚ ਹੋਣਗੇ। ਕਬੱਡੀ ਦੇ ਖਿਡਾਰੀਆਂ ਨੂੰ ਬੇਨਤੀ ਆ ਭੈਣੀ ਵੜਿੰਗ ਦੀ ਟੀਮ ਨੂੰ। ਹੈਲੋ ਰੁਪਿੰਦਰ, ਰੁਪਿੰਦਰ ਹਾਂਜੀ ਹਾਂਜੀ ਨੋਟ ਕਰ ਲਓ, ਜਿੰਨੀਆਂ ਟੀਮਾਂ ਲੇਟ ਹੁੰਦੀਆਂ ਅੰਪਾਇਰ ਸਾਹਿਬ ਮਨਜੀਤ ਜਿੰਨਾ ਲੇਟ ਹੁੰਦੀਆਂ ਉਹਨੀਆਂ ਰੇਡਾਂ ਹੁਣ ਵਧਾਉਣੀਆਂ ਮੈਂ 25 ਕਰ ਦਿਓ ਫਿਰ ਜੇ ਕਰ ਦਿਓ ਤਾਂ। ਇਹ ਸਮੁੰਦਾ ਸਿੰਘ ਜੀ ਤੇ ਜਗਸੀਰ ਸਿੰਘ ਜੀ ਸ਼ੀਰਾ ਤੇ ਮਾਸਟਰ ਬਲਵੰਤ ਸਿੰਘ ਜੀ ਸੋਰੀ ਮਾਸਟਰ ਬਹਾਦਰ ਸਿੰਘ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਕਿ ਆਪਣੀਆਂ ਸੇਵਾਵਾਂ ਸਟੇਜ ਤੋਂ ਦੇ ਰਹੇ ਹੈ, ਸਾਰਿਆਂ ਦਾ ਧੰਨਵਾਦ। ਆਓ ਇੱਕ ਪਾਸੇ ਟੀਮ ਹੋਵੇਗੀ ਮੇਰੇ ਵੀਰੋ ਭੈਣੀ ਵੜਿੰਗ ਦੀ ਔਰ ਦੂਜੇ ਪਾਸੇ ਟੀਮ ਹੋਵੇਗੀ ਕੌਂਕੇ ਕਲਾਂ ਦੀ। ਆ ਵੀਰਾਂ ਨੇ ਮੇਰਿਆਂ ਨੇ ਇੱਕ ਡਿਮਾਂਡ ਕੀਤੀ ਸੀ ਬਾਈ ਚਿੱਟੇ ਤੇ, ਚਲੋ ਇੱਕ ਦਾ ਹੋਰ ਸੁਣਾ ਦਿੰਦੇ ਹਾਂ ਕਿ ਲੈ ਲਓ ਜਿੱਥੋਂ ਮਰਜ਼ੀ ਵੀ ਆਮ ਵਿਕਦਾ, ਲੈ ਲਓ ਜਿੱਥੋਂ ਮਰਜ਼ੀ ਵੀ ਆਮ ਵਿਕਦਾ। ਲੈ ਵੀ ਬਾਈ ਤੁਸੀਂ ਰੌਲਾ ਪਾ ਲਓ, ਪਹਿਲਾਂ ਬਾਅਦ ਚ ਸੁਣਾਵਾਂਗੇ ਆਪਾਂ। ਕਿ ਲੈ ਲਓ ਜਿੱਥੋਂ ਮਰਜ਼ੀ ਵੀ ਆਮ ਵਿਕਦਾ, ਕਈ ਕਈ ਥਾਵੀਂ ਸ਼ਰੇ ਆਮ ਵਿਕਦਾ। ਲੈ ਲਓ ਜਿੱਥੋਂ ਮਰਜ਼ੀ ਵੀ ਆਮ ਵਿਕਦਾ, ਕਈ ਕਈ ਥਾਵੀਂ ਸ਼ਰੇ ਆਮ ਵਿਕਦਾ। ਕੁਝ ਆਪਣੇ ਹੀ ਦੇਸ਼ ਦੇ ਗਦਾਰ ਨੇ, ਕੁਝ ਆਪਣੇ ਹੀ ਦੇਸ਼ ਦੇ ਗਦਾਰ ਨੇ, ਕੁਝ ਇਹਦੇ ਪਿੱਛੇ ਤਾਕਤ ਬਗਾਨੀ ਮਿੱਤਰੋ। ਚਿੱਟੇ ਦੇ ਨਸ਼ੇ ਨੇ ਕਾਲੀ ਕਰਤੀ ਰੰਗਲੇ ਪੰਜਾਬ ਦੀ ਜਵਾਨੀ ਮਿੱਤਰੋ, ਚਿੱਟੇ ਦੇ ਨਸ਼ੇ ਨੇ ਕਾਲੀ ਕਰਤੀ ਰੰਗਲੇ ਪੰਜਾਬ ਦੀ ਜਵਾਨੀ ਮਿੱਤਰੋ। ਬਚ ਜਾਓ ਇਹਦੇ ਚ ਕੁਛ ਨੀ ਬਈ, ਆ ਜਾਓ ਵੀਰ ਆ ਜਾਓ, ਕਿਉਂਕਿ ਤੁਹਾਡੇ ਬੱਸ ਦੀ ਗੱਲ ਨੀ ਅਸਲ ਇਹ, ਕਿਉਂਕਿ ਤੁਸੀਂ ਆਉਂਦੇ ਸੀ ਕਿ 3 ਵਜੇ ਤੇ 6 ਵਜਦੇ ਨੂੰ 5-5 ਕਬੱਡੀਆਂ ਪਾ ਕੇ ਚਲੇ ਜਾਂਦੇ ਸੀ, ਹੁਣ ਉਹ ਗੱਲ ਨੀ ਚੱਲਣੀ, ਸਾਡੀ ਵੀ ਦਿਨ ਚੜਾਇਆ ਪਿਆ, ਇਸ ਕਰਕੇ ਹੁਣ ਤਾਂ ਖੇਡਣੇ ਪੈਣਾ ਮੈਚ। ਹਾਂਜੀ ਆ ਟੈਂਕੀ ਦਾ ਪਾਣੀ ਬੰਦ ਕਰ ਦਿਓ, ਟੈਂਕੀ ਭਰ ਗਈ ਆ, ਸੇਵਾਦਾਰ ਜਿਹਦੀ ਡਿਊਟੀ ਆ ਉਹ ਪਹੁੰਚੇ, ਟੈਂਕੀ ਬੰਦ ਕਰ ਦੇ ਵੀ ਸ਼ਾਬਾ ਤੇਜਾ ਸਿੰਘ ਹੱਥ ਖੜਾ ਹੀ ਕਰਦਾ ਭੱਜਦਾ ਨੀ। ਸਿਮਰਾ ਪੈਟਰੋਲ ਪੰਪ ਵਾਲਾ ਸੇਬੀ ਤੇ ਬਿੱਲੇ ਨੂੰ ਇੱਕ 100 ਦੇ ਮਾਨ ਸਨਮਾਨ ਆਏ ਹੈ, ਜਲਦੀ ਦੇ ਨਾਲ ਮੈਚ ਸ਼ੁਰੂ ਕਰਵਾ ਦਿਓ। ਦੋਨੇ ਟੀਮਾਂ ਦਾ ਜਿਹੜਾ ਬਹੁਤ ਸੋਹਣਾ ਜਿਹੜਾ ਮੈਚ ਖੇਡਿਆ ਜਾਣਾ ਇਸ ਵੇਲੇ ਮੈਦਾਨ ਦੇ ਵਿੱਚ, ਕੁਝ ਟੀਮਾਂ ਦਾ ਇਹ ਲਾਸਟ ਸੈਮੀਫਾਈਨਲ ਮੈਚ ਹੈ। ਵਧੀਆ ਖਿਡਾਰੀ ਪੁੱਜੇ ਨੇ ਤੇ ਵਧੀਆ ਦਰਸ਼ਕ ਵੀਰ ਜਿਹੜੇ ਆਨੰਦ ਲੈ ਰਹੇ ਨੇ ਕਿਵੇਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਦਾ। ਮੈਂ ਵੀ ਬਾਈ ਆ ਜਿਹੜਾ ਮੈਚ ਤੇ ਇੱਕ ਫਾਈਨਲ ਜਿਹੜੇ 2 ਮੈਚ ਨੇ ਬਾਈ ਜਿਹੜਾ ਰੌਲਾ ਪਾਉਣਾ ਤੇ ਚੀਕਾਂ ਚੂਕਾਂ ਤਾੜੀਆਂ ਤੂੜੀਆਂ ਮਾਰਨੀਆਂ 2 ਮੈਚਾਂ ਚ ਮਾਰ ਲਿਓ ਤੇ ਘਰੇ ਆ ਕੇ ਨਾਲ ਰਜਾਈਆਂ ਪਾੜੀ ਆਇਓ, ਠੀਕ ਹੈ ਨਾ। ਇਧਰੋਂ ਸ਼ੇਪੁਰੀ ਆ ਟਰਾਲੀ ਵਾਲੇ, ਬਾਬਾ ਕਹਿੰਦੇ ਸ਼ਾਹ ਦੀ ਟਰਾਲੀ ਹੈ, ਬਾਬਿਆਂ ਦੇ ਨਾਂ ਤੇ ਤਾੜੀ ਮਾਰ ਦਿਓ। ਲੈ ਵੀ ਜਲਾਲ ਵਾਲਿਆ ਕਰ ਬਾਈ ਅਗਲੀ ਗੱਲ, ਆਓ ਆਪਾਂ ਖੇਡ ਮੈਦਾਨ ਦੇ ਵਿੱਚ ਮੈਚ ਦਾ ਆਨੰਦ ਮਾਣੀਏ। ਹੈਲੋ ਮਾਣੀ ਜੀ, ਇੱਕ ਗੱਲ ਰਹਿ ਗਈ ਬਈ, ਮੈਂ ਟੂਰਨਾਮੈਂਟ ਦੇ ਪ੍ਰਬੰਧਕਾਂ ਨੂੰ ਬੇਨਤੀ ਕਰੂੰਗਾ ਕਿ ਬਾਬਾ ਮਕਰ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਮੁੱਖ ਗ੍ਰੰਥੀ ਗਿਆਨੀ ਕੁਲਵੰਤ ਸਿੰਘ ਜੀ ਆਏ ਨੇ, ਉਹਨਾਂ ਦਾ ਸਨਮਾਨ ਕਰਨਾ, ਪਲੀਜ਼ ਸਟੇਜ ਤੇ ਪਹੁੰਚ ਕੇ ਉਹਨਾਂ ਦਾ ਸਨਮਾਨ ਕਰੋ ਜੀ। ਹਾਂਜੀ, ਉਧਰ ਟਰਾਂਟੋ ਵਾਲੇ ਸਾਰੇ ਵੀਰ ਪਹਿਲੀ ਰੇਡ ਤੇ 200 ਰੁਪਏ ਦਾ ਮਾਨ ਸਨਮਾਨ ਮੇਰੇ ਵੀਰੇ ਮੇਰੇ ਕੋਲੇ ਪੁੱਜਦਾ ਹੋ ਚੁੱਕਿਆ ਹੈ। ਲਓ ਦੋਨੋਂ ਟੀਮਾਂ ਦਾ ਇੱਕ ਇੱਕ ਖਿਡਾਰੀ, ਹਰਪ੍ਰੀਤ ਮੇਰੇ ਕੋਲੇ ਪੁੱਜਦਾ ਕਰੀ ਵੀ ਨੌਜਵਾਨ ਹੈ, ਦੋਨੋਂ ਟੀਮਾਂ ਦਾ ਇੱਕ ਇੱਕ ਖਿਡਾਰੀ ਜਿਹੜਾ ਮੇਰੇ ਕੋਲੇ ਭੈਣੀ ਦਾ ਵੀ ਤੇ ਕੌਂਕਿਆਂ ਦਾ ਵੀ ਪੈਸੇ ਫੜਨ ਦੇ ਲਈ, ਫਿਰ ਮੈਂ ਆਖਿਓ ਵੀ ਸਾਡੇ ਪੈਸੇ ਰੁਲ ਗਏ, ਫਿਰ ਅਸੀਂ ਇਕੱਠੇ ਕਰਕੇ ਦੋਨਾਂ ਨੂੰ ਇੱਕੋ ਜਿੱਕੇ ਵੰਡ ਦਿਆਂਗੇ, ਹੁਣ ਇਹ ਤੋਂ ਬਾਅਦ ਨਹੀਂ ਆਪਾਂ ਬੋਲਣਾ। ਇੱਧਰ ਲਓ ਇਸ ਵੇਲੇ ਨੌਜਵਾਨ ਪ੍ਰੀਤਮ ਭੈਣੀ ਬੜਿੰਗਾਂ ਵਾਲਾ ਕਬੱਡੀ ਪਾ ਰਿਹਾ ਮੈਦਾਨ ਦੇ ਵਿੱਚ, ਉਧਰਲੇ ਪਾਸੇ 4 ਯਾਫੀਆਂ ਦੇ ਵਿੱਚ ਵੇਖੋ ਵੀ ਕੌਣ ਕੌਂਕਿਆਂ ਵਾਲਾ ਕਿਹੜਾ ਯਾਫੀ ਜਿਹੜਾ ਇਹ ਫਲ ਹੈ। ਹਰਪ੍ਰੀਤ ਸਿੰਘ ਮੇਰੇ ਵੀਰੋ, ਇਹ ਆ ਹਰਪ੍ਰੀਤ ਮੇਰੇ ਵੀਰੋ, ਹਰਪ੍ਰੀਤ ਦੇ ਲਈ 100 ਸਾਡੇ ਦੀਪੇ ਵੱਲੋਂ ਮੇਰੇ ਵੀਰੋ ਦੀਪਾ ਖਹਿਰਾ ਰੁਪਿੰਦਰ। ਹਾਂਜੀ
ਬੇਨਤੀ ਹੈ ਵੀ ਪਿੰਡ ਦੇ ਜਿੰਨੇ ਵੀ ਧਾਰਮਿਕ ਸਥਾਨਾਂ ਦੇ ਸਾਡੇ ਬਾਬਾ ਫਤਿਹ ਸਿੰਘ ਸਾਹਿਬ ਮਹਾਰਾਜ ਜੀ ਦੇ ਬਾਬਾ ਹਾਕਮ ਸਿੰਘ ਜੀ ਦੇ ਜੇ ਗ੍ਰੰਥੀ ਸਾਹਿਬਾਨ ਪਹੁੰਚਿਆ ਤਾਂ ਪਲੀਜ਼ ਸਟੇਜ 'ਤੇ ਪਹੁੰਚ ਉਹਨਾਂ ਦਾ ਸਨਮਾਨ ਹੋਣਾ ਬਾਬਾ ਜੀਵਨ ਸਿੰਘ ਜੀ ਦੇ ਭਗਤ ਰਵਿਦਾਸ ਜੀ ਦੇ ਗੁਰੂ ਨਾਨਕ ਨਿਵਾਸ ਜੀ ਦੇ ਜਿੰਨੇ ਵੀ ਗ੍ਰੰਥੀ ਸਾਹਿਬਾਨ ਜੇ ਟੂਰਨਾਮੈਂਟ 'ਤੇ ਪਹੁੰਚਿਆ ਤਾਂ ਪਲੀਜ਼ ਉਹਨਾਂ ਨੂੰ ਬੇਨਤੀ ਹੈ ਕਿ ਸਟੇਜ 'ਤੇ ਆ ਜਾਣ ਹਾਂਜੀ ਓਕੇ ਜੀ ਮੇਰੀ ਬੇਨਤੀ ਕਬੱਡੀ ਦੇ ਖਿਡਾਰੀਆਂ ਨੂੰ ਇੱਕ ਵਾਰ ਫਿਰ ਤੋਂ ਪਾਣੀ ਵਾਲਿਆ ਤੂੰ ਹੀ ਆ ਜਾ ਪੈਸੇ ਤਾਂ ਲੈ ਲਓ ਯਾਰ ਉਹ ਯਾਰ ਐਂ ਨਾ ਕਰਿਆ ਕਰੋ ਫਿਰ ਤੁਸੀਂ ਸਾਡੇ ਕੁੜਤੇ ਪਾੜੀ ਜਾਂਦੇ ਹੁੰਦੇ ਆ ਫਿਰ ਟੀ ਸ਼ਰਟਾਂ ਸ਼ਰਟਾਂ ਖਿੱਚ ਖਿੱਚ ਕੇ ਥੱਲੇ ਨੂੰ ਕਰ ਦਿੰਦੇ ਹੋ ਵੀ ਬਾਈ ਸਾਡੇ ਪੈਸੇ ਹੁਣ ਪੈਸੇ ਲੈ ਜਾਓ ਯਾਰ ਲਓ ਜੂਪਾ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ ਇੱਕ ਪਾਸੇ ਅਮਨਾ ਕੌਂਕਿਆਂ ਦਾ ਮਨਜਿੰਦਰ ਮੋਟਾ ਸੇਖੋਂ ਪਰਿਵਾਰ ਦਾ ਤੇ ਨਾਲ ਲੱਖੀ ਹੋਣੀ ਬਿਲਕੁਲ ਕਹਿੰਦੇ ਤਿਆਰ ਹੈ ਕੌਂਕਿਆਂ ਪਿੰਡ ਦੇ ਲਓ ਇਸ ਵੇਲੇ ਗਾਲਵ ਦਾ ਬਿੱਲਾ ਕਹਿੰਦਾ ਵੀ ਪੁਆਇੰਟ ਜਿਹੜਾ ਰੇਡਰ ਦਾ ਹੈ ਪੁਆਇੰਟ ਜਿਹੜਾ ਰੇਡਰ ਦਾ ਹੈ ਚੱਲ ਸਰਪੰਚਾ ਪਾ ਨੌਜਵਾਨਾਂ ਕਬੱਡੀ ਉਧਰ ਇੰਦਾ ਸਰਪੰਚ ਨੱਥੋ ਏੜੀ ਵਾਲਾ ਮੇਰੇ ਵੀਰੋ ਲੈ ਵੀ ਮੰਨੇ ਇੱਕ ਵੀਰ ਨੂੰ ਜ਼ਰੂਰ ਇੱਧਰ ਭੇਜੀ ਮੇਰੇ ਵਾਲੀ ਸਾਈਡ ਆਪਣੇ ਜਿਹੜੇ ਪੈਸੇ ਆ ਮੇਰੇ ਵੀਰ ਜ਼ਰੂਰ ਆ ਕੇ ਫੜ ਲੈਣ ਬੜੀ ਮਿਹਰਬਾਨੀ ਹੋਵੇਗੀ ਉਧਰ ਬਲਜਿੰਦਰ ਸਰਪੰਚ ਨਾਰਵੇ ਉਹਨਾਂ ਵੱਲੋਂ ਮਾਣ ਸਨਮਾਨ ਇੱਧਰ ਕਹਿੰਦੇ ਇੰਦਾ ਸਰਪੰਚ ਨੱਥੋ ਏੜੀ ਦਾ ਇੱਕ ਸਾਹ ਮਾਣ ਸਨਮਾਨ ਕਹਿੰਦੇ ਗੇਲੇ ਮਨੀਲਾ ਵਾਲੇ ਵੱਲੋਂ ਹੋਣਗੇ ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਤੇ ਦੀਪਾ ਬੁਰਜ ਨਕਲੀਆਂ ਵਾਲਾ ਮੇਰੇ ਵੀਰੇ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੋਇਆ ਜੱਫਾ ਲਾਉਣ ਦੀ ਤੇ ਪੁਆਇੰਟ ਇਹਦੇ ਸਰਪੰਚ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਪੁਆਇੰਟ ਕੌਂਕਿਆਂ ਦੀ ਟੀਮ ਦੇ ਹਿੱਸੇ ਜਾ ਜੁੜਿਆ ਉਧਰ 100 ਰੁਪਇਆ ਸਾਡੇ ਰੈਫਰੀ ਬੱਲੇ ਗਾਲਬ ਦੇ ਲਈ ਗੇਲੇ ਮੱਤੋਕੇ ਵਾਲੇ ਇਕਬਾਲ ਦੇ ਲਈ ਮੇਰੇ ਵੀਰੇ ਗੇਲੇ ਵੱਲੋਂ ਆਇਆ ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਇਹ ਆ ਨੌਜਵਾਨ ਹਰਪ੍ਰੀਤ ਸਿੰਘ ਭੈਣੀ ਵਾਲਾ ਜਿੱਥੋਂ ਦਾ ਨੋਨਾ ਪ੍ਰਸਿੱਧ ਹੈ ਉਸੇ ਪਿੰਡ ਦਾ ਕਹਿੰਦੇ ਕਿੰਦਾ ਮਨੀਲਾ ਜਾ ਵਸਿਆ ਵਧੀਆ ਜਾਫੀ ਟੌਪ ਦਾ ਲੈ ਵੀ ਇੱਧਰ ਦੀਪੇ ਵੱਲੋਂ ਖਹਿਰੇ ਵੱਲੋਂ ਮੇਰੇ ਵੀਰੋ ਇੱਕ ਸਾਹ ਦੇ ਮਾਣ ਸਨਮਾਨ ਹੋਣਗੇ ਜਿਹੜਾ ਖਿਡਾਰੀ ਇਸ ਪੁਆਇੰਟ ਤੇ ਪੁਆਇੰਟ ਲਊਗਾ ਇਸ ਰੇਡ ਤੇ ਪੁਆਇੰਟ ਲਊਗਾ ਲਓ ਇੱਕ ਪਾਸੇ ਨੌਜਵਾਨ ਕੌਂਕਿਆਂ ਦਾ ਕਦੇ ਮੇਰੇ ਵੀਰੋ ਸਮਾਂ ਸੀ ਬਾਜ ਉਹਨਾਂ ਦਾ ਪਰ ਇੱਧਰ ਨੌਜਵਾਨ ਦੀਪੇ ਵੱਲੋਂ ਮੇਰੇ ਵੀਰੋ ਵੈਲੀ ਚੂੜ ਚੱਕਦਾ ਕਿ ਉਹ ਵੈਲੀ ਭੱਜ ਤੁਰਿਆ ਜੀਤੇ ਮੌੜ ਨਾ ਪੰਗਾ ਪਾ ਕੇ ਉਹ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਵਹਿ ਜਾ ਗੋਡੀ ਲਾ ਕੇ ਮਿੱਤਰਾ ਵਹਿ ਜਾ ਗੋਡੀ ਲਾ ਕੇ ਹੇਅਰ ਰਸ਼ੀਨ ਵਾਲਾ ਮੰਨਾ ਮੇਰੇ ਵੀਰੋ ਉਧਰ ਕਹਿੰਦੇ ਨੌਜਵਾਨ ਸਾਪੀ ਸਾਪੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਪੁਆਇੰਟ ਰਸ਼ੀਨ ਵਾਲੇ ਮੰਨੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਅਗਲੀ ਰੇਡ ਇਸ ਵੇਲੇ ਭੈਣੀ ਦੀ ਟੀਮ ਵੱਲੋਂ ਫਿਰ ਪੈ ਚੁੱਕੀ ਹੈ ਨਾਇਕ ਦਾ ਨਿਸ਼ਾਨ ਨਾਇਕ ਮੇਰੇ ਵੀਰੋ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ ਇਹ ਪ੍ਰਸਿੱਧ ਹੈ ਮੇਰੇ ਵੀਰੋ ਨਾਇਕ ਦਾ ਨਾਂ ਚੱਲਦਾ ਹੈ ਐਡੀਡਾਸ ਦਾ ਨਾਂ ਚੱਲਦਾ ਹੈ ਮੇਰੇ ਵੀਰੋ ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਪਈ ਹੋਈ ਕਬੱਡੀ ਨੌਜਵਾਨ ਗੱਭਰੂ ਇਸ ਵੇਲੇ ਜੂਪਾ ਤੇ ਉਧਰ ਅਮਨਾ ਕੌਂਕਿਆਂ ਦਾ ਅਮਨਾ ਤੇ ਇੰਦਾ ਨੱਥੋ ਏੜੀ ਦਾ ਮੇਰੇ ਵੀਰੋ ਇਸ ਵੇਲੇ ਅਗਲੀ ਰੇਡ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪੀਤ ਪੰਧੇਰ ਵੱਲੋਂ 100 ਰੁਪਇਆ ਸਰਪੰਚ ਦੇ ਲਈ ਨੱਥੋ ਏੜੀ ਵਾਲੇ ਸਰਪੰਚ ਦੇ ਲਈ ਮੇਰੇ ਵੀਰੋ ਇਹ ਜਿਹੜਾ ਮਾਇਆ ਦੇ ਗੱਫੇ ਪੁੱਜ ਗਏ ਹੈ ਜਿਹਦੇ ਕਹਿੰਦੇ ਨਾਲ ਸਰਪੰਚ ਲੱਗ ਜਾਵੇ ਜਿਹਨੂੰ ਪਿੰਡ ਦੀ ਨੰਬਰਦਾਰੀ ਮਿਲ ਜਾਵੇ ਜਿਹਨੂੰ ਜੈਲਦਾਰੀ ਮਿਲ ਜਾਵੇ ਉਹਨਾਂ ਦੀਆਂ ਪੁਸ਼ਤਾਂ ਤੱਕ ਜਿਹੜੇ ਨਾਂ ਮੇਰੇ ਵੀਰੋ ਪ੍ਰਸਿੱਧ ਰਹਿੰਦੇ ਨੇ ਲੈ ਵੀ ਬੱਬੂ ਸਰਪੰਚ ਤੇਰੀ ਵੀ ਸਮੁੱਚੇ ਪਰਿਵਾਰ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰਪੰਚਾਂ ਦੇ ਨਾਂ ਦੇ ਨਾਲ ਜਾਣਾ ਕਿਉਂਕਿ ਪ੍ਰਸਿੱਧੀ ਮਿਲ ਜਾਂਦੀ ਇੱਧਰ ਸਾਡੇ ਵੀਰ ਰਾਜੂ ਜੀ ਪ੍ਰਧਾਨ ਸਾਹਿਬ ਇੱਧਰ ਜਾਫੀ ਦੇ ਲਈ ਜਿਹੜੇ ਨੌਜਵਾਨ ਨੇ ਹੁਣ ਜੱਫਾ ਲਾਇਆ ਰੇਡਰ ਦੇ ਪੁਆਇੰਟ ਸੀਗਾ ਸਰਪੰਚ ਦੇ ਲਈ ਮੇਰੇ ਵੀਰੋ 100 ਇੱਕ ਮੇਰੀ ਬੇਨਤੀ ਪਾਣੀ ਵਾਲੇ ਬਾਬੇ ਦਾ ਮਾਣ ਸਾਰੇ ਮੇਰੇ ਵੀਰ ਕਰੋ ਕਿਉਂਕਿ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ ਰਾਜੂ ਵੀਰ ਉਹਨਾਂ ਵੱਲੋਂ ਇੱਧਰ ਸੁੱਖਾ ਜਗਰਾਓ ਸਾਰੇ ਵੀਰਾਂ ਨੂੰ ਬੇਨਤੀ ਆ ਭਾਈ ਘਨੱਈਆ ਜੀ ਵਾਲੀ ਸੇਵਾ ਜਿਹੜੀ ਬਾਬਾ ਜੀ ਪਾਣੀ ਵਾਲੇ ਕਰ ਰਹੇ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਧਰ ਬਹੁਤ ਬਹੁਤ ਧੰਨਵਾਦ ਪ੍ਰਭ ਵੀਰ ਵੱਲੋਂ ਵੀ ਮਾਇਆ ਦੇ ਗੱਫੇ ਪੁੱਜ ਚੁੱਕੇ ਹੈ ਬਹੁਤ ਬਹੁਤ ਧੰਨਵਾਦ ਦੀਪੇ ਵੀਰ ਵੱਲੋਂ ਸਾਰਿਆਂ ਦਾ ਧੰਨਵਾਦ ਰਸ਼ੀਨ ਵਾਲਾ ਮੰਨਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਇਹ ਆ ਰਸ਼ੀਨ ਵਾਲਾ ਮੰਨਾ ਉਧਰ ਕਹਿੰਦੇ ਨੌਜਵਾਨ ਦੀਪਾ ਬੁਰਜ ਨਕਲੀਆਂ ਦਾ ਇੱਧਰ ਸਵਰਗਵਾਸੀ ਸੀ ਬਾਬੂ ਸਿੰਘ ਦੇ ਪਰਿਵਾਰ ਦੇ ਵੱਲੋਂ ਬਾਬਾ ਜੀ ਦੇ ਪਾਣੀ ਵਾਲੇ ਬਾਬਾ ਜੀ ਦੇ ਲਈ ਮਾਨ ਸਨਮਾਨ ਵਿਸ਼ੇ ਤੌਰ ਤੇ ਲੋ ਜੂਪਾ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਲੈ ਵੀ ਜਲਾਲ ਵਾਲਿਆ 4 ਜਾਫੀ ਜਿਵੇਂ ਕੌਂਕਿਆਂ ਵਾਲਾ ਬੀਪ ਕਹਿੰਦਾ ਹੁੰਦਾ ਹੈ ਕਿ ਬਾਰਡਰ ਨਹੀਂ ਟੱਪਦਾ ਚਿੱਟਾ ਤੇ ਮੁੰਡਾ ਲੁਧਿਆਣੇ ਡੀਕਦਾ ਇਹ ਗੱਲ ਨੌਜਵਾਨ ਮੋਟੇ ਦੇ ਲਈ ਇੱਕ ਸਾਹ ਸੁੱਖਾ ਜਗਰਾਓ ਵਾਲਾ ਪੁੱਜਦਾ ਕਰਦਾ ਹੈ ਬਹੁਤ ਬਹੁਤ ਧੰਨਵਾਦ ਹੈ ਬਿੰਦਰ ਦਵਿੰਦਰ ਕੈਨੇਡਾ ਤੇ ਬੱਗੇ ਕੈਨੇਡਾ ਵੱਲੋਂ ਵੀ 100 ਦੇ ਮਾਨ ਸਨਮਾਨ ਜਿਹੜੇ ਕੌਂਕਿਆਂ ਵਾਲੇ ਮੋਟੇ ਦੇ ਲਈ ਆਏ ਹੈ ਹੈਲੋ ਹਾਂਜੀ ਹੈਪੀ
ਕੈਨੇਡਾ ਪਲੀਜ਼ ਸਟੇਜ ਤੇ ਆ ਜਾਏ ਹੈਪੀ ਕੈਨੇਡਾ ਸਰਪੰਚ ਦੀ ਰੇਡ ਤੇ ਇੱਕ ਸਾਹ ਬਲਜਿੰਦਰ ਸਰਪੰਚ ਓਸਲੋ ਉਧਰ ਕਹਿੰਦੇ ਜੱਸੀ ਸਿੱਧੂ ਨੂੰ ਜੱਸੀ ਸਿੱਧੂ ਕੈਨੇਡਾ ਮੇਰੇ ਵੀਰੇ ਇੱਧਰ ਸਰਪੰਚ ਦੀ ਰੇਡ ਤੇ 500 ਉਧਰ ਦੀਪਾ ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਲੈ ਵੀ ਮਿੱਤਰਾ ਇਹ ਸਰਪੰਚ ਦੇ ਜਿਹੜੇ ਪੈਸੇ ਹੈ ਫੜ ਲਈ ਜਰਾ 500 ਲੈ ਇਸ ਵੇਲੇ ਹਰਪ੍ਰੀਤ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਕਿ ਸਿੰਘ ਡਰਦੇ ਨਹੀਂ ਉਹ ਸਿੰਘ ਹਰਦੇ ਨਹੀਂ ਸਿੰਘ ਰੁਕਦੇ ਨਹੀਂ ਸਿੰਘ ਝੁਕਦੇ ਨਹੀਂ ਤਾਂ ਹੀ ਤਾਂ ਮੁੱਲ ਪੈਂਦੇ ਆ ਅਮਰਗੜ੍ਹ ਵਾਲਿਆ ਇਹਨਾਂ ਦੀਆਂ ਦਸਤਾਰਾਂ ਦੇ ਜਾ ਕੇ ਅਫਗਾਨਿਸਤਾਨ ਵਿੱਚ ਵੇਖ ਲਵੋ ਕਬਜ਼ੇ ਕੀਤੇ ਆ ਸਿੰਘ ਸਰਦਾਰਾਂ ਨੇ ਪਰਿਵਾਰ ਦਾ ਕਿਉਂਕਿ ਦਾ ਮੋਟਾ ਜੇ ਜੱਫਾ ਲਾਊ ਤੇ 500 ਦਿੱਤਾ ਜਾਣਾ ਸੁੱਖੇ ਜਗਰਾਓਂ ਵਾਲੇ ਵੱਲੋਂ ਤੇ ਜਗਵਿੰਦਰ ਅੱਚਰ ਵਾਲੀਆ ਸ਼ਿੰਦੇ ਦਾ ਭਤੀਜਾ ਉਹ ਵੀ ਚੇਚੇ ਤੌਰ ਤੇ ਮੇਰੇ ਵੀਰੋ ਪੁੱਜਿਆ ਹੋਇਆ ਹੈ ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਇਹ ਹੈ ਨੌਜਵਾਨ ਗੱਭਰੂ ਰਸ਼ੀਨ ਵਾਲਾ ਮੰਨਾ ਤੇ ਪੁੱਠੀ ਕੈਂਚੀ ਬੁਰਜ ਨਕਲੀਆਂ ਵਾਲੇ ਦੀਪੇ ਨੇ ਪੱਕੀ ਕੋਸ਼ਿਸ਼ ਕੀਤੀ ਹੈ ਰਸ਼ੀਨ ਵਾਲਾ ਮੰਨਾ ਇਹ ਦੂਜਾ ਸੈਮੀ ਫਾਈਨਲ ਚੱਲ ਰਿਹਾ ਉਧਰ ਮੀਨੀਆ ਪਹੁੰਚੀ ਹੋਈ ਫਾਈਨਲ ਦੇ ਵਿੱਚ ਇਸ ਮੈਚ ਨੂੰ ਜਿੱਤ ਕੇ ਕਹਿੰਦੇ ਕਿਹੜੀ ਟੀਮ ਫਾਈਨਲ ਦੇ ਵਿੱਚ ਪੁੱਜੂ ਇਹ ਸਮਾਂ ਦੱਸੂ ਲੈ ਵੀ ਅਮਰਗੜੀਆ ਇਹਦੂ ਬਾਅਦ ਗੀਤ ਤੂੰ ਵੀ ਗਾਉਣਾ ਨੌਜਵਾਨਾਂ ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇਹ ਆ ਨੌਜਵਾਨ ਕੌਕਿਆਂ ਵਾਲਾ ਅਮਨਾ ਪੁਆਇੰਟ ਨੌਜਵਾਨ ਰੇਡਰ ਦੇ ਹਿੱਸੇ ਜੂਪੇ ਦੇ ਹਿੱਸੇ ਸੁੱਖਾ ਤੇ ਜਗਵਿੰਦਰ ਅੱਚਰ ਵਾਲੀਆ ਇਹਨਾਂ ਵੱਲੋਂ ਇੱਕ ਸਾਹ ਨੌਜਵਾਨ ਗੱਭਰੂ ਜੂਪੇ ਦੇ ਲਈ ਪੁੱਜ ਚੁੱਕਿਆ ਬਹੁਤ ਬਹੁਤ ਧੰਨਵਾਦ ਅਗਲੀ ਰੇਡ ਇਹਦਾ ਸਰਪੰਚ ਨੱਥੋ ਹੀੜੀ ਵਾਲਾ ਲਓ ਇਸ ਵੇਲੇ ਗੁੰਗਮਈ ਸਰੀਰ ਵਾਲਾ ਇਹਦਾ ਸਰਪੰਚ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ ਉਧਰ ਸਾਬੀ ਰਾਏਕੋਟ ਵਾਲਾ ਜ਼ਿਲ੍ਹੇ ਲੁਧਿਆਣੇ ਵਾਲਾ ਕੌਣ ਜੱਫਾ ਲਾਉਣੀ ਸੁਣਾਈਵਨ ਨੂੰ ਮੈਂ ਵੀ ਨੌਜਵਾਨਾਂ ਕਮਾਲ ਮੱਦੋ ਕਿਆ ਵਾਲਾ ਕਹਿੰਦਾ ਵੀ ਪੁਆਇੰਟ ਜਿਹੜਾ ਸਰਪੰਚ ਦੇ ਖਾਤੇ ਦੇ ਵਿੱਚ ਇੱਧਰ ਬੱਬੂ ਸਰਪੰਚ ਜੀ ਕਹਿੰਦੇ ਮਾਨ ਸਨਮਾਨ ਭੇਜੂ ਕਿਉਂਕਿ ਸਰਪੰਚ ਨੇ ਕਬੱਡੀ ਪਾਈ ਉਹਦਾ ਸਰਨਾਮ ਹੀ ਹੈ ਲਓ ਹਰਪ੍ਰੀਤ ਇਸ ਵੇਲੇ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਲਈ ਵੱਧ ਚੁੱਕਿਆ ਹੈ ਲੈ ਵੀ ਜਲਾਲ ਵਾਲਿਆ ਜੇਕਰ ਮੋਟਾ ਜੱਫਾ ਲਾਊ ਸੁੱਖਾ ਜਗਰਾਓ ਤੇ ਜਗਿੰਦਰ ਅੱਚਰਵਾਲ ਵਾਲਾ ਕਹਿੰਦੇ 500 ਰੁਪਇਆ ਸਾਡੇ ਵੱਲੋਂ ਹੋਵੇਗਾ ਤੇ ਨਾਲ ਦੀਪਾ ਖਹਿਰਾ ਜੀ ਮਾਨ ਸਨਮਾਨ ਕਰਨਗੇ ਜੇ ਸੇਖੋ ਪਰਿਵਾਰ ਦਾ ਕੌਂਕਿਆਂ ਵਾਲਾ ਮੋਟਾ ਜੱਫਾ ਲਾਵੇਗਾ ਉਧਰ ਭਾਵੇਂ ਮੋਟਿਆ ਮੇਰੀ ਸਾਂ ਮਾਰੋ ਤਾੜੀ ਇਸ ਗੱਭਰੂ ਦੇ ਨਾਂ ਤੇ ਇਹ ਆ ਹਰਪ੍ਰੀਤ ਭੈਣੀ ਬੜਿੰਗਾਂ ਦਾ ਇਧਰੋਂ ਰਸ਼ੀਨ ਵਾਲਾ ਕਬੱਡੀ ਪਾ ਰਿਹਾ ਲੈ ਵੀ ਜਲਾਲ ਵਾਲਿਆ ਕਰੀ ਗੱਲ ਸੁਣਾਈ ਬੰਦੀ ਰਸ਼ੀਨ ਵਾਲਾ ਮੰਨਾ ਮੇਰੇ ਵੀਰੋ ਇਹ ਵੀ ਨੌਜਵਾਨ ਨੇ ਵੀ ਕਾਲੇ ਰੰਗ ਦੀ ਨਿੱਕਰ 10 ਨੰਬਰ ਦੀ ਪਾਈ ਹੈ ਜਿਵੇਂ ਰਾਹੂ ਵਾਲੀ ਇਹ ਸ਼ੇਰੇ ਦੇ ਵੀ 10 ਨੰਬਰ ਦੀ ਕਾਲੇ ਰੰਗ ਦੀ ਨਿੱਕਰ ਪਾਈ ਹੋਈ ਹੈ ਰਸ਼ੀਨ ਵਾਲਾ ਮੰਨਾ ਲੈ ਵੀ ਮੰਨਿਆ ਤੈਨੂੰ ਖੇਡਦੇ ਨੂੰ ਦੇਖ ਕੇ ਨੌਜਵਾਨ ਦਾ ਦਿਲ ਖੁਸ਼ ਹੋ ਗਿਆ ਕਿਉਂਕਿ ਇਸ ਨੌਜਵਾਨ ਨੇ ਆਪਰੇਸ਼ਨ ਕਰਾਇਆ ਸੀਗਾ ਤੇ ਆਪਰੇਸ਼ਨ ਤੋਂ ਬਾਅਦ ਫਿਰ ਮੇਰੇ ਵੀਰੋ ਇੱਕ ਸਾਲ ਦੇ ਗੈਪ ਤੋਂ ਬਾਅਦ ਇਹਨਾਂ ਖੇਡ ਮੈਦਾਨਾਂ ਦੇ ਨਾਲ ਜੁੜਿਆ ਰਸ਼ੀਨ ਵਾਲਾ ਮੰਨਾ ਸਟਾਰ ਹੈ ਕਬੱਡੀ ਦਾ ਉਧਰ ਅਗਲੀ ਰੇਡ ਉਧਰ ਜੂਪੇ ਦੀ ਇੱਕ ਪਾਸੇ ਸਲੀਮ ਫੜ ਕੁੱਟ ਕੈਂਚੀ ਮਾਰਦਾ ਹੋਇਆ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਹੋ ਗਈ ਮਿੱਤਰੋ ਤੇ ਪੁਆਇੰਟ ਜਾਫੀ ਦਾ ਸੁੱਖਾ ਜਗਰਾਓ ਦੀਪਾ ਖਹਿਰਾ ਤੇ ਜਗਵਿੰਦਰ ਅੱਚਰਵਾਲ ਵੱਲੋਂ ਜਾਫੀ ਦੇ ਲਈ 100 ਤੇ ਨਾਲ ਜੱਸੀ ਕੈਨੇਡਾ ਇਹਨਾਂ ਵੱਲੋਂ 100 ਮੇਰੇ ਵੀਰੋ 200 ਰੁਪਇਆ ਜਿਹੜਾ ਇਸ ਨੌਜਵਾਨ ਜਾਫੀ ਦੇ ਲਈ ਆਇਆ ਇਹ ਆ ਸਰਪੰਚ ਮੇਰੇ ਵੀਰੋ ਸਰਪੰਚ ਇਹਦਾ ਨੌਜਵਾਨ ਨੱਥੋ ਹੀੜੀ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਨੱਥੋ ਹੀੜੀ ਵਾਲਾ ਸਰਪੰਚ ਮੇਰੇ ਵੀਰੋ ਇਹਦਾ ਸਰਪੰਚ ਇਸ ਵੇਲੇ ਕਬੱਡੀ ਪਾ ਰਿਹਾ ਨੌਜਵਾਨ ਉਧਰ ਦੀਪਾ ਬੁਰਜ ਨਕਲੀਆਂ ਵਾਲਾ ਔਰ ਅਗਲੀ ਰੇਡ ਫਿਰ ਆਪਾਂ ਫਿਰ ਖੇਡ ਮੈਦਾਨ ਦੇ ਵਿੱਚ ਦੇਖੀਏ ਹਰਪ੍ਰੀਤ ਸਿੰਘ ਭੈਣੀ ਵੜਿੰਗਾਂ ਵਾਲਾ ਇਸ ਵੇਲੇ ਪਾਉਂਦਾ ਹੋਇਆ ਕਬੱਡੀ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦਾ ਜਮਾਨਾ ਸਾਰਾ ਖੜ ਖੜ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ ਤੂੰ ਕੌਣ ਖਿੱਚੂ ਗਿੱਟੇ ਕੌਣ ਪਾਊਗਾ ਕਬੱਡੀ ਅੱਜ ਝੁੱਕ ਚੁੱਕੇ ਇਹ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਗਏ ਲਓ ਇਹ ਸੈਕਿੰਡ ਸੈਮੀ ਫਾਈਨਲ ਮੈਚ ਹੈ ਜਿਹੜੀ ਟੀਮ ਜਿੱਤੂਗੀ ਉਹ ਮੇਰੇ ਵੀਰੋ ਫਾਈਨਲ ਦੇ ਵਿੱਚ ਜਾਊ ਲਓ ਹਰਪ੍ਰੀਤ ਤੇ ਅਮਨਾ ਕੌਂਕਿਆਂ ਦਾ ਫੜਦਾ ਗੁੱਟ ਨਾਲਾ ਮਾਰਦਾ ਹਰਪ੍ਰੀਤ ਪੁਆਇੰਟ ਰੇਡਰ ਦਾ ਜੇਕਰ ਇਸ ਨੌਜਵਾਨ ਦੀ ਖੇਡ ਵਧੀਆ ਲੱਗਿਆ ਤਾਂ ਤਾੜੀ ਮਾਰ ਕੇ ਦੱਸੋ ਇਹ ਹਰਪ੍ਰੀਤ ਨੌਜਵਾਨ ਪੁਆਇੰਟ ਲੈ ਕੇ ਵਾਪਸ ਲਓ ਰਸ਼ੀਨ ਵਾਲਾ ਮੰਨਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਉਧਰੋਂ ਸਾਬੀ ਰਾਏਕੋਟ ਵਾਲਾ ਇੱਕ ਪਾਸੇ ਚੱਪਾ ਚਰਖਾ ਚੱਲੇ ਜਿਵੇਂ ਜਲਾਲ ਵਾਲਾ ਕਹਿੰਦਾ ਹੋਵੇ ਕਿ ਹਾਲੇ ਤਾਂ ਤੀਰ ਕਮਾਨ ਵਿੱਚ ਹੈ ਇਹ ਕੁਝ ਵੀ ਹੋ ਸਕਦਾ ਹੈ ਹਾਲੇ ਤੇ ਗੱਲ ਜਵਾਨ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਜਿਵੇਂ ਕਹਿੰਦਾ ਹੁੰਦਾ ਬਾਈ ਜਲਾਲ ਵਾਲਾ ਕਿਰਪਾਲ ਸਿੰਘ ਜੀ USA ਵਾਲੇ ਹਰਪ੍ਰੀਤ ਦੇ ਲਈ 100 ਪੁੱਜਦਾ ਕਰਦੇ ਆ ਜੱਸੀ ਉਹਨਾਂ ਵੱਲੋਂ ਵੀ 100 ਜਾਫੀ ਦੇ ਲਈ ਆਇਆ ਦਵਿੰਦਰ ਕੈਨੇਡਾ ਤੇ ਬੱਗੇ ਕੈਨੇਡਾ ਵੱਲੋਂ ਵੀ 100 ਜਾਫੀ ਦੇ ਲਈ ਇਹ ਰੇਡਰ ਦਾ ਜੀ ਪੇਦਰ ਸੁੱਖੇ ਜਗਰਾਓ ਦੀਪੇ ਖਹਿਰੇ ਵੱਲੋਂ
ਤੇ ਨਾਲ ਜਗਵਿੰਦਰ ਉੱਚਰਵਾਲ ਵੱਲੋਂ ਇਹ ਮੈਚ ਗੱਫੇ ਆਹ ਪਾਈ ਦੇ ਲਈ ਤਾੜੀਆਂ ਮਾਰ ਦਿਓ ਜਿਹੜਾ ਇੱਧਰ ਮੇਰੇ ਵੀਰੋ ਸਾਰਿਆਂ ਦਾ ਮਨੋਰੰਜਨ ਕਰ ਰਿਹਾ ਕਿਉਂਕਿ ਆਪਣਾ ਆਪ ਮਜ਼ਾਕ ਉਡਾਉਣਾ ਆਪਣਾ ਆਪ ਮਜ਼ਾਕ ਉਡਾਉਣਾ ਜਿਸ ਨੂੰ ਆਉਂਦਾ ਏ ਉਹ ਦੂਜੇ ਦੀ ਖਿੱਲੀ ਸਜਣਾ ਕਦੋਂ ਉਡਾਉਂਦਾ ਏ ਬੇਸ਼ੱਕ ਚੁਟਕਲਿਆਂ ਦਾ ਵੀ ਸੰਸਾਰ ਪੰਜਾਬੀ ਏ ਯਾਰ ਪੰਜਾਬੀ ਏ ਮੇਰਾ ਪਿਆਰ ਪੰਜਾਬੀ ਏ 500 ਦਿੱਤਾ ਜਾਣਾ ਹੈ ਇਹਦੇ ਸਰਪੰਚ ਦੀ ਰੇਟ ਤੇ ਲੱਗਿਆ ਹੋਇਆ ਜਿਹੜਾ ਜਾਫੀ ਜੱਫਾ ਲਾਊ ਇੱਕ ਪਾਸੇ ਇਹਦਾ ਨੱਥੋ ਏੜੀ ਵਾਲਾ ਵਾਹ ਓਏ ਨੌਜਵਾਨ ਇਹ ਕੱਲਾ ਪੰਜਾਬ ਹੀ ਹੈ ਜਿੱਥੇ ਇੰਨੀ ਰਾਤ ਤੱਕ ਟੂਰਨਾਮੈਂਟ ਹੁੰਦੇ ਹੈ ਇਹ ਕਲਗੀਆਂ ਵਾਲੇ ਦੀ ਕਿਰਪਾ ਹੈ ਹਰਿਆਣਾ ਲੰਘ ਜੋ ਕੁਛ ਨਹੀਂ ਮਿਲਣਾ 7 ਵਜੇ ਤੋਂ ਬਾਅਦ ਤੁਹਾਨੂੰ ਇਹ ਇਕੱਠ ਕਲਗੀਆਂ ਵਾਲੇ ਦੀ ਕਿਰਪਾ ਦੇ ਨਾਲ ਹੀ ਹੁੰਦੇ ਹੈ ਇਹ ਗੁਰੂ ਗੋਬਿੰਦ ਸਿੰਘ ਨੇ ਮੇਰੇ ਵੀਰੋ ਸਾਰਾ ਸਰਬੰਸ ਵਾਰਿਆ ਆਪਾਂ ਸਿੱਖਾਂ ਦੀ ਖਾਤਰ ਲਓ ਆਪਾਂ ਥੋੜੇ ਭਟਕੇ ਵੀ ਹੈ ਅਰਜ ਲੋੜ ਹੈ ਮੇਰੇ ਵੀਰੋ ਬਾਬਾ ਮਿਹਰ ਕਰੇ ਲਓ ਖੇਡ ਮੈਦਾਨ ਦੇ ਵਿੱਚ ਦੇਖੀਏ ਇਸ ਵੇਲੇ ਲੱਗਦਾ ਹੋਇਆ ਤਕੜਾ ਜੱਫਾ ਪੁਆਇੰਟ ਜਾਫੀ ਦਾ ਮੇਰੇ ਵੀਰੋ ਪੁਆਇੰਟ ਜਾਫੀ ਦਾ ਇੱਧਰ ਸੁੱਖੇ ਵੱਲੋਂ ਦੀਪੇ ਵੱਲੋਂ ਤੇ ਜਗਵਿੰਦਰ ਅੱਚਰਵਾਲ ਵੱਲੋਂ ਜਾਫੀ ਦੇ ਲਈ ਆਇਆ ਮਾਇਆ ਦੇ ਗੱਫੇ ਰਸ਼ੀਨ ਵਾਲਾ ਮੰਨਾ ਰਸ਼ੀਨ ਵਾਲਾ ਮੰਨਾ ਇਸ ਵੇਲੇ ਪਾ ਰਿਹਾ ਕਬੱਡੀ ਉੱਧਰ ਚਾਰਾਂ ਦੇ ਵਿੱਚੋਂ ਦੀਪਾ ਬੁਰਜ ਨਕਲੀਆਂ ਵਾਲਾ ਆਹੋ ਨੌਜਵਾਨ ਹੈ ਬੁਰਜ ਨਕਲੀਆਂ ਵਾਲਾ ਦੀਪਾ ਇਸ ਵੇਲੇ ਪਾਉਂਦਾ ਹੱਥ ਤੇ ਪੁਆਇੰਟ ਇਸ ਨੌਜਵਾਨ ਰਸ਼ੀਨ ਵਾਲੇ ਮੰਨੇ ਦੇ ਹਿੱਸੇ ਜਾ ਜੁੜਿਆ ਇਸ ਵੇਲੇ ਨੌਜਵਾਨ ਹਰਪ੍ਰੀਤ ਭੈਣੀ ਬੜਿੰਗਾ ਦਾ ਮੈਦਾਨ ਸੋਹਣ ਸਿੰਘ ਜੀ 100 ਰੇਡਰ ਦੇ ਲਈ ਪੁੱਜਦਾ ਕਰਦੇ ਆ ਸਰਦਾਰ ਕਿੰਦਰ ਕੈਨੇਡਾ ਵੱਲੋਂ 100 ਰੇਡਰ ਦੇ ਲਈ ਆਇਆ ਇੱਧਰ ਦੀਪੇ ਤੇ ਸਾਡੇ ਦੀਪਾ ਸੁੱਖਾ ਤੇ ਨੌਜਵਾਨ ਜਗਵਿੰਦਰ ਅੱਚਰਵਾਲ ਵੱਲੋਂ ਵੀ ਇਹ ਮਾਇਆ ਦੇ ਗੱਫੇ ਮੇਰੇ ਵੀਰੇ ਪੁੱਜੇ ਆ ਇੱਧਰ ਕੌਂਕਿਆਂ ਦਾ ਅਮਨਾ ਲਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਰਿਹਾ ਥੋੜੀ ਸੱਟ ਮਹਿਸੂਸ ਕਰ ਰਿਹਾ ਉਧਰ ਪ੍ਰਬੰਧਕ ਕਮੇਟੀ ਨੇ ਐਲਾਨ ਕੀਤਾ ਵੀ ਸੈਮੀਫਾਈਨਲ ਹਾਰੀਆਂ ਹੋਈਆਂ ਟੀਮਾਂ ਨੂੰ 5,000 ਰੁਪਇਆ ਦਿੱਤਾ ਜਾਣਾ 5,000 ਜਿਹੜਾ ਦਿੱਤਾ ਜਾਣਾ ਜਿਹੜਾ ਇੰਦੇ ਨੂੰ ਰੱਖੂ 500 ਦਿੱਤਾ ਜਾਣਾ ਇੰਦੇ ਨੂੰ ਮੇਰੇ ਵੀਰੋ ਜਿਹੜਾ ਜੱਫਾ ਲਾਊ 500 ਦਿੱਤਾ ਜਾਣਾ ਫਾਈਨਲ ਦੇ ਵਿੱਚ ਆਪਾਂ ਇਕੱਠੇ ਪੈਸੇ ਲਾਵਾਂਗੇ ਦਾਨੀਓ ਹੁਣ ਤੁਸੀਂ ਕਾਇਮ ਹੋ ਜਾਓ ਫਾਈਨਲ ਦੇ ਵਿੱਚ ਆਪਾਂ 3-3 ਰੇਡਾਂ ਤੇ ਹਜ਼ਾਰਾਂ ਦੀ ਗੱਲ ਕਰਾਂਗੇ ਮੇਰੇ ਵੀਰੋ ਕਿਉਂਕਿ ਆਪਾਂ 100-100 ਦੀ ਗੱਲ ਤਾਂ ਬਹੁਤ ਕਰ ਲਈ ਪਰ ਫਾਈਨਲ ਦੇ ਵਿੱਚ ਆਪਾਂ ਦੇਖਾਂਗੇ ਵੀ ਕਿਹੜੇ ਨੌਜਵਾਨ ਦੀ ਰੇਟ ਤੇ ਆਪਾਂ ਕਿੰਨੇ ਪੈਸੇ ਲਾਉਣੇ ਆ ਇਹ ਸਮਾਂ ਦੱਸੂਗਾ ਉਧਰ ਪੁਆਇੰਟ ਰੇਡਰ ਦਾ ਮੈਚ ਸਮਾਪਤ ਕੌਂਕਿਆਂ ਦੀ ਟੀਮ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਜੀ ਕੌਂਕੇ ਤੇ ਮੀਨੀਆਂ ਦਾ ਫਾਈਨਲ ਮੈਚ ਖੇਡਿਆ ਜਾਊਗਾ ਡੀਪੂ ਅਮਰਗੜੀਆ ਸਾਡਾ ਵੀਰ ਅਗਲੀ ਗੱਲ ਇਸ ਮਾਈਕ ਤੋਂ ਕਰੇਗਾ ਹਾਂ ਜੀ 5 ਮਿੰਟ ਦੀ ਰੈਸਟ ਦੇ ਦਿਓ ਅੰਦਰ